हिंदुस्तान ते पाकिस्तान ਦੀਆਂ ਲੜਾਈਆਂ ਹੈਗੀਆਂ। ਇਹ ਕੋਈ ਵੀਡੀਓ ਗੇਮ ਨਹੀਂ ਹੈਗੀ, ਇਹ ਕੋਈ OTT ਪਲੇਟਫਾਰਮ ਤੇ ਕੋਈ ਮੂਵੀ ਨਹੀਂ ਚੱਲ ਰਹੀ, ਕੋਈ IPL ਦਾ ਜਾਂ ਕਿਸੇ ਹੋਰ ਕੋਈ ਉਸ ਤਰ੍ਹਾਂ ਦਾ ਮੈਚ ਨਹੀਂ ਹੈਗਾ। ਪਰ ਜਿੱਤਿਆ ਕੌਣ ਹੈ ਫਿਰ? ਅਲਟੀਮੇਟਲੀ ਲੋਕਾਂ ਨੇ ਤਾਂ ਟੀਵੀ ਤੇ ਇਹਨੂੰ ਇਸ ਤਰ੍ਹਾਂ ਦੇਖਿਆ ਵੀ ਜਿਵੇਂ ਵਾਕਈ ਵੀਡੀਓ ਗੇਮ ਹੁੰਦੀ। 56 ਇੰਚੀ का सीना अगर मैं घुस के मारूंगा ਕਿ ਅਸੀਂ ਇਸਲਾਮਾਬਾਦ ਪਹੁੰਚ ਗਏ, ਅਸੀਂ ਲਾਹੌਰ ਪਹੁੰਚ ਗਏ। ਇਹ ਚ ਕੌਣ ਜਿੱਤਿਆ ਜੇ ਕੌਣ ਹਾਰਿਆ ਇਹਦਾ ਵੈਸੇ ਕਾਫੀ ਟਾਈਮ ਤੋਂ ਬਾਅਦ ਜਾ ਕੇ ਪਤਾ ਲੱਗਦਾ ਹੈ। ਇਦਾਂ ਲੱਗਦਾ ਵੀ ਇਹ ਦੋ ਲੜ ਰਹੇ ਸੀ ਤੇ ਇੱਕ ਵੱਡੇ ਭਾਈ ਅਮਰੀਕਾ ਨੇ ਆ ਕੇ ਇਹਨਾਂ ਨੂੰ ਰੋਕ ਲਿਆ। ਵੈਸੇ ਹੀ ਇੰਡੀਆ ਤੇ ਪਾਕਿਸਤਾਨ ਦਾ ਕੋਈ ਮੁਕਾਬਲਾ ਹੀ ਹੈ ਨਹੀਂ। ਇੰਡੀਆ ਦੀ ਇਕਨੋਮੀ ਪਾਕਿਸਤਾਨ ਨਾਲੋਂ 10 ਗੁਣਾ ਵੱਡੀ ਇਕਨੋਮੀ ਹੈਗੀ ਹੈ। ਅਸੀਂ ਵੀ ਇੱਕ ਬੱਚੇ ਦੇ ਤਰ੍ਹਾਂ ਟ੍ਰੀਟ ਕੀਤੇ ਗਏ ਟਰੰਪ ਵੱਲੋਂ। ਅਸੀਂ ਤਾਂ ਬਹੁਤ ਅਮਰੀਕਾ ਦੇ ਨੇੜੇ ਹੈਗੇ ਆ। ਸਾਡਾ ਪ੍ਰੈਜ਼ੀਡੈਂਟ ਦੇ ਨਾਲ ਤੇ ਪ੍ਰਾਈਮ ਮਿਨਿਸਟਰ ਦੀ ਦੋਸਤੀ ਬਹੁਤ ਜ਼ਿਆਦਾ ਹੈਗੀ ਹੈ। ਜੱਫੀਆਂ ਪੈਂਦੀਆਂ ਹੈਗੀਆਂ। ਕੀ ਮੀਡੀਆ ਦਾ ਇਹ ਵੀ ਰੋਲ ਹੁੰਦਾ ਵੀ ਇੱਕ ਮੁਲਕ ਦੀ ਪੋਲਿਟਿਕਸ ਦੇ ਨਾਲ ਚੱਲ ਕੇ ਉਹਦੇ ਲਈ ਝੂਠਾ ਇੱਕ ਨੈਰੇਟਿਵ ਵੀ ਘੜੇ? ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਕਹਿਤਾ ਕਿ ਹੁਣ ਜਦੋਂ ਅਸੀਂ ਬੰਦ ਕੀਤੀ, ਉਹਨਾਂ ਦੇ ਜਿਹੜੇ ਭਾਸ਼ਣ ਦੇ ਵਿੱਚ ਬੜਾ ਸਪਸ਼ਟ ਸੀਗਾ ਕਿ ਪਾਕਿਸਤਾਨ ਨੇ ਜਦੋਂ ਸਾਨੂੰ ਫੋਨ ਕੀਤਾ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਅਸੀਂ ਅੱਤਵਾਦੀ ਕਾਰਵਾਈਆਂ ਨਹੀਂ ਕਰਾਂਗੇ ਤੇ ਫੌਜ ਵੀ ਜਿਹੜੀ ਹੈਗੀ ਕੋਈ ਪੰਗਾ ਨਹੀਂ ਲਵੇਗੀ। ਸਵਾਗਤ ਹੈ ਜੀ ਇੱਕ ਨਵੀਂ ਗੱਲਬਾਤ ਵਿੱਚ। ਅੱਜ ਅਸੀਂ ਗੱਲ ਇਸ ਬਾਰੇ ਕਰਾਂਗੇ ਜਿਸ ਬਾਰੇ ਤੁਸੀਂ ਸਾਰਾ ਦਿਨ ਘਰੇ ਬੈਠੇ ਅੱਜ ਕੱਲ੍ਹ ਗੱਲ ਕਰ ਹੀ ਰਹੇ ਹੋ। ਕਦੇ ਹਨੇਰੇ 'ਚ, ਕਦੇ ਲਾਈਟਾਂ ਜਗਾ ਕੇ, ਕਦੇ ਬਲੈਕ ਆਊਟ ਵਿੱਚ, ਕਦੇ ਸਾਇਰਨ ਵੱਜਦੇ ਵਿੱਚ। ਅੱਜ ਕੱਲ੍ਹ ਸੁਣਦੇ ਹਾਂ ਸ਼ਾਂਤੀ ਹੋ ਗਈ, ਪਰ ਟੀਵੀ ਤੇ ਅਜੇ ਵੀ ਸ਼ਾਂਤੀ ਨਹੀਂ ਹੋਈ। ਟੀਵੀ ਵਾਲਿਆਂ ਦਾ ਚਾਅ ਪੂਰਾ ਨਹੀਂ ਹੋਇਆ। ਤੁਹਾਨੂੰ ਵੀ ਹੋ ਸਕਦਾ ਹੈ ਜੰਗ ਦਾ ਚਾਅ ਹੋਵੇ, ਖਾਸ ਤੌਰ ਤੇ ਉਦੋਂ ਜਦੋਂ ਤੁਹਾਡੇ ਘਰ ਦਾ ਕੋਈ ਫੌਜ ਵਿੱਚ ਨਾ ਹੋਵੇ। ਅੱਜ ਅਸੀਂ ਗੱਲ ਇਸ ਬਾਰੇ ਕਰਾਂਗੇ ਕਿ ਇਸ ਜੰਗ ਵਿੱਚ ਜਿਹੜੀ ਭਾਰਤ ਪਾਕਿਸਤਾਨ ਦਾ ਝਗੜਾ ਹੋਇਆ, ਇਹਨੂੰ ਕਿਸ ਤਰ੍ਹਾਂ ਵੇਖਿਆ ਜਾ ਸਕਦਾ ਹੈ। ਇਹਦੇ ਵਿੱਚ ਜਿੱਤਿਆ ਕੌਣ ਹੈ? ਇਹਦੇ ਵਿੱਚ ਮੀਡੀਆ ਨੇ ਕੀ ਰੋਲ ਪਲੇ ਕੀਤਾ ਤੇ ਕੀ ਹਿਸਟਰੀ ਵੀ ਸਾਨੂੰ ਦੱਸਦੀ ਹੈ ਵੀ ਜਿੱਤਦਾ ਕੌਣ ਹੁੰਦਾ ਹੈ ਤੇ ਹਾਰਦਾ ਕੌਣ ਹੁੰਦਾ ਹੈ? ਹਿਸਟਰੀ ਵਿੱਚ ਵੀ ਕੋਈ ਜਿੱਤਿਆ ਹੈ? ਹਿਸਟਰੀ ਦੇ ਪ੍ਰੋਫੈਸਰ ਸਾਡੇ ਨਾਲ ਨੇ, ਪ੍ਰੋਫੈਸਰ ਰਾਜੇਸ਼ਵਰਪਾਲ ਸਿੰਘ। ਮੀਡੀਆ ਦੇ ਰੋਲ ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਮੀਡੀਆ ਨੂੰ ਕਿਵੇਂ ਦੇਖਿਆ ਇਹਨਾਂ ਦਿਨਾਂ 'ਚ? ਕਿੰਨਾ ਕੁ ਨਮਕ ਪਾ ਕੇ, ਜਿਹਨੂੰ ਕਹਿੰਦੇ ਨੇ ਇੰਗਲਿਸ਼ 'ਚ ਐਡ ਅ ਬਿਟ ਆਫ ਸਾਲਟ ਟੂ ਵਾਟ ਦੇ ਸੇ, ਤੁਸੀਂ ਕਿੰਨਾ ਕੁ ਨਮਕ ਪਾਇਆ ਫਿਰ? ਜਿੱਥੋਂ ਤੱਕ ਹੁਣ ਇੰਡੀਅਨ ਮੀਡੀਆ ਦੀ ਆਪਾਂ ਆਪਦੇ ਮੀਡੀਆ ਜਿਹਨੂੰ ਸੋ ਕਾਲਡ ਦਿੱਲੀ ਦਾ ਮੀਡੀਆ ਕਹਿ ਦਿੰਦੇ ਆ, ਨੋਇਡਾ ਦਾ ਮੀਡੀਆ, ਕੋਈ ਗੋਦੀ ਮੀਡੀਆ ਦਾ ਨਾਮ ਵੀ ਦੇ ਦਿੰਦਾ ਹੈ, ਤੇ ਉਸ ਬਾਰੇ ਤਾਂ ਆਪਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੀ ਸੀਗਾ। ਮੇਰੇ ਖਿਆਲ 'ਚ ਇੰਡੀਆ ਦੇ ਵਿੱਚ ਤਾਂ ਤਕਰੀਬਨ ਲੋਕਾਂ ਨੂੰ ਪਤਾ ਸੀ ਜਿਹੜੇ, ਪਰ ਮੈਨੂੰ ਲੱਗਦਾ ਐਜ਼ ਹਿੰਦੁਸਤਾਨੀ ਜਾਂ ਐਜ਼ ਇੰਡੀਅਨ, ਐਜ਼ ਭਾਰਤੀ ਸ਼ਰਮਸਾਰ ਹੋਣਾ ਜੋ ਪੈ ਰਿਹਾ ਹੈਗਾ। ਫਿਰ ਤੁਸੀਂ ਇਸ ਤਰ੍ਹਾਂ ਦੇ ਜੋ ਕੁਰਨੁਮਾ ਬੰਦੇ ਜਿਸ ਤਰੀਕੇ ਨਾਲ ਉਹ ਗਾਲਾਂ ਕੱਢ ਰਹੇ ਹੈਗੇ ਆ, ਫੋਰਨ ਡਿਗਨਿਟਰੀਜ਼ ਨੂੰ ਗਾਲਾਂ ਕੱਢ ਰਹੇ, ਟਰੰਪ ਨੂੰ ਗਾਲਾਂ ਕੱਢ ਰਹੇ ਹੈਗੇ ਆ, ਤੁਸੀਂ ਉਸ ਤਰੀਕੇ ਨਾਲ ਈਰਾਨ ਦੇ ਨਾਲ ਤੁਹਾਡੀ ਪ੍ਰੋਬਲਮ ਆ ਰਹੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਾਰੇ ਵਰਲਡ ਲੈਵਲ ਤੇ ਗਈ ਹੈ। ਤੇ ਨਰੇਟਿਵ ਦੀ ਜਿਹੜੀ ਲੜਾਈ ਸੀਗੀ ਮੇਰੇ ਖਿਆਲ 'ਚ ਇਸ ਦੇ ਵਿੱਚ ਮੈਨੂੰ ਲੱਗਦਾ ਕਿ ਹਿੰਦੁਸਤਾਨ ਦਾ ਨੁਕਸਾਨ ਜਿਹੜਾ ਹੈ ਜਿੰਨਾ ਇਸ ਮੀਡੀਆ ਨੇ ਕੀਤਾ ਮੇਰੇ ਖਿਆਲ 'ਚ ਸ਼ਾਇਦ ਅੱਜ ਤੱਕ ਕਦੇ ਸ਼ਾਇਦ ਇੰਨਾ ਨੁਕਸਾਨ ਜਿਹੜਾ ਹੈਗਾ ਉਹ ਨਹੀਂ ਹੋਇਆ ਹੋਵੇਗਾ। ਜਿਹੜੇ ਇੰਟਰਨੈਸ਼ਨਲ ਮੀਡੀਆ ਵੀ ਹੈਗਾ ਜਿੰਨਾ ਹੈਗਾ ਉਹ ਪਾਕਿਸਤਾਨ ਦੇ ਸੋਰਸ ਨੂੰ ਜ਼ਿਆਦਾ ਯੂਜ਼ ਕਰ ਰਹੇ ਸੀ। ਪਰ ਇਹਦੇ ਵਿੱਚੋਂ ਦੋ ਤਿੰਨ ਗੱਲਾਂ ਮੈਨੂੰ ਨੋਟਿਸ ਕੀਤੀਆਂ ਮੈਂ। ਇੱਕ ਤਾਂ ਇਹ ਕਿ ਮੈਂ ਜਿੰਨੀ ਵਾਰੀ ਵੀ ਫੇਸਬੁੱਕ ਤੇ ਟਵਿੱਟਰ ਤੇ ਆਦਾ ਵਿਚਾਰ ਲਿਖਿਆ ਕਿ ਇਹ ਠੀਕ ਨਹੀਂ ਹੈ, ਝੂਠ ਬੋਲਣਾ ਠੀਕ ਨਹੀਂ ਹੈ, ਐਸੀ ਸਿਚੁਏਸ਼ਨ ਵਿੱਚ ਰੂਮਰ ਫੈਲਾਣਾ ਹੋਰ ਜ਼ਿਆਦਾ, ਅਫਵਾਹ ਫੈਲਾਣਾ ਹੋਰ ਮਾੜੀ ਗੱਲ ਹੈ, ਭਾਵੇਂ ਉਹ ਸਾਡੀ ਹੱਕ ਦੀ ਜਾਪਦੀ ਹੋਵੇ, ਹੈਨਾ। ਪਰ ਬਹੁਤ ਲੋਕਾਂ ਨੇ ਥੱਲੇ ਆ ਕੇ ਕਮੈਂਟ ਕੀਤਾ, ਜਿਹਨੂੰ ਮੈਂ ਫਿਰ ਸੋਚਿਆ ਵੀ ਕਿਤੇ ਇਹ ਠੀਕ ਤਾਂ ਨਹੀਂ ਕਹਿ ਰਹੇ। ਉਹ ਇਹ ਕਹਿੰਦੇ ਵੀ ਇਹੋ ਜਿਹੇ ਮੌਕੇ ਤੇ ਇਹ ਵੀ ਜ਼ਰੂਰੀ ਹੁੰਦਾ ਹੈ ਕਿ ਅਸੀਂ ਇੱਕ ਭਰਮ ਜਿਹਾ ਫੈਲਾਈਏ। ਕੀ ਮੀਡੀਆ ਦਾ ਇਹ ਵੀ ਰੋਲ ਹੁੰਦਾ ਵੀ ਉਹ ਇੱਕ ਮੁਲਕ ਦੀ ਪੋਲਿਟਿਕਸ ਦੇ ਨਾਲ ਚੱਲ ਕੇ ਉਹਦੇ ਲਈ ਝੂਠਾ ਇੱਕ ਨੈਰੇਟਿਵ ਵੀ ਘੜੇ? ਜਿੱਥੋਂ ਤੱਕ ਦੇਖੋ, ਮੈਨੂੰ ਲੱਗਦਾ ਵਾਰ ਦੇ ਟਾਈਮ ਦੇ ਵਿੱਚ ਤਕਰੀਬਨ ਮੀਡੀਆ ਹਿਸਟੋਰੀਕਲੀ ਆਪਾਂ ਜੇ ਵੈਸੇ ਵੇਖੀਏ ਤਾਂ ਮੀਡੀਆ ਹੋ ਸਕਦਾ ਮਤਲਬ ਆਪਣੇ ਕੰਟਰੀ ਦੇ ਨਾਲ ਚੱਲਦਾ ਹੈਗਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਇਕੱਲਾ ਇੰਡੀਆ ਦਾ ਨਹੀਂ, ਮਨ ਆਪਾਂ 9/11 ਦੇ ਟਾਈਮ ਤੇ ਦੇਖਿਆ, ਉਸ ਤੋਂ ਬਾਅਦ ਜਦੋਂ ਇਰਾਕ ਤੇ ਲੜਾਈ ਹੋਈ ਹੈ, ਉਹਨੂੰ ਵੈਸਟ ਦਾ ਮੀਡੀਆ ਵੀ ਇੱਕ ਤਰੀਕੇ ਨਾਲ ਅਮਰੀਕਨ ਫੋਰਨ ਪਾਲਿਸੀ ਦੇ ਨਾਲ ਖੜ ਗਿਆ ਸੀ। ਪਰ ਜੋ ਸਾਰੇ ਦਾ ਸਾਰਾ ਹੀ ਝੂਠ ਹੋਵੇ, ਮਿਸਇਨਫੋਰਮੇਸ਼ਨ ਤੇ ਫਿਰ ਡਿਸਇਨਫੋਰਮੇਸ਼ਨ ਹੀ ਜਾਵੇ, ਉਹਦੇ ਨਾਲ ਤੁਸੀਂ ਇੱਕ ਲਾਫਿੰਗ ਸਟਾਕ ਬਣ ਜਾਂਦੇ ਹੈਗੇ। ਜਦੋਂ ਤੁਹਾਡੀ ਸਰਕਾਰ ਇਹ ਕਹਿ ਰਹੀ ਹੈਗੀ ਹੈ ਕਿ ਅਸੀਂ ਜਿਹੜੀ ਇਹ ਲੜਾਈ ਆ ਇਹ ਸਿਰਫ ਅੱਤਵਾਦ ਦੇ ਖਿਲਾਫ ਲੜਾਈ ਹੈਗੀ, ਉਸ ਟਾਈਮ ਤੇ ਤੁਹਾਡਾ ਮੀਡੀਆ ਜਦੋਂ ਇਹ ਇਸ ਤਰੀਕੇ ਦੀ ਗੱਲ ਫੈਲਾਉਣ ਲੱਗ ਪੈਂਦਾ ਹੈਗਾ ਕਿ ਅਸੀਂ ਤਾਂ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਅਸੀਂ ਤਾਂ ਕਰਾਚੀ ਨੂੰ ਢਾ ਲਿਆ, ਉਹਦੇ ਨਾਲ ਤੁਹਾਡੇ ਲੋਕਾਂ ਦੇ ਵਿੱਚ ਜਿਹੜੀ ਇੱਕ ਅਨਐਕਸਪੈਕਟਡ ਯੂਫੋਰੀਆ ਪੈਦਾ ਹੁੰਦਾ ਹੈ, ਝੂਠ ਪੈਦਾ ਹੁੰਦਾ, ਉਹਦੇ ਨਾਲ ਤੁਹਾਡੀ ਸਰਕਾਰ ਨੂੰ ਬਹੁਤ ਵਧੀਆ ਪ੍ਰੋਬਲਮਸ ਹੁੰਦੀਆਂ। ਜਿਹੜੀਆਂ ਮਾਸ ਮੀਡੀਆ ਦਾ ਜਿਹੜਾ ਪ੍ਰੈਸ਼ਰ ਆ, ਆਪਾਂ ਖਾਸ ਕਰਕੇ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਜਿਹੜਾ ਪ੍ਰੈਸ਼ਰ ਆ ਬਹੁਤ ਜ਼ਿਆਦਾ ਸਰਕਾਰਾਂ ਤੇ ਵੱਧ ਜਾਂਦਾ, ਤੇ ਕਈ ਵਾਰ ਸਰਕਾਰਾਂ ਜਿਹੜੀਆਂ ਉਸ ਔਖੇ ਸਮੇਂ ਦੇ ਵਿੱਚ ਜਦੋਂ ਗਲਤ ਡਿਸੀਜਨ ਲੈਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਹੈਗੇ। ਤਾਂ ਮੈਨੂੰ ਲੱਗਦਾ ਕਿ ਇੱਕ ਤਰ੍ਹਾਂ ਦੀ ਇੱਕ ਨੈਸ਼ਨਲ ਇਹ ਤਾਂ ਦਰੋਹ ਟਾਈਪ ਜਿਹੜਾ ਕੰਮ ਕੀਤਾ ਹੈਗਾ। ਅੱਜ ਜਦੋਂ ਇੰਟਰਨੈਟ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਤੁਸੀਂ ਸਾਰੀ ਦੁਨੀਆ ਨਾਲ ਜੁੜੇ ਆ, ਤੁਹਾਡੇ ਕੋਲ ਦੂਸਰੇ ਇਨਫੋਰਮੇਸ਼ਨ ਸੋਰਸ ਵੀ ਜਿਹੜੇ ਕਲੀਅਰਲੀ ਆ ਰਹੇ ਹੈਗੇ, ਤੁਸੀਂ ਚਾਹੇ ਜੋ ਮਰਜ਼ੀ ਕਰ ਲਓ, ਤੁਸੀਂ ਉਹ ਸਾਰਾ ਕੁਝ ਤੁਹਾਨੂੰ ਦਿਖ ਰਿਹਾ ਹੈਗਾ। ਪਾਕਿਸਤਾਨ ਦਾ ਜਿਹੜਾ ਨਜ਼ਰੀਆ ਉਹ ਤੁਹਾਨੂੰ ਸਾਹਮਣੇ ਆ ਰਿਹਾ, ਵੈਸਟ ਦੇ ਵਿੱਚ ਕੀ ਕਹਿ ਰਿਹਾ। ਸੋ ਜਦੋਂ ਤੁਹਾਨੂੰ ਆਪਦੇ ਮੀਡੀਆ ਦੇ ਉੱਪਰ ਵਿਸ਼ਵਾਸ ਨਹੀਂ ਹੁੰਦਾ,
ਆਟੋਮੈਟਿਕ ਤੁਹਾਡਾ ਧਿਆਨ ਜਿਹੜਾ ਹੈਗਾ ਉਹ ਦੂਸਰੇ ਖਾਸ ਕਰਕੇ ਉਹਨਾਂ ਮੀਡੀਆ ਵੱਲ ਜਿਨ੍ਹਾਂ ਦੀ ਦੁਨੀਆ ਦੇ ਵਿੱਚ ਕ੍ਰੈਡੀਬਿਲਿਟੀ ਹੈਗੀ ਹੈ, ਚਾਹੇ ਉਹ ਅਮਰੀਕਾ ਦੇ ਅਖਬਾਰ ਆ, ਚਾਹੇ ਕੋਈ BBC ਆ, ਚਾਹੇ ਕੋਈ ਵਾਸ਼ਿੰਗਟਨ ਪੋਸਟ ਹੈਗਾ, ਚਾਹੇ CNN ਵਗੈਰਾ ਹੈਗਾ, ਉਹਨਾਂ ਦੀ ਕ੍ਰੈਡੀਬਿਲਿਟੀ ਜ਼ਿਆਦਾ ਹੈਗੀ, ਸੋ ਉਧਰ ਜਾਣ ਲੱਗ ਪੈਂਦੇ ਆ। ਤਾਂ ਮੈਂ ਇਸ ਕਰਕੇ ਕਹਿ ਰਿਹਾ ਸੀਗਾ ਕਿ ਇਹ ਜਿਹੜੀ ਨੈਰੇਟਿਵ ਦੀ ਵਾਰ ਹੈਗੀ ਆ, ਉਹਦੇ ਵਿੱਚ ਆਪਣਾ ਜਿਹੜਾ ਕਾਰਪੋਰੇਟ ਮੀਡੀਆ ਹੈਗਾ, ਜਿਸ ਤਰੀਕੇ ਦੇ ਨਾਲ ਬਿਲਕੁਲ ਹੀ ਇਹ ਸਰਕਾਰ ਦੇ ਵਿੱਚ ਬਹੁਤ ਸਾਲ ਤੋਂ ਝੁਕਿਆ ਹੋਇਆ ਸੀ, ਆਪਾਂ ਨੂੰ ਇੰਡੀਆ ਦੇ ਵਿੱਚ ਤਾਂ ਪਤਾ ਸੀਗਾ, ਪਰ ਉਹ ਜਿਸ ਤਰੀਕੇ ਨਾਲ ਹੁਣ ਸਾਰੀ ਦੁਨੀਆ ਸਾਹਮਣੇ ਪਤਾ ਲੱਗਿਆ, ਤੇ ਮੈਨੂੰ ਲੱਗਦਾ ਕਿ ਇਹ ਅੱਗੇ ਤੋਂ ਕੋਈ ਸਹੀ ਗੱਲ ਵੀ ਕਰਨਗੇ ਤੇ ਉਹਨਾਂ ਤੇ ਵਿਸ਼ਵਾਸ ਨਹੀਂ ਕਿਸੇ ਨੇ ਕਰਨਾ। ਇਹਦੇ ਵਿੱਚ ਇੱਕ ਬੜੀ ਮਜ਼ਾਕੀਆ ਗੱਲ ਕੱਲ ਹੋਈ, ਤੁਸੀਂ ਯਾਦ ਕਰਾਤਾ ਮੈਨੂੰ। ਚਾਹਤ ਫਤਿਹ ਅਲੀ ਖਾਨ ਦਾ ਸੁਣਿਆ ਤੁਸੀਂ? ਉਹਦਾ ਇੱਕ ਗਾਣਾ ਬੜਾ ਮਸ਼ਹੂਰ ਹੈ, ਥੋੜੇ ਜਿਹੇ ਵਾਲ ਨੇ ਉਹਦੇ ਪਿੱਛੇ, ਹੈ ਨਾ? ਕਿਹੜਾ ਗਾਣਾ ਉਹਦਾ ਸੰਦੀਪ, ਤੁਹਾਨੂੰ ਯਾਦ ਹੈ ਉਹਦਾ ਕਿਹੜਾ ਗਾਣਾ ਹੈ? ਬਦੋ ਬਦੀ। ਕਹਿੰਦੇ ਵੀ 2 ਫੌਜੀ ਅਫਸਰ ਪਾਕਿਸਤਾਨ ਦੇ ਇੰਡੀਆ ਨੇ ਫੜ ਲਏ, ਉਹਨਾਂ ਚੋਂ ਇੱਕ ਦਾ ਨਾਂ ਚਾਹਤ ਫਤਿਹ ਅਲੀ ਖਾਨ ਹੈ। ਇਹ ਇੱਕ ਫੋਰਨ ਦੇ ਵੱਡੇ ਐਨਾਲਿਸਟ ਨੇ ਲਿਖਿਆ। ਉਹ ਫੋਰਨ ਦੇ ਵੱਡੇ ਐਨਾਲਿਸਟ ਨੂੰ ਕੱਲ ਬਹੁਤ ਵੱਡੇ 2 ਚੈਨਲਾਂ ਨੇ ਇੰਟਰਵਿਊ ਕੀਤਾ ਵੀ ਇਹ ਬਹੁਤ ਵੱਡੀ ਟੋਪ ਨੇ, ਇਹ ਦੱਸਣਗੇ ਵੀ ਇੰਡੀਆ ਪਾਕਿਸਤਾਨ ਦਾ ਫਿਊਚਰ ਕੀ ਹੋਏਗਾ। ਤਾਂ ਕਾਰਪੋਰੇਟ ਮੀਡੀਆ ਤੁਸੀਂ ਕਹਿੰਦੇ ਹੋ, ਮੈਨੂੰ ਕਈ ਵਾਰੀ ਉਹਨਾਂ ਦੀ ਬਿਹੇਵੀਅਰ ਤੋਂ ਇਹ ਲੱਗਦਾ ਵੀ ਉਹ ਕਾਰਪੋਰੇਟ ਨਹੀਂ ਉਹਨੂੰ ਚਲਾਉਂਦੇ, ਕਾਰਪੋਰੇਟ ਉਹ ਕਰਦੇ ਆ ਜੋ ਸਰਕਾਰ ਚਾਹੁੰਦੀ ਹੈ, ਤੇ ਸਰਕਾਰ ਤਾਂ ਨਹੀਂ ਫਿਰ ਇਹ ਚਾਹੁੰਦੀ। ਠੀਕ ਆ, ਆਪਾਂ ਮੰਨਦੇ ਹਾਂ ਕਿ ਇਹ ਸਰਕਾਰ ਜਿਹੜੀ ਹੈਗੀ ਹੈ, ਇਸ ਨੇ ਇੱਕ ਖਾਸ ਤਰ੍ਹਾਂ ਦੀ ਇੱਕ ਪਾਲਿਸੀ ਹੈਗੀ ਹੈ, ਜਿਹਦੇ ਵਿੱਚ ਇਹ 2019 ਤੋਂ ਬਾਅਦ ਆਪਾਂ ਬਾਲਾਕੋਟ ਵੇਲੇ ਆਪਾਂ ਦੇਖਿਆ ਕਿ ਇਸ ਨੇ ਫੋਰਨ ਪਾਲਿਸੀ ਦਾ ਜਿਹੜਾ ਲਾਹਾ ਲਿਆ ਜਿਹੜਾ ਹੈਗਾ ਡੋਮੈਸਟਿਕ ਇਲੈਕਸ਼ਨ ਜਿੱਤਣ ਵਾਸਤੇ। ਤੇ ਮੈਨੂੰ ਲੱਗਦਾ ਕਿ ਉਹਨਾਂ ਦੀ ਕਿਸ ਤਰੀਕੇ ਨਾਲ ਕੋਸ਼ਿਸ਼ ਵੀ ਇਸ ਤਰੀਕੇ ਨਾਲ ਹੀ ਸੀ ਵੀ ਉਹੀ ਜਿਹੜਾ ਲਾਹਾ ਹੈਗਾ ਉਹ ਅੱਗੇ ਵੀ ਜਿਹੜਾ ਹੈਗਾ ਲਿਆ ਜਾਵੇ। ਸੋ ਇੱਕ ਤਾਂ ਆਈਡੀਓਲੋਜੀਕਲੀ ਜਿਸ ਤਰੀਕੇ ਦੀ ਇਹ ਸਰਕਾਰ ਹੈਗੀ, ਆਪਾਂ ਨੂੰ ਪਤਾ ਇੰਡੀਆ ਦੀ, ਉਹ ਇੱਕ ਖਾਸ ਵਰਗ ਨੂੰ ਜਿਸ ਢੰਗ ਨਾਲ ਦੇਖਦੀ ਹੈਗੀ ਹੈ, ਤੇ ਉਸ ਵਰਗ ਨੂੰ ਇੱਕ ਮੁਲਕ ਨਾਲ ਜੋੜਦੀ ਹੈਗੀ। ਆਪਾਂ ਮੁਸਲਮਾਨ ਜਾਂ ਪਾਕਿਸਤਾਨ ਸਿੱਧੀ ਗੱਲ ਕਰਦੇ ਹਾਂ। ਤੇ ਹੁਣ ਦੂਸਰੇ ਪਾਸੇ ਆਪਾਂ ਦੇਖਦੇ ਹਾਂ ਕਿ ਪਾਕਿਸਤਾਨ ਦੀ ਵੀ ਇੱਕ ਜਿਹੜੀ ਇੱਕ ਆਈਡੀਓਲੋਜੀਕਲ, ਜਿਸ ਤਰੀਕੇ ਨਾਲ ਜਨਰਲ ਮੁਨੀਰ ਬਾਰੇ ਗੱਲਾਂ ਆ ਰਹੀਆਂ ਹੈਗੀਆਂ ਕਿ ਉਹ ਵੀ ਇੱਕ ਤਰੀਕੇ ਦੇ ਨਾਲ ਜਿਹਾਦੀ ਜਿਹੜਾ ਹੈਗਾ ਉਹਨਾਂ ਦਾ ਨੈਟਵਰਕ ਹੈਗਾ, ਜਾਂ ਜਿਸ ਤਰੀਕੇ ਕੰਜ਼ਰਵੇਟਿਵ ਜਿਹੜਾ ਨੈਟਵਰਕ ਹੈਗਾ ਉਹਨਾਂ ਦਾ ਪ੍ਰੋਡਕਟ ਹੈਗੇ ਆ। ਤੇ ਉਸ ਤਰ੍ਹਾਂ ਦੀ ਜੋ ਇਸ ਤਰ੍ਹਾਂ ਦੀ ਐਕਸਟ੍ਰੀਮ ਜਦੋਂ ਆਈਡੀਓਲੋਜੀਕਲ ਫੋਰਸਿਸ ਜਿਹੜੀਆਂ ਹੈਗੀਆਂ ਉਹ ਲੜਦੀਆਂ ਹੋਣ, ਉਸ ਟਾਈਮ ਤੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਰਿਪੋਰਟਿੰਗ ਹੈਗੀ ਆ, ਉਹ ਬਲਦੇ ਤੇ ਤੇਲ ਪਾਉਣ ਵਾਲਾ ਕੰਮ ਕਰਦੀ ਹੈ ਕਿ ਉਹਦਾ ਬਹੁਤ ਵੱਡੇ ਨੁਕਸਾਨ ਹੋ ਸਕਦੇ ਹੈਗੇ। ਜਿਹੜੀ ਵਾਰ ਹੈਗੀ ਇੱਕ ਬਹੁਤ ਇੱਕ ਸੀਰੀਅਸ ਕੰਮ ਹੈ, ਇਹ ਕੋਈ ਵੀਡੀਓ ਗੇਮ ਨਹੀਂ ਹੈਗੀ, ਇਹ ਕੋਈ OTT ਪਲੇਟਫਾਰਮ ਤੇ ਕੋਈ ਮੂਵੀ ਨਹੀਂ ਚੱਲ ਰਹੀ, ਕੋਈ IPL ਦਾ ਜਾਂ ਕਿਸੇ ਹੋਰ ਕੋਈ ਉਸ ਤਰ੍ਹਾਂ ਦਾ ਮੈਚ ਨਹੀਂ ਹੈਗਾ। ਹੋ ਸਕਦਾ ਕੋਈ ਜਿਵੇਂ ਪਹਿਲਾਂ ਫਿਕਸਡ ਮੈਚ ਹੁੰਦੇ ਸੀਗੇ, ਉਸ ਤਰ੍ਹਾਂ ਦਾ ਕੋਈ ਫਿਕਸਡ ਮੈਚ ਨਹੀਂ ਹੈਗਾ। ਇਹ ਲੜਾਈ ਜਿਹੜੀ ਹੁੰਦੀ ਹੈ ਹਮੇਸ਼ਾ ਹੀ ਅਨਐਕਸਪੈਕਟਡ ਹੁੰਦਾ, ਕੁਝ ਵੀ ਨਹੀਂ ਪਤਾ ਕੀ ਹੋ ਜਾਏ, ਕਿਤੋਂ ਕੋਈ ਗਲਤੀ ਹੋ ਜਾਏ, ਕੋਈ ਬੰਦਾ ਜਿਹੜਾ ਹੈਗਾ ਉਹ ਗਲਤੀ ਦੇ ਨਾਲ ਕੋਈ ਬਟਨ ਨੱਪਿਆ ਜਾਵੇ। ਐਂਡ ਖਾਸ ਕਰਕੇ ਜੇ ਤੁਸੀਂ ਐਕਸਪੈਕਟੇਸ਼ਨ ਹੀ ਨਹੀਂ ਵਧਾ ਦਿੰਦੇ, ਲੀਡਰ ਨੂੰ ਵੀ ਫਸਾ ਦਿੰਦੇ ਕਈ ਵਾਰ। ਲੀਡਰ ਨੇ ਜਿਹੜਾ ਚੀਜ਼ ਨੂੰ ਇੱਕ ਲੈਵਲ ਤੇ ਲਿਜਾ ਕੇ ਰੋਕਣਾ ਹੁੰਦਾ, ਉਸ ਤੋਂ ਬਾਅਦ ਉਸ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਪੈ ਜਾਂਦਾ। ਐਂਡ ਫਿਰ ਤੁਸੀਂ ਆਪਾਂ ਜਿਵੇਂ ਇੱਕਦਮ ਦੇਖਿਆ ਕਿ ਜਿਵੇਂ ਸੀਜ਼ਫਾਇਰ ਆਈ, ਤੇ ਉਸ ਤੋਂ ਬਾਅਦ ਉਹੀ ਜਿਹੜਾ ਇੱਕ ਇਕੋਸਿਸਟਮ ਸੀਗਾ, ਜਿਹੜਾ ਰਾਈਟ ਵਿੰਗ ਇਕੋਸਿਸਟਮ ਆ, ਭਗਤ ਇਕੋਸਿਸਟਮ ਜਿਹਨੂੰ ਆਪਾਂ ਕਹਿ ਲਈਏ, ਟ੍ਰੋਲ ਸਿਸਟਮ ਜਿਹੜਾ ਹੈਗਾ, ਉਹ ਫਿਰ ਆਪਣੀ ਹੀ ਪਾਰਟੀ ਦੇ ਖਿਲਾਫ ਆਪਣੇ ਹੀ ਲੀਡਰਾਂ ਨੂੰ ਜਿਹੜਾ ਹੈਗਾ ਗਾਲਾਂ ਕੱਢਣ ਲੱਗ ਪਿਆ ਹੈਗਾ। ਕਿ ਸਰਕਾਰ ਦਾ ਹੋ ਸਕਦਾ ਇਹਦੇ ਨਾਲ ਫਾਇਦਾ ਹੋ ਜਾਏ, ਮੌਜੂਦਾ ਸਰਕਾਰ ਦਾ, ਪਰ ਮੁਲਕ ਦਾ ਇਹਦੇ ਵਿੱਚ ਨੁਕਸਾਨ ਹੈ। ਬਿਲਕੁਲ। ਪਰ ਜਿੱਤਿਆ ਕੌਣ ਹੈ ਫਿਰ? ਅਰਿਸ਼, ਵੈਸੇ ਨਾ ਨਾਰਮਲੀ ਜਿਹੜੀਆਂ ਹਿੰਦੁਸਤਾਨ ਤੇ ਪਾਕਿਸਤਾਨ ਦੀਆਂ ਲੜਾਈਆਂ ਹੈਗੀਆਂ, ਇਹ ਚ ਕੌਣ ਜਿੱਤਿਆ ਜਾਂ ਕੌਣ ਹਾਰਿਆ, ਇਹਦਾ ਵੈਸੇ ਕਾਫੀ ਟਾਈਮ ਤੋਂ ਬਾਅਦ ਜਾ ਕੇ ਪਤਾ ਲੱਗਦਾ ਹੈ। ਕਿਉਂਕਿ ਇਹ ਹੁਣ ਆਪਾਂ 65 ਵਾਲੀ 71 ਜੋ ਵੀ ਜਾਗੀ ਤੋਂ ਬਾਅਦ ਚ ਪਤਾ ਲੱਗਿਆ ਵੀ ਕੀ ਹੋਇਆ ਕੀ ਸੀਗਾ। ਅਜੇ ਤਾਂ ਇਹ ਨਹੀਂ ਕਲੀਅਰ ਹੋ ਰਿਹਾ ਕਿ ਹੋਇਆ ਕੀ ਸੀਗਾ। ਪਾਕਿਸਤਾਨ ਵਾਲੇ ਆਪ ਜਸ਼ਨ ਮਨਾ ਰਹੇ, ਇੱਧਰ ਹਿੰਦੁਸਤਾਨ ਆਪ ਜਸ਼ਨ ਮਨਾ ਰਿਹਾ ਹੈਗਾ। ਪਰ ਜਦੋਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਅਲਟੀਮੇਟਲੀ ਲੜਾਈ ਦੇ ਵਿੱਚ ਜਿਹੜਾ ਹਰ ਲੜਾਈ ਦਾ ਕੋਈ ਪੋਲੀਟੀਕਲ ਆਬਜੈਕਟਿਵ ਹੁੰਦਾ। तो पोलिटिकल ऑब्जेक्टिव तो मतलब इस तरीके बिना गल तो कोई लड़ाई नहीं होंगी। लड़ाई आम तौर पर कहा जाता है कि जो सारे ऑप्शन खत्म हो जाए उस तो बाद लड़ाई होंगी है। सो जो इंडिया का पोलिटिकल ऑब्जेक्टिव जो ये है कि सानू जिस तरीके जो कहा गया है भी जी अतवादी जो हरकत है ਉਹ ਪਾਕਿਸਤਾਨ ਲਗਾਤਾਰ ਕਰ ਰਿਹਾ ਸੀਗਾ ਕਿਉਂਕਿ ਉਸ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ ਸੀ। ਉਹ ਸਾਨੂੰ ਨਿਊਕਲੀਅਰ ਬਲੈਕਮੇਲ ਕਰਕੇ ਸਾਡੇ ਹੱਥ ਬੰਨੇ ਹੋਏ ਸੀਗੇ ਤੇ ਲਗਾਤਾਰ ਇੱਥੇ ਕਾਰਵਾਈਆਂ ਕਰ ਰਿਹਾ ਸੀਗਾ ਤੇ ਜਿਹੜੀ ਇੰਤਹਾ ਜਿਹੜੀ ਆ ਪਹਿਲਗਾਮ ਸੀ। ਅਸੀਂ ਇਸ ਤਰੀਕੇ ਨਾਲ ਰਿਟੈਲੀਏਟਰੀ ਅਟੈਕ ਕੀਤਾ ਉਹਨਾਂ ਦੇ ਉੱਪਰ, ਉਹਨਾਂ ਤੇ ਕਾਸਟ ਇੰਨਾ ਪਾਇਆ ਹੈਗਾ, ਉਹਨਾਂ ਦੀ ਆਰਮੀ ਦਾ ਨੁਕਸਾਨ ਕੀਤਾ ਹੈ ਉਹਨਾਂ ਦਾ ਕਿ ਅੱਗੇ ਤੋਂ ਉਹ ਇਹੋ ਜਿਹਾ ਕੰਮ ਜਾਂ ਟੈਰਰਿਸਟ ਨੈਟਵਰਕ ਤੋੜਿਆ ਹੈਗਾ, ਅੱਗੇ ਤੋਂ ਉਹ ਇਸ ਕਰਨ ਤੋਂ 100 ਵਾਰ ਗਰੇਜ਼ ਕਰਨਗੇ। ਹੁਣ ਇਹ ਇੱਕ ਇੰਡੀਆ ਦਾ ਇੱਕ ਪੋਲੀਟੀਕਲ ਆਬਜੈਕਟਿਵ ਹੈਗਾ। ਹੁਣ ਇਹ ਲੌਂਗ ਟਰਮ ਹੀ ਪਤਾ ਲੱਗੂਗਾ ਆਪਾਂ ਨੂੰ 2 4 ਜਾਂ 5 7 ਵੀ ਇਹ ਗੱਲ ਹੁੰਦੀ ਵੀ ਬਾਕੀ ਇਹ ਗੱਲ ਹੁੰਦੀ ਹੈ ਕਿ ਇਸ ਤੋਂ ਬਾਅਦ ਪਾਕਿਸਤਾਨ ਜਿਹੜਾ ਹੈਗਾ ਬਿਲਕੁਲ ਜਵਾਬ ਦੇ ਦੂਗਾ। ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਕਹਿਤਾ ਕਿ ਹੁਣ ਜਦੋਂ ਅਸੀਂ ਬੰਦ ਕੀਤੀ, ਉਹਨਾਂ ਦੇ ਜਿਹੜੇ ਭਾਸ਼ਣ ਦੇ ਵਿੱਚ ਬੜਾ ਸਪਸ਼ਟ ਸੀਗਾ ਕਿ ਪਾਕਿਸਤਾਨ ਨੇ ਜਦੋਂ ਸਾਨੂੰ ਫੋਨ ਕੀਤਾ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਹੀ ਅੱਤਵਾਦੀ ਕਾਰਵਾਈਆਂ ਨਹੀਂ ਕਰਾਂਗੇ ਤੇ ਫੌਜ ਵੀ ਜਿਹੜੀ ਹੈਗੀ ਕੋਈ ਪੰਗਾ ਨਹੀਂ ਲਵੇਗੀ। ਐਂਡ ਫਿਰ ਆਪਾਂ ਦੇਖਦੇ ਹਾਂ ਕਿ ਨਾਲ ਕੀ ਹੁੰਦਾ, 2-3 ਦਿਨ ਲੜਾਈ ਚੱਲੀ ਤੇ ਫਿਰ ਇੱਕਦਮ ਅਮਰੀਕਾ ਆ ਜਾਂਦਾ। ਅਮਰੀਕਾ ਦਾ ਨੈਰੇਟਿਵ ਇਹ ਹੈਗਾ ਜੀ ਪਰਮਾਣੂ ਜੰਗ ਲੱਗਣ ਦੇ ਚਾਂਸ ਸੀਗੇ, ਸਾਨੂੰ ਲੱਗ ਰਿਹਾ ਸੀ ਲੱਖਾਂ ਲੋਕ ਮਰ ਜਾਣਗੇ। ਟਰੰਪ ਸਾਹਿਬ ਬਾਰ-ਬਾਰ ਗੱਲ ਇਹ ਕਰ ਰਹੇ ਹੈਗੇ। ਤੇ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਕੀ ਇਹ ਵਾਰ-ਵਾਰ ਇਹੀ ਐਵੇਂ ਹੋਊਗਾ? ਇੰਡੀਆ ਦੇ ਵਿੱਚ ਮੈਨੂੰ ਲੱਗਦਾ ਬੈਕ ਟਰੈਕਿੰਗ ਹੋਈ ਹੈ। ਹਾਰ ਇੱਕ ਤਰ੍ਹਾਂ ਮੀਡੀਆ ਨੈਰੇਟਿਵ ਦੇ ਵਿੱਚ ਬਿਲਕੁਲ ਡੈਫੀਨਿਟਲੀ ਕਲੀਅਰਲੀ ਦਿਖਾਈ ਦਿੰਦੀ ਹੈਗੀ ਕਿ ਮੀਡੀਆ ਨੈਰੇਟਿਵ ਜਿਹੜਾ ਹਿੰਦੁਸਤਾਨ ਦਾ ਮੀਡੀਆ ਨੈਰੇਟਿਵ ਜਿਹੜਾ ਨਹੀਂ ਗਿਆ, ਜਦੋਂ ਕਿ ਮੈਨੂੰ ਲੱਗਦਾ ਕਿ ਹਿੰਦੁਸਤਾਨ ਦੀ ਜਿਹੜੀ ਪਰਫਾਰਮੈਂਸ ਸੀਗੀ
ਮਿਲਟਰੀ ਪਰਫਾਰਮੈਂਸ ਜ਼ਿਆਦਾ ਵਧੀਆ ਸੀ, ਪਰ ਸਾਰੇ ਮੀਡੀਆ ਦੇ ਵਿੱਚ ਇੱਕ ਹੀ ਗੱਲ ਜਹਾਜ਼ਾਂ ਦੀ ਗੱਲ ਹੀ ਹੋ ਰਹੀ ਸੀ। ਬਟ ਅਸੀਂ ਉਹਨੂੰ ਇੰਨਾ ਕੁ ਵਧਾ ਕੇ ਦੱਸ ਦਿੱਤਾ ਕਿ ਉਹ ਗੱਲ ਫਿਰ ਸਾਰੀ ਮਜ਼ਾਕ ਬਣ ਕੇ ਰਹਿ ਗਈ ਕਿ ਠੀਕ ਹੈ। ਮਿਲਟਰੀ ਆਬਜੈਕਟਿਵ ਤਾਂ ਵੈਸੇ ਹੀ ਇੰਡੀਆ ਤੇ ਪਾਕਿਸਤਾਨ ਦਾ ਕੋਈ ਮੁਕਾਬਲਾ ਹੀ ਹੈ ਨਹੀਂ, ਆਪਾਂ ਜੇ ਵੈਸੇ ਵੇਖੀਏ। ਮਤਲਬ ਇੰਡੀਆ ਦੀ ਇਕਨੋਮੀ ਪਾਕਿਸਤਾਨ ਨਾਲੋਂ 10 ਗੁਣਾ ਵੱਡੀ ਇਕਨੋਮੀ ਹੈਗੀ ਆ। ਤੇ ਪਰ ਉਹ ਜਿਸ ਤਰੀਕੇ ਦੇ ਨਾਲ ਸੀਜ਼ਫਾਇਰ ਹੋਈ ਹੈ, ਜਿਸ ਤਰੀਕੇ ਦੇ ਨਾਲ ਜਿਹੜੇ ਨਵੇਂ ਜਿਹੜੇ ਅੰਦੇਸ਼ੇ ਦਾਖਲ ਹੋਏ, ਜਿਵੇਂ ਖਾਸ ਕਰਕੇ ਟਰੰਪ ਸਾਹਿਬ ਲਗਾਤਾਰ ਕਸ਼ਮੀਰ ਦੀ ਗੱਲ ਕਰ ਰਹੇ ਹੈਗੇ ਵੀ ਕਸ਼ਮੀਰ ਜਿਹੜਾ ਹੈਗਾ ਉਹ ਮਸਲੇ ਨੂੰ ਕੀਤਾ ਜਾਵੇ। ਹੁਣ ਵੱਡੀ ਗੱਲ ਸੀ ਜਿਹੜੀ ਇੰਡੀਆ ਦੀ ਫੋਰਨ ਪਾਲਿਸੀ ਦੀ ਹੁਣ ਤੱਕ ਰਹੀ ਹੈ ਕਿ ਪਾਕਿਸਤਾਨ ਇੱਕ ਟੈਰਰਿਸਟ ਸਟੇਟ ਹੈਗਾ, ਕਿ ਪੈਰੀਆ ਸਟੇਟ ਹੈਗਾ, ਤੇ ਦੁਨੀਆ ਨੂੰ ਕਨਵਿੰਸ ਕਰਨ ਦੇ ਵਿੱਚ ਮਤਲਬ ਕਾਮਯਾਬ ਹੋ ਚੁੱਕਿਆ ਸੀਗਾ। ਉੱਥੇ ਸਾਰਾ ਨੈਰੇਟਿਵ, ਉਹ ਤਾਂ ਪਹਿਲਗਾਮ ਵਾਲਾ ਨੈਰੇਟਿਵ ਤਾਂ ਰੁਲ ਗਿਆ ਕਿ ਹਿੰਦੁਸਤਾਨ ਨਾਲ ਧੱਕਾ ਹੋਇਆ, ਜਿਹੜਾ ਕਿ ਹੋਇਆ ਵੀ ਸੀਗਾ। ਹੁਣ ਨਿਊਕਲੀਅਰ ਵਾਰ ਦਾ ਡਰ ਆ ਕਸ਼ਮੀਰ, ਉਹ ਗੱਲਾਂ ਹੋਣ ਲੱਗ ਪਈਆਂ ਜਿਹੜੀਆਂ ਕਿ ਬਹੁਤ ਟਾਈਮ ਤੋਂ ਬੰਦ ਪਈਆਂ ਸੀ। ਏਦਾਂ ਲੱਗਦਾ ਵੀ ਇਹ ਦੋ ਲੜ ਰਹੇ ਸੀ ਤੇ ਇੱਕ ਵੱਡੇ ਭਾਈ ਅਮਰੀਕਾ ਨੇ ਆ ਕੇ ਇਹਨਾਂ ਨੂੰ ਰੋਕ ਲਿਆ, ਬੱਚੇ ਦੇ ਤਰ੍ਹਾਂ ਟ੍ਰੀਟ ਕੀਤੇ ਗਏ ਟਰੰਪ ਵੱਲੋਂ, ਜਿਹਦੀ ਕੋਈ ਲੋੜ ਨਹੀਂ ਸੀ। ਇਹ ਠੀਕ ਹੈ ਐਨਾਲਿਸਿਸ? ਨਹੀਂ, ਬਿਲਕੁਲ ਇਸ ਤਰੀਕੇ ਨਾਲ ਜਿਸ ਤਰੀਕੇ ਦੇ ਨਾਲ ਮੀਡੀਏਸ਼ਨ ਹੋਈ ਹੈਗੀ ਆ, ਅਮਰੀਕਾ ਦੀ ਮੀਡੀਏਸ਼ਨ ਹੋਈ, ਕਿਉਂਕਿ ਜਿਸ ਤਰ੍ਹਾਂ ਦਾ ਸਭ ਤੋਂ ਪਹਿਲਾ ਟਵੀਟ ਜਿਹੜਾ ਹੈਗਾ ਉਹ ਪ੍ਰੈਜ਼ੀਡੈਂਟ ਟਰੰਪ ਦਾ ਹੁੰਦਾ ਹੈਗਾ, ਉਸ ਤੋਂ ਬਾਅਦ ਜਿਹੜੀ ਉਹ ਗੱਲ ਕਹਿੰਦੇ ਹੈਗੇ ਉਹ ਇਟਸ ਟੋਟਲੀ ਡਿਫਰੈਂਟ ਫਰਮ ਵਾਟ ਆਰ ਗਵਰਨਮੈਂਟ ਇਜ਼ ਸੇਇੰਗ। ਕਿਉਂਕਿ ਉਹ ਕਹਿ ਰਹੇ ਹੈਗੇ ਆ ਕਿ ਮੈਂ ਹਿੰਦੁਸਤਾਨ ਨੂੰ ਧਮਕਾਇਆ, ਪਾਕਿਸਤਾਨ ਨੂੰ ਵੀ ਧਮਕਾਇਆ, ਦੋਵਾਂ ਨੂੰ ਧਮਕਾ ਕੇ ਕਿਹਾ ਵੀ ਜੇ ਤੁਸੀਂ ਸਾਡੇ ਨਾਲ ਵਪਾਰ ਕਰਨਾ ਹੈਗਾ ਤਾਂ ਫਿਰ ਤੁਹਾਨੂੰ ਜੰਗ ਬੰਦ ਕਰਨੀ ਪਊ। ਆਪਾਂ ਅੱਜ ਤੱਕ ਹਮੇਸ਼ਾ ਇਹ ਗੱਲ ਕਰਦੇ ਰਹੇ ਹੈਗੇ ਕਿ ਸਾਡੀ ਜਿਹੜੀ ਫੋਰਨ ਪਾਲਿਸੀ ਉਹ ਇੰਡੀਪੈਂਡੈਂਟ, ਅਸੀਂ ਆਪਦੀ ਮਰਜ਼ੀ ਦੇ ਨਾਲ ਫੈਸਲੇ ਲੈਂਦੇ ਹਾਂ, ਅਸੀਂ ਕਿਸੇ ਵੀ ਬਾਹਰੀ ਤਾਕਤ ਦਾ ਜਿਹੜਾ ਹਸਤਕਸ਼ੇਪ ਹੈਗਾ ਉਹ ਜਿਹੜਾ ਹੈਗਾ ਉਹ ਲੜਾਈ ਦੇ ਵਿੱਚ ਜਿਹੜਾ ਹੈਗਾ ਉਹ ਐਕਸੈਪਟ ਨਹੀਂ ਕਰਦੇ। ਸੋ ਇਹ ਸਾਡੀ ਜਿਹੜੀ ਹੁਣ ਤੱਕ ਦੀ ਸਟੇਟਡ ਜਿਹੜੀ ਹੈਗੀ ਪਾਲਿਸੀ ਰਹੀ ਹੈ। ਤਾਂ ਉਹ ਇਹ ਲੱਗਦਾ ਕਿ ਇਹ ਆਪਾਂ ਨੂੰ ਇੱਕ ਬਾਹਰਲੀ ਤਾਕਤ ਜਿਹੜੀ ਹੈਗੀ ਆ ਉਹ ਡਿਕਟੇਟ ਕਰ ਰਹੀ ਹੈਗੀ ਹੈ। ਇਹ ਬੜਾ ਪਰਸੈਪਸ਼ਨ ਐਂਡ ਕੋਈ ਪ੍ਰੈਜ਼ੀਡੈਂਟ ਟਰੰਪ ਨੂੰ, ਚਲੋ ਆਪਾਂ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਨਰੇਟਿਵ ਉਹ ਹਲਕੀਆਂ ਗੱਲਾਂ ਵੀ ਕਰਦਾ ਹੈਗਾ, ਤੇ ਉਹਨਾਂ ਨੂੰ ਕ੍ਰੈਡਿਟ ਲੈਣ ਦੀ ਵੀ, ਕ੍ਰੈਡਿਟ ਜੀਵੀ ਜਿਹੜਾ ਸ਼ਬਦ ਜਿਹੜਾ ਯੂਜ਼ ਕਰਦਾ ਵੀ ਕ੍ਰੈਡਿਟ ਜੀਵੀ, ਉਹ ਵੀ ਜਿਹੜਾ ਹੈਗਾ ਆਪਣੇ PM ਸਾਹਿਬ ਵਾਂਗੂ ਉਹ ਵੀ ਕ੍ਰੈਡਿਟ ਜੀਵੀ ਹੈਗਾ। ਜਿਹੜੀ ਇਹ ਚੀਜ਼ ਗੱਲ ਵਾਰ-ਵਾਰ ਕੀਤੀ ਹੈਗੀ ਆ ਕਿ ਅਸੀਂ ਤਾਂ ਬਹੁਤ ਅਮਰੀਕਾ ਦੇ ਨੇੜੇ ਹੈਗੇ ਆ, ਸਾਡਾ ਪ੍ਰੈਜ਼ੀਡੈਂਟ ਦੇ ਨਾਲ ਤੇ ਪ੍ਰਾਈਮ ਮਿਨਿਸਟਰ ਦੀ ਦੋਸਤੀ ਬਹੁਤ ਜ਼ਿਆਦਾ ਹੈਗੀ ਆ, ਜੱਫੀਆਂ ਪੈਂਦੀਆਂ ਹੈਗੀਆਂ। ਮੈਂ ਇਹ ਚ ਰੇਸਿਜ਼ਮ ਦੀ ਗੱਲ ਕਰਦਾ ਹੈ ਨਾ, ਸਾਡੇ ਇੱਥੇ ਵੀ ਇੱਕ ਕਾਸਟਿਸਟ ਤਰੀਕਾ ਹੈ ਗੱਲ ਕਰਨ ਦਾ। ਫਲਾਣੇ ਮਹੱਲੇ 'ਚ ਝਗੜਾ ਹੋ ਰਿਹਾ, ਇੱਥੇ ਤੇ ਫਲਾਣੀ ਜਾਤ ਦੇ ਬੰਦੇ ਰਹਿੰਦੇ ਤਾਂ ਸਾਰਾ ਦਿਨ ਹੀ ਲੜੀ ਜਾਂਦੇ ਹੁੰਦੇ ਆ। ਸਾਡੇ ਇੱਥੇ ਵੀ ਇੱਕ ਆਮ ਤੌਰ ਤੇ ਕਾਸਟਿਸਟ ਗੱਲ ਕੀਤੀ ਜਾਂਦੀ ਹੈ। ਮੈਨੂੰ ਜਦੋਂ ਟਰੰਪ ਨੇ ਟਵੀਟ ਕੀਤਾ ਵੀ ਇਹ ਦੋਵੇਂ ਤੇ 1000 ਸਾਲਾਂ ਤੋਂ ਲੜੀ ਜਾਂਦੇ ਨੇ ਤਾਂ ਲੜਦੇ ਹੀ ਰਹਿੰਦੇ ਆ, ਇਹਨਾਂ ਦਾ ਕੀ ਹੈ, ਮੈਨੂੰ ਲੱਗਿਆ ਵੀ ਉਹ ਰੇਸਿਜ਼ਮ ਸੀ ਕਿਸੇ ਹੱਦ ਤੱਕ। ਟਰੰਪ ਨੇ ਜੋ ਇਹ ਕੀਤਾ ਇਹਦੇ ਨਾਲੋਂ 65-71 ਕਿਵੇਂ ਫਰਕ ਸੀ? 65-71 ਚ ਸਾਡਾ ਕੀ, 65 ਵਿੱਚ ਕੀ ਹੋਇਆ ਸੀ? 65 ਵਿੱਚ ਸਾਡੀ ਲੜਾਈ ਫਿਰ ਕਿਵੇਂ ਰੁਕੀ ਸੀ? ਅਮਰੀਕਾ ਨੇ ਰੋਕੀ ਸੀ ਜਾਂ ਆਪੇ ਰੋਕੀ ਸੀ? ਤੇ 71 ਵਿੱਚ ਅਮਰੀਕਾ ਦਾ ਕੀ ਰੋਲ ਸੀ? ਇਹ ਵੀ ਜਰਾ ਜਿਹਾ ਖੁੱਲ ਕੇ ਦੱਸੋ। ਉਸ ਤੋਂ ਥੋੜਾ ਜਿਹਾ ਪਹਿਲਾਂ ਆਪਾਂ ਥੋੜਾ ਜਿਹਾ ਸੰਦਰਭ 'ਚ ਚੱਲੀਏ। ਉਸ ਤੋਂ ਪਹਿਲਾਂ 1962 ਦੀ ਲੜਾਈ ਹੋਈ ਸੀ। 1962 ਦੀ ਲੜਾਈ ਦੇ ਵਿੱਚ ਹਿੰਦੁਸਤਾਨ ਤੇ ਚਾਈਨਾ ਦੀ ਲੜਾਈ ਹੋਈ ਸੀ, ਜਿਹਦੇ ਵਿੱਚ ਚਾਈਨਾ ਨੇ ਹਿੰਦੁਸਤਾਨ ਨੂੰ ਹਰਾਇਆ ਸੀ। ਸੋ ਇੰਡੀਆ ਕਾਫੀ ਹੱਦ ਤੱਕ ਉਸ ਟਾਈਮ ਤੇ ਡੀਮੋਰਲਾਈਜ਼ਡ ਸੀਗਾ ਤੇ ਗਰੀਬ ਕੰਟਰੀ ਵੀ ਸੀਗਾ ਕੰਪੈਰੀਟਿਵਲੀ, ਤੇ ਉਸ ਤੋਂ ਉਹਨਾਂ ਤਾਕਤਵਰ ਵੀ ਹੈ ਨਹੀਂ ਸੀਗਾ। ਇੰਟਰਨੈਸ਼ਨਲ ਸਿਚੁਏਸ਼ਨ ਦੇ ਵਿੱਚ ਵੀ ਇੰਡੀਆ ਜਿਹੜਾ ਹੈਗਾ ਉਸ ਟਾਈਮ ਤੇ ਨੌਨ ਅਲਾਈਨਮੈਂਟ ਦੀ ਉਹਦੀ ਪਾਲਿਸੀ ਸੀਗਾ। ਕੋਲਡ ਵਾਰ ਚੱਲ ਰਹੀ ਸੀਗੀ, ਇੱਕ ਪਾਸੇ ਅਮਰੀਕਾ ਸੀ, ਇੱਕ ਪਾਸੇ ਰੂਸ ਸੀਗਾ। ਹਾਂ, ਆਪਾਂ ਨੂੰ 62 ਦੀ ਵਾਰ ਦੇ ਵਿੱਚ ਅਮਰੀਕਾ ਨੇ ਕੁਝ ਸਪੋਰਟ ਜਿਹੜੀ ਹੈਗੀ ਕੀਤੀ ਸੀਗੀ, ਕਿਉਂਕਿ ਉਦੋਂ ਉਸ ਟਾਈਮ ਤੇ ਆਪਣੀ ਇਕਨੋਮੀ ਅਮਰੀਕਾ ਨਾਲ ਜੁੜੀ ਵੀ ਸੀ। ਪੁਰਾਣੇ ਹਥਿਆਰ ਵੀ ਜਿਹੜੇ ਵਰਲਡ ਵਾਰ 2 ਵੇਲੇ ਦੇ ਅਮਰੀਕਾ ਇੰਗਲੈਂਡ ਦੇ ਸੀਗੇ। ਪਰ ਨਾਲ ਦੀ ਨਾਲ ਹੀ ਪਾਕਿਸਤਾਨ ਜਿਹੜਾ ਸੀ ਉਸ ਟਾਈਮ ਤੇ, ਪਾਕਿਸਤਾਨ ਸਪਸ਼ਟ ਰੂਪ ਦੇ ਵਿੱਚ ਜਿਹੜਾ ਹੈਗਾ ਕੋਲਡ ਵਾਰ ਦੇ ਵਿੱਚ ਅਮਰੀਕਨ ਖੇਮੇ ਦੇ ਵਿੱਚ ਜਾ ਰਿਹਾ ਸੀਗਾ। 60s ਦੇ ਵਿੱਚ ਬਹੁਤ ਸਾਰੇ, ਜਿਵੇਂ ਤੁਸੀਂ ਸੈਮੂਅਲ ਹੰਟਿੰਗਟਨ ਦਾ ਨਾਮ ਸੁਣਿਆ ਹੋਣਾ, ਬਹੁਤ ਮਸ਼ਹੂਰ ਆਪਣੇ ਹੈਗੇ ਦੁਨੀਆ ਦੇ ਪੋਲੀਟੀਕਲ ਸਾਇੰਟਿਸਟ। ਸੋ ਉਹਨਾਂ ਨੇ ਵੀ ਕੋਈ ਪੇਸ਼ਨ ਕੋਈ ਉਸ ਟਾਈਮ ਕੀਤੀ ਸੀ ਵੀ ਇੱਕ ਜਿਵੇਂ ਆਈਡੀਅਲ ਜਿਹੜੀ ਸਟੇਟ, ਅਥਾਰਟੇਰੀਅਨ ਸਟੇਟ ਆ, ਉਹ ਇੱਕ ਪਾਕਿਸਤਾਨ ਹੈਗੀ ਆ, ਜਿਹਦਾ ਜਨਰਲ ਯੂਥ ਹਾਊਸ ਟਾਈਮ ਤੇ ਪ੍ਰੈਜ਼ੀਡੈਂਟ ਸੀਗੇ, ਤੇ ਉਹ ਕੰਟਰੀ ਨੂੰ ਬੜੇ ਮਾਡਰਨਾਈਜ਼ਰ ਮੰਨੇ ਜਾਂਦੇ ਸੀਗੇ ਕਿ ਕੰਟਰੀ ਨੂੰ ਮਾਡਰਨਾਈਜ਼ ਕਰ ਰਿਹਾ, ਇਕਨੋਮਿਕ ਡਿਵੈਲਪਮੈਂਟ ਹੋ ਰਹੀ ਹੈ, ਇੰਡਸਟਰੀਲਾਈਜੇਸ਼ਨ ਹੋ ਰਹੀ ਹੈ, ਐਗਰੀਕਲਚਰਲ ਬਾਹਰੋਂ ਏਡ ਆ ਰਹੀ ਹੈਗੀ। ਉਸ ਮਾਹੌਲ ਦੇ ਵਿੱਚ ਪਰ ਪਾਕਿਸਤਾਨ ਦੇ ਵਿੱਚ ਇੱਕ ਜਿਹੜਾ ਖੁਆਬ ਉਹਨਾਂ ਦਾ ਜਾਂ ਉਹਨਾਂ ਦੀ ਮਿਲਟਰੀ ਦਾ ਹਮੇਸ਼ਾ ਰਿਹਾ ਹੈਗਾ ਕਿ ਆਪਾਂ ਨੂੰ ਇਹ ਜਦੋਂ ਆਪਾਂ ਹੁਣ ਤਾਕਤਵਰ ਹੋ ਰਹੇ ਹੈਗੇ ਆ ਤੇ ਕਿਉਂ ਨਾ ਆਪਾਂ ਕਸ਼ਮੀਰ ਜਿਹੜਾ ਹੈਗਾ ਕੋਸ਼ਿਸ਼ ਕਰੀਏ, ਹੁਣ ਮੌਕਾ ਹੈਗਾ। ਸੋ ਉਸ ਟਾਈਮ ਦੇ ਉੱਪਰ ਭੁੱਟੋ ਸਾਹਿਬ ਇਹਨਾਂ ਦੇ ਜਿਹੜੇ ਸੀਗੇ ਉਹ ਫੋਰਨ ਮਿਨਿਸਟਰ ਸੀਗੇ। ਸੋ ਉਹ ਵੀ ਬਹੁਤ ਜ਼ਿਆਦਾ ਵਾਰ ਮੰਗਰ ਸੀਗੇ। ਮਤਲਬ ਬਿਲਾਵਲ ਭੁੱਟੋ ਜੋ ਹੁਣ ਬੋਲ ਰਹੇ ਆ, ਇਹਨਾਂ ਦਾ ਫਾਦਰ ਖਾਲਦੇ ਨਾਨੇ ਵਰਗੇ ਹੀ ਹੈ, ਖਾਨਦਾਨੀ ਉਹਨਾਂ ਦੇ, ਚਾਹੇ ਬੇਨਜ਼ੀਰ ਦੀਆਂ ਸੁਣ ਲਓ ਸਾਰੇ, ਜਿਸ ਤਰੀਕੇ ਦੇ ਨਾਲ ਉਹ ਵੀ ਇਸੇ ਤਰ੍ਹਾਂ ਉਰਦੂ ਬੋਲਦੇ ਸੀ, ਟੇਢੀ ਜੀ ਜਿਵੇਂ ਬਿਲਾਵਲ ਬੋਲਦੇ। ਹਾਂ, ਇਸ ਦੇ ਮੁਕਾਬਲੇ ਜਿਹੜੇ ਇਹਨਾਂ ਦੇ ਨਾਨਾ ਜੀ ਸੀਗੇ ਉਹ ਬਹੁਤ ਫਲੂਐਂਟ ਸੀਗੇ। ਅੱਛਾ, ਉਹ ਵਧੀਆ ਬੋਲਦੇ ਸੀ ਐਂਡ ਪਪੂਲਰ ਲੀਡਰ ਵੀ ਸੀ। ਇਮਰਾਨ ਖਾਨ ਤੋਂ ਪਹਿਲਾਂ ਸ਼ਾਇਦ ਮੇਰੇ ਖਿਆਲ ਸਭ ਤੋਂ ਪਪੂਲਰ ਲੀਡਰ ਜੇ ਪਾਕਿਸਤਾਨ ਦੇ ਇਤਿਹਾਸ ਦੇ ਵਿੱਚ ਜਿਹੜਾ ਜੈਨੂਇਨਲੀ ਪਪੂਲਰ ਹੈਗਾ ਉਹ ਜਾਂ ਭੁੱਟੋ ਸਾਹਿਬ ਸੀਗੇ ਤੇ ਜਾਂ ਇਹ ਸੀ। ਤਾਂ 65 ਦੇ ਵਿੱਚ ਮੇਨ ਗੱਲ ਇਹ ਸੀ ਕਿ ਪਾਕਿਸਤਾਨ ਨੂੰ ਇਹ ਲੱਗਿਆ ਕਿ ਅਸੀਂ ਜਿੱਤ ਸਕਦੇ ਹੈਗੇ। ਸੋ ਪਾਕਿਸਤਾਨ ਨੇ ਜਿਹੜਾ ਹੈਗਾ ਉਹ ਆਪਣੇ ਧਾੜਵੀ ਭੇਜ ਕੇ ਜੰਮੂ ਕਸ਼ਮੀਰ ਦੇ ਉੱਪਰ ਹਮਲਾ ਕਰਵਾਉਣਾ ਸ਼ੁਰੂ ਕਰਤਾ। ਪਾਕਿਸਤਾਨ ਨੇ ਇਹ ਨਹੀਂ ਸੋਚਿਆ ਸੀ ਵੀ ਹਿੰਦੁਸਤਾਨ ਸਾਡਾ ਦਬਾਬੀ ਮੁਕਾਬਲਾ ਕਰੂਗਾ। ਤਾਂ ਹਿੰਦੁਸਤਾਨ ਨੇ ਫਰੰਟ ਜਿਹੜਾ ਹੈਗਾ ਇੱਥੋਂ ਆਪਣਾ ਲਾਹੌਰ ਵਾਲੀ ਸਾਈਡ ਤੇ ਇੱਧਰ ਖੋਲਤਾ। ਪਾਕਿਸਤਾਨ ਨੇ ਦੁਬਾਰਾ ਖੇਮ ਕਰਨ ਵਾਲੀ ਸਾਈਡ ਤੋਂ ਹਿੰਦੁਸਤਾਨ ਦੇ ਉੱਪਰ ਕਬਜ਼ਾ ਕਰਨ ਦੀ ਦੁਬਾਰਾ
ਇਨਸਰਕਲ ਕਰਨ ਦੀ ਕੋਸ਼ਿਸ਼ ਕੀਤੀ। ਹੂੰ। ਉਹ ਜਿਹੜੀ ਬੜੀ ਫੇਮਸ ਅਸਲ ਉੱਤਰ ਦੀ ਲੜਾਈ ਹੋਈ ਹੈ, ਜਿੱਥੇ ਹੂੰ। ਪੈਟਨ ਟੈਂਕ ਜਿਹੜੇ ਉਸ ਟਾਈਮ ਦੇ ਬਹੁਤ ਟੌਪ ਦੇ ਟੈਂਕ ਸੀਗੇ, ਹੂੰ, ਹੂੰ। ਤਬਾਹ ਕਰਤੇ। ਅੱਜ ਵੀ ਤੁਸੀਂ ਆਪਣੇ ਬਹੁਤ ਸਾਰੇ ਕੰਟੋਨਮੈਂਟਸ ਦੇ ਵਿੱਚ ਤੁਸੀਂ ਫਿਰੋਜ਼ਪੁਰ ਜਾਂ ਹੋਰ ਕਿਤੇ ਟੈਂਕ ਪਟਿਆਲਾ ਉਹ ਪਏ ਟੈਂਕ ਪਏ ਆ ਤੁਹਾਨੂੰ, ਹਾਂਜੀ। ਉਹ ਪੈਟਨ ਟੈਂਕ ਸੀ। ਹਾਂਜੀ। ਸੋ ਉਹ ਲੜਾਈ ਜਿਹੜੀ ਸੀਗੀ ਉਹ 12-14 ਦਿਨ ਚੱਲੀ, ਕਿਉਂਕਿ ਇਹ ਲੜਾਈਆਂ ਬਹੁਤ ਮਹਿੰਗੀਆਂ ਹੁੰਦੀਆਂ। ਹੂੰ। ਇਹ ਲੜਾਈਆਂ ਦੇ ਵਿੱਚ ਕਰੋੜਾਂ ਅਰਬਾਂ ਰੁਪਈਆ ਲੱਗਦੇ ਹਨ। ਗਰੀਬ ਮੁਲਕ ਜਿਹੜੇ ਬਾਹਲੀ ਲੰਮੀ ਲੜਾਈ ਨਹੀਂ ਲੜ ਸਕਦੇ। ਜੀ। ਇਹ ਟੈਂਕ ਹੁਣ ਆਪਾਂ ਜਿਵੇਂ ਦੇਖਦੇ ਹਾਂ ਕਿ ਜਹਾਜ਼ ਜਿਹੜੇ ਹਜ਼ਾਰਾਂ ਕਰੋੜ ਦੇ ਜਹਾਜ਼ ਹੁੰਦੇ ਆ, ਉਹ ਟੈਂਕ ਵੀ ਉਸ ਟਾਈਮ ਦੇ ਉੱਪਰ ਸੈਂਕੜੇ ਕਰੋੜਾਂ ਦੇ ਜਿਹੜੇ ਹੈਗੇ ਟੈਂਕ ਸੀਗੇ। ਸੋ ਉਸ ਲੜਾਈ ਨੂੰ ਆਪਾਂ ਇੱਕ ਤਰ੍ਹਾਂ ਦੇ ਨਾਲ 10-12 ਦਿਨਾਂ ਬਾਅਦ ਹੀ ਦੋਨੇ ਕੰਟਰੀਜ਼ ਨੇ ਹੀ ਰਸ਼ੀਆ ਦੇ ਨਾਲ ਜੰਗਲ ਕੀਤੀ, ਤੇ ਉੱਥੋਂ ਬਾਅਦ ਇਹ ਤਾਸ਼ਕੰਦ ਚਲੇ ਗਏ, ਤੇ ਤਾਸ਼ਕੰਦ ਜਿਹੜਾ ਹੈਗਾ ਦੋਵਾਂ ਦਾ ਸਮਝੌਤਾ ਹੋ ਗਿਆ। ਇੱਥੇ ਦੋਵਾਂ ਨੂੰ ਸਾਈਡਲਾਈਨ ਕਰਤਾ, ਦੋਵਾਂ ਨੂੰ ਅਲੱਗ-ਅਲੱਗ ਕਰਤਾ। ਤੇ ਉਹਦੇ ਵਿੱਚ ਕੋਈ ਜਿੱਤਿਆ ਨਹੀਂ, ਕੋਈ ਹਾਰਿਆ ਨਹੀਂ ਸੀਗਾ। ਪਰ ਜ਼ਿਆਦਾਤਰ ਲੋਕੀ ਇਹ ਮੰਨਦੇ ਹੈਗੇ ਆ ਕਿ ਕਿਉਂਕਿ ਪਾਕਿਸਤਾਨ ਦਾ ਇੱਕ ਪੋਲੀਟੀਕਲ ਜਿਹੜਾ ਉਹਦਾ ਏਮ ਸੀਗਾ, ਤੇ ਉਹ ਅਗਰੈਸਰ ਸੀਗਾ, ਉਹ ਆਪਦਾ ਪੋਲੀਟੀਕਲ ਏਮ ਹਾਸਲ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਇਆ। ਇਸ ਕਰਕੇ ਉਹਨੂੰ ਹਾਰਿਆ ਮੰਨਿਆ ਜਾ ਸਕਦਾ। ਪਾਕਿਸਤਾਨ ਨੂੰ ਫਿਰ ਆਪਾਂ ਕਹਿ ਸਕਦੇ ਹਾਂ ਕਿ ਪੁਆਇੰਟਾਂ ਤੇ ਉਹ ਹਾਰਿਆ, ਤੇ ਆਪਾਂ ਇੰਡੀਆ ਡਿਫੈਂਡ ਕਰਨ 'ਚ ਕਾਮਯਾਬ ਹੋਏ। ਦੂਸਰੀ ਗੱਲ, ਵੱਡੀ ਗੱਲ ਇਹ ਹੋਈ ਕਿ ਉਸ ਦਾ ਜਿਹੜਾ ਨੁਕਸਾਨ ਪਾਕਿਸਤਾਨ ਨੂੰ ਹੋਇਆ, ਪਾਕਿਸਤਾਨ ਦੀ ਜਿਹੜੀ ਆਰਥਿਕਤਾ ਬਿਲਕੁਲ ਡਾਊਨ ਹੋ ਗਈ। ਜਨਰਲ ਅਯੂਬ ਜਿਹੜੇ ਬਹੁਤ ਪਪੂਲਰ ਸੀਗੇ, ਉਹ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਬਦਨਾਮ ਅਨਪਪੂਲਰ ਹੋ ਗਏ। ਉਹੀ ਭੁੱਟੋ ਜਿਹੜਾ ਵਾਰਮੋਂਗਰ ਸੀਗਾ, ਉਹ ਜਨਰਲ ਅਯੂਬ ਉਹਨਾਂ ਦੇ ਖੂਨ ਦਾ ਪਿਆਸਾ ਹੋ ਗਿਆ। ਹਰ ਇਸ ਮੁਲਕ ਦੇ ਵਿੱਚ ਮੁਜ਼ਾਹਰੇ ਹੋਣੇ ਸ਼ੁਰੂ ਹੋ ਗਏ, ਡੈਮੋਕ੍ਰੇਸੀ ਦੀਆਂ ਗੱਲਾਂ ਹੋਣ ਲੱਗੀਆਂ। ਤੇ ਨਾਲ ਦੀ ਨਾਲ ਹੀ ਉਸ ਟਾਈਮ ਆਪਾਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਪਾਕਿਸਤਾਨ ਤੇ ਉਦੋਂ ਬੰਗਲਾਦੇਸ਼ ਵੀ ਪਾਕਿਸਤਾਨ ਦਾ ਹਿੱਸਾ ਸੀ, ਵੈਸਟ ਪਾਕਿਸਤਾਨ ਤੇ ਈਸਟ ਪਾਕਿਸਤਾਨ। ਈਸਟ ਪਾਕਿਸਤਾਨ ਨੂੰ ਲੱਗਿਆ ਕਿ ਯਾਰ ਜੇ ਵੈਸਟ ਪਾਕਿਸਤਾਨ ਵਾਲੇ ਲੜਾਈ ਲਾਉਂਦੇ, ਜਦੋਂ ਇਹ ਲੜਾਈ ਲੱਗ ਜਾਂਦੀ, ਸਭ ਤੋਂ ਨੁਕਸਾਨ ਤਾਂ ਸਾਡਾ ਵਿੱਚ ਕੀ ਆ। ਤੇ ਉਹ ਵੀ ਆਪਦੀ ਆਟੋਨਮੀ ਦੀਆਂ ਗੱਲਾਂ ਕਰਨ ਲੱਗ ਪਏ। ਉਹ ਮੁਜ਼ਾਹਰੇ ਕਰਦੇ ਹੈਗੇ, ਤੇ ਜਨਰਲ ਅਯੂਬ ਨੂੰ ਜਿਹੜਾ ਹੈਗਾ ਉਹ ਗੱਦੀ ਛੱਡਣੀ ਪੈਂਦੀ ਹੈਗੀ ਹੈ। ਉਹਨਾਂ ਨੇ ਜਾ ਕੇ ਜਨਰਲ ਯਹੀਆ ਖਾਨ ਨੂੰ ਜਿਹੜਾ ਹੈਗਾ ਉਹ ਚੀਫ ਮਾਰਸ਼ਲ ਲਾਅ ਐਡਮਿਨਿਸਟ੍ਰੇਟਰ ਜਾਂ ਉਸ ਤੋਂ ਬਾਅਦ ਉਹ ਪ੍ਰੈਜ਼ੀਡੈਂਟ ਉਹ ਬਣ ਜਾਂਦੇ ਹੈਗੇ। ਪਹਿਲੀ ਵਾਰ ਪਾਕਿਸਤਾਨ ਦੇ ਵਿੱਚ ਜਿਹੜੇ ਹੈਗੇ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੇ ਹੈਗੇ ਉਹ 70 ਦੇ ਵਿੱਚ ਹੁੰਦੇ। ਭੁੱਟੋ ਸਾਹਿਬ ਜਿਹੜੇ ਹੈਗੇ ਆ ਉਹ ਫੋਰਸ ਕਰ ਦਿੰਦੇ ਆ, ਉਧਰੋਂ ਬੰਗਲਾਦੇਸ਼ ਦੇ ਵਿੱਚੋਂ ਸ਼ੇਖ ਮੁਜੀਬੁਰ ਰਹਿਮਾਨ ਜਿਹੜਾ ਆਪਾਂ ਈਸਟ ਪਾਕਿਸਤਾਨ ਹੈਗਾ। ਸੋ ਉਹ ਇਲੈਕਸ਼ਨ ਹੁੰਦੇ ਆ, ਇਲੈਕਸ਼ਨ ਦੇ ਵਿੱਚ ਸਪਸ਼ਟ ਤੌਰ ਤੇ ਜਿਹੜੀ ਸ਼ੇਖ ਮੁਜੀਬੁਰ ਰਹਿਮਾਨ ਦੀ ਪਾਰਟੀ ਜਿੱਤ ਜਾਂਦੀ ਹੈਗੀ, ਈਸਟ ਪਾਕਿਸਤਾਨ ਵਾਲੀ ਜਿੱਤ ਜਾਂਦੀ ਹੈ। ਸੋ ਹੱਕ ਤੇ ਬਣਦਾ ਸੀਗਾ ਕਿ ਉਹਨਾਂ ਨੂੰ ਸਰਕਾਰ ਜਿਹੜੀ ਹੈਗੀ ਉਹਨਾਂ ਦੀ ਬਣਾ ਦਿੱਤੀ ਜਾਵੇ। ਪਰ ਭੁੱਟੋ ਸਾਹਿਬ ਇਸ ਗੱਲ ਭੁੱਟੋ ਸਾਹਿਬ ਅੜ ਜਾਂਦੇ ਆ, ਤੇ ਕਿਉਂਕਿ ਸਾਰੀ ਪਾਕਿਸਤਾਨ ਦੀ ਜਿਹੜੀ ਐਸਟੈਬਲਿਸ਼ਮੈਂਟ ਆ ਉਹ ਵੈਸਟ ਪਾਕਿਸਤਾਨ ਬੇਸਡ ਹੀ ਸੀਗੀ। ਸੋ ਚਾਹੇ ਪਾਕਿਸਤਾਨ ਦੀ ਫੌਜ, ਚਾਹੇ ਪਾਕਿਸਤਾਨ ਦੀ ਬਿਊਰੋਕ੍ਰੇਸੀ, ਚਾਹੇ ਪਾਕਿਸਤਾਨ ਦੇ ਲੈਂਡਲੋਰਡਸ, ਇਕਨੋਮੀ, ਸਾਰੇ ਤੇ ਕੰਟਰੋਲ ਵੈਸਟ ਪਾਕਿਸਤਾਨ ਦਾ ਸੀਗਾ। ਸੋ ਉਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਬਰਦਾਸ਼ਤ ਨਹੀਂ ਸੀਗਾ ਕਿ ਈਸਟ ਪਾਕਿਸਤਾਨ ਜਾਂ ਬੰਗਾਲੀਆਂ ਦਾ ਜਿਹੜਾ ਉਹਦੇ 'ਚ ਵੀ ਥੋੜਾ ਰੇਸਿਜ਼ਮ ਸੀ ਵੀ। ਹਾਂ, ਬਿਲਕੁਲ ਕਲੀਅਰ ਸੀਗਾ। ਸੋ ਉਸ ਗੱਲ ਕਰਕੇ ਜਦੋਂ ਉਹਨਾਂ ਨੇ ਜਦੋਂ ਉਹਨਾਂ ਨੂੰ ਸੱਤਾ ਪਰਿਵਰਤਨ ਕਰਨ ਤੋਂ ਨਾ ਕਰ ਦਿੱਤੀ, ਤੇ ਉਸ ਦੇ ਮੁਕਾਬਲੇ ਜਾ ਕੇ ਉੱਥੇ ਮਿਲਟਰੀ ਐਕਸ਼ਨ ਕਰਤਾ ਈਸਟ ਪਾਕਿਸਤਾਨ, ਜਿੱਥੇ ਮਤਲਬ ਸੈਂਕੜੇ ਲੋਕਾਂ ਨੂੰ, ਹਜ਼ਾਰ ਲੋਕਾਂ ਨੂੰ ਮਾਰਿਆ ਗਿਆ। ਇੰਟੈਲੈਕਚੁਅਲ ਜਿਹੜੇ ਹੈਗੇ ਢਾਕਾ ਦੇ ਵਿੱਚ ਮਾਰੇ ਗਏ, ਸਟੂਡੈਂਟ ਮਾਰੇ ਗਏ। ਤੇ ਇੱਕ ਵੱਡਾ ਕ੍ਰਾਈਸਿਸ ਪਾਕਿਸਤਾਨ ਦੇ ਵਿੱਚ ਬਣ ਗਿਆ। ਸਿਵਲ ਵਾਰ ਵਾਲੀ ਸਿਚੁਏਸ਼ਨ ਜਿਹੜੀ ਹੈ ਖਾਨਾ ਜੰਗੀ ਵਾਲੀ, ਉਹ ਬਣ ਉੱਥੋਂ ਫਿਰ 71 ਦੀ ਜੰਗ ਵਿੱਚ ਭਾਰਤ ਦੀ ਐਂਟਰੀ ਹੁੰਦੀ ਹੈ। ਉੱਥੋਂ ਫਿਰ ਭਾਰਤ ਜਿਹੜਾ ਹੈਗਾ ਉਹਦੀ ਐਂਟਰੀ ਹੁੰਦੀ। ਉਹਨੂੰ ਲੱਗਦਾ ਕਿ ਇਹ ਮੌਕਾ ਹੈਗਾ ਕਿ ਹੁਣ ਪਾਕਿਸਤਾਨ ਦਾ ਨੂੰ ਦੋ ਭਾਗ ਕੀਤੇ ਜਾ ਸਕਦੇ ਹੈਗੇ। ਰਾਈਟ। ਐਂਡ ਹਿੰਦੁਸਤਾਨ ਦੇ ਵਿੱਚ ਕੀ ਹੋ ਰਿਹਾ ਸੀ ਕਿ ਬਹੁਤ ਸਾਰੇ ਰਿਫਿਊਜੀ ਜਿਹੜੇ ਹੈਗੇ ਆ ਪਾਰ ਕਰਕੇ ਇੰਡੀਆ ਜਾ ਰਹੇ ਸੀ, ਕਿਉਂਕਿ ਵੈਸਟ ਬੰਗਾਲ ਨਾਲ ਲੱਗਦਾ ਹੈ। ਈਸਟ ਪਾਕਿਸਤਾਨ ਤੋਂ ਵੈਸਟ ਬੰਗਾਲ, ਉਧਰਲੇ ਬੰਗਾਲ ਤੋਂ ਇਧਰਲੇ ਬੰਗਾਲ ਕਹਿ ਲਈਏ। ਤੇ ਹਿੰਦੁਸਤਾਨ ਜਿਹੜਾ ਹੈਗਾ ਉਹ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਕਰਦਾ ਕਿ ਵੇਖੋ ਜੀ, ਤੁਸੀਂ ਰਲ ਕੇ ਕਿਸੇ ਤਰੀਕੇ ਨਾਲ ਪਾਕਿਸਤਾਨ ਨੂੰ ਕਰੋ, ਤੇ ਇਹ ਸਾਡਾ ਬਹੁਤ ਨੁਕਸਾਨ ਹੋ ਰਿਹਾ। ਅਸੀਂ ਗਰੀਬ ਮੁਲਕ ਹੈਗੇ, ਇੰਨੇ ਕਰੋੜਾਂ ਬੰਦਿਆਂ ਨੂੰ ਅਸੀਂ ਰੋਟੀ ਕਿਵੇਂ ਖਵਾਵਾਂਗੇ। ਤੇ ਇਹ ਬਹੁਤ ਧੱਕਾ ਕਰ ਰਹੀ ਹੈ ਪਾਕਿਸਤਾਨ ਦੀ ਜਿਹੜੀ ਹੈਗੀ ਹੈ ਵੈਸਟ ਪਾਕਿਸਤਾਨ ਦੀ ਸਰਕਾਰ ਹੈਗੀ, ਉਹ ਈਸਟ ਪਾਕਿਸਤਾਨ ਦੇ ਉੱਪਰ, ਤੇ ਉਹਨਾਂ ਨੂੰ ਜਿਹੜੀ ਹੈਗੀ ਡੈਮੋਕ੍ਰੇਸੀ ਉੱਤੇ ਬਹਾਲ ਕਰਨੀ ਚਾਹੀਦੀ ਸਰਕਾਰ। ਸੋ ਇੱਕ ਤਰੀਕੇ ਦੇ ਨਾਲ ਇੱਕ ਡਿਪਲੋਮੈਟਿਕ ਵਾਰਫੇਅਰ ਜਿਹੜਾ ਹਿੰਦੁਸਤਾਨ ਨੇ ਉਹ ਸਾਰੇ ਵਰਲਡ ਦੇ ਵਿੱਚ, ਜਿਹੜੀ ਉਸ ਟਾਈਮ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਉਸ ਟਾਈਮ ਤੇ ਚਲਾਇਆ ਹੈ। ਸੋ ਉਸ ਟਾਈਮ ਤੇ ਇੱਕ ਸੀਗੀ ਕਿ ਆਪਾਂ ਹੁਣੇ ਲੜਾਈ ਸ਼ੁਰੂ ਕਰ ਲਈਏ, ਇਹ ਵੀ ਇੱਕ ਵਿਊ ਸੀਗਾ ਫਰਵਰੀ ਮਾਰਚ ਵਿੱਚ। ਹਾਂ, ਮਾਰਚ ਦੇ ਵਿੱਚ। ਤੇ ਉਹ ਜਦੋਂ ਮਿਲਟਰੀ ਨਾਲ ਗੱਲ ਹੋਈ ਹੈ, ਮਿਲਟਰੀ ਐਸਟੈਬਲਿਸ਼ਮੈਂਟ ਨਾਲ ਗੱਲ ਹੋਈ, ਉਸ ਟਾਈਮ ਤੇ ਜਨਰਲ ਮਾਨਕ ਸ਼ਾਹ ਜਿਹੜੇ ਸੀਗੇ, ਤੇ ਉਹਨਾਂ ਦੀ ਰਾਏ ਸੀਗੀ, ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਉਹਨਾਂ ਨੂੰ ਪੁੱਛਿਆ ਵੀ ਕੀ ਤੁਸੀਂ ਲੜਾਈ ਲੜਨ ਨੂੰ ਤਿਆਰ ਹੈਗੇ? ਉਹ ਕਹਿੰਦੇ ਵੀ ਨਹੀਂ, ਵੇਖੋ ਇਸ ਵੇਲੇ ਲੜਾਈ ਲੜਨਾ ਅਸੀਂ ਘੱਟੋ ਘੱਟ ਸਾਨੂੰ 9-10 ਮਹੀਨੇ ਚਾਹੀਦੇ। ਸੋ ਉਹਨਾਂ ਦਾ ਜਿਹੜਾ ਵਿਊ ਪੁਆਇੰਟ ਇਹ ਸੀਗਾ ਕਿ ਜਦੋਂ ਮਈ, ਜੂਨ, ਜੁਲਾਈ ਹੁੰਦਾ, ਇਸ ਟਾਈਮ ਦੇ ਵਿੱਚ ਮੌਨਸੂਨ ਹੁੰਦੇ, ਬਰਸਾਤਾਂ ਹੁੰਦੀਆਂ। ਐਂਡ ਬੰਗਲਾਦੇਸ਼ ਦਾ ਜਿਹੜਾ ਟੈਰਨ ਆ ਉਸ ਤਰ੍ਹਾਂ ਦਾ ਹੈਗਾ ਜਿੱਥੇ ਬਹੁਤ ਸਾਰੇ ਦਰਿਆ ਹੈਗੇ, ਨਦੀਆਂ ਹੈਗੀਆਂ, ਉੱਥੇ ਤਾਂ ਮਤਲਬ ਬਾੜ ਵਾਲੀ ਸਥਿਤੀ ਹੁੰਦੀ ਹੈ, ਤੇ ਆਰਮੀ ਉਸ ਟਾਈਮ ਤੇ ਅਟੈਕ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਈ। ਅਸੀਂ ਕੁਝ ਤਿਆਰੀ ਵੀ ਕਰਨੀ ਹੈਗੀ ਹੈ। ਦੂਸਰਾ ਉਹਨਾਂ ਦਾ ਵੱਡਾ ਸੀਗਾ ਕਿ ਆਪਾਂ ਨੂੰ ਹਮੇਸ਼ਾ ਦੋ ਫਰੰਟ ਲੜਾਈ ਤੋਂ ਬਚਣਾ ਚਾਹੀਦਾ, ਕਿਉਂਕਿ ਉਸ ਟਾਈਮ ਤੱਕ ਚਾਈਨਾ ਜਿਹੜਾ ਹੈਗਾ ਉਹ ਪਾਕਿਸਤਾਨ ਦੀ ਪਿੱਠ ਤੇ ਖੜ ਗਿਆ ਸੀਗਾ, ਤੇ ਉਸੇ ਟਾਈਮ ਤੇ ਅਮਰੀਕਾ ਤੇ ਪਾਕਿਸਤਾਨ ਵੀ ਦੋਸਤ ਬਣ ਗਏ ਸੀਗੇ। ਤੇ ਉਸੇ 71 ਦਾ ਜਿਹੜਾ ਕ੍ਰਾਈਸਿਸ ਦੌਰ ਸੀਗਾ, ਉਸੇ ਦੌਰਾਨ ਪਾਕਿਸਤਾਨ ਚਾਈਨਾ ਨੂੰ ਅਮਰੀਕਾ ਨਾਲ ਮਿਲਾਉਣ ਵਾਲਾ ਪਾਕਿਸਤਾਨ ਸੀਗਾ। ਸੋ ਆਪਾਂ ਜੇ ਵੇਖੀਏ ਕਿ ਦੋ ਵੱਡੀਆਂ ਤਾਕਤਾਂ ਸੀਗੀਆਂ, ਉਹ ਸ਼ਰੇਆਮ ਪਾਕਿਸਤਾਨ ਦੇ ਨਾਲ ਪਿੱਠ ਤੇ ਖੜੀਆਂ ਸੀਗੀਆਂ ਉਸ ਟਾਈਮ ਦੇ ਉੱਪਰ। ਸੋ ਹਿੰਦੁਸਤਾਨ ਦੀ ਫੌਜ ਜਾਂ ਮਾਨਕ ਸ਼ਾਹ ਦਾ ਵਿਊ ਪੁਆਇੰਟ ਇਹ ਸੀਗਾ ਕਿ ਜਿਹੜਾ ਕੋਈ ਵੀ ਆਰਮੀ ਐਕਸ਼ਨ ਲੈਣਾ ਹੈਗਾ ਉਹ ਆਪਾਂ ਠੰਡ ਦੇ ਵਿੱਚ ਲਈਏ, ਨਵੰਬਰ ਦਸੰਬਰ ਦੇ ਵਿੱਚ। ਉਸ ਟਾਈਮ ਤੇ ਇੱਕ ਤਾਂ ਜਿਹੜੀ ਹੈਗੀ ਆ ਬਾਰਿਸ਼ ਨਹੀਂ ਹੋਊਗੀ, ਦੂਸਰਾ ਜਿਹੜੇ ਆਪਣੇ ਚੀਨ ਦੇ ਰਾਹ ਹੈਗੇ ਆ, ਆਪਣੇ ਪਹਾੜੀ ਰਾਹ ਹੈਗੇ ਆ, ਸਨੋ ਆ ਚੁੱਕੀ ਹੋਊਗੀ ਨਾ, ਬਰਫ਼ ਪੈ ਚੁੱਕੀ ਹੋਊਗੀ। ਸੋ ਪੂਰੀ ਪਲੈਨਿੰਗ ਦੇ ਨਾਲ, ਜਿਹਦੇ ਵਿੱਚ ਡਿਪਲੋਮੇਸੀ ਦਾ ਰੋਲ ਸੀ, ਨਾਲ ਦੀ ਨਾਲ ਫਿਰ ਹਿੰਦੁਸਤਾਨ ਨੇ ਜਿਹੜੀ ਉਹ ਪਾਕਿਸਤਾਨ ਦੇ ਅੰਦਰ
ਜਿਹੜੀ ਖਾਨਾ ਜੰਗੀ ਚੱਲ ਰਹੀ ਸੀਗੀ ਈਸਟ ਪਾਕਿਸਤਾਨ ਦੇ ਵਿੱਚ, ਉਹਨੂੰ ਮੁਕਤੀ ਬੈਣੀ ਦੇ ਜ਼ਰੀਏ ਮਤਲਬ ਉਹਨਾਂ ਨੂੰ ਟ੍ਰੇਨ ਕੀਤਾ, ਉਹਨਾਂ ਦੀ ਇੱਕ ਜਿਹੜੀ ਸਰਕਾਰ ਬਣਵਾਈ। ਉੱਥੇ ਦੀ ਸਮਝ ਲਓ ਜਿਹੜੇ ਆਜ਼ਾਦੀ ਘੁਲਾਟੀਏ ਹੋ ਗਏ, ਹਾਂ, ਉਹ ਮੁਕਤੀ ਵਾਹਿਨੀ ਕਰਕੇ ਉਹਨੂੰ ਉਹਨੂੰ ਹਿੰਦੁਸਤਾਨ ਦੀ ਜਿਹੜੀ ਹੈਗੀ ਆਰਮੀ ਨੇ ਟ੍ਰੇਨ ਕੀਤਾ। ਸੋ ਉਹਦੇ ਵਿੱਚ ਜਿਹੜਾ ਹੈਗਾ, ਸੋ ਉਹ ਇੱਕ ਤਰ੍ਹਾਂ ਦੇ ਨਾਲ ਸਾਰਾ ਹੀ ਨੈਸ਼ਨਲ, ਫਿਰ ਹਿੰਦੁਸਤਾਨ ਦੀ ਜਨਤਾ ਨੂੰ ਕਨਵਿੰਸ ਕਰਨਾ, ਕਿਉਂਕਿ ਉਸ ਟਾਈਮ ਤੇ ਸਰਕਾਰ ਤੇ ਉਦੋਂ ਵੀ ਪ੍ਰੈਸ਼ਰ ਸੀਗਾ ਵੀ ਪਾਕਿਸਤਾਨ ਨੂੰ ਕਰੋ, ਉਦੋਂ ਵੀ ਇਹੀ ਸੀ ਇਹ ਸਾਰਾ ਕਰਕੇ ਵਿਖਾਓ ਹੈ, ਉਦੋਂ ਵੀ ਇਹ ਹੁੰਦਾ ਸੀ। ਬਿਲਕੁਲ ਡੈਫੀਨੇਟਲੀ ਇਹ ਤਾਂ ਮਾਹੌਲ ਬਣਦਾ ਹੀ ਹੈਗਾ। ਸੋ ਉਸ ਪ੍ਰੈਸ਼ਰ ਨੂੰ ਕਰਨਾ, ਪਬਲਿਕ ਨੂੰ ਕਨਵਿੰਸ ਕਰਨਾ, ਓਪੋਜੀਸ਼ਨ ਨੂੰ ਨਾਲ ਲੈਣਾ, ਦੁਨੀਆ ਨੂੰ ਕਨਵਿੰਸ ਕਰਨਾ, ਉਹ ਐਡਾ ਵੱਡਾ ਜਿਹੜਾ ਹੈਗਾ ਉਹ ਐਕਸ਼ਨ ਕਰਨਾ। ਤੇ ਉਹ ਜਿਹੜੀ ਲੜਾਈ ਚੱਲਦੀ ਉਸ ਟਾਈਮ ਦੇ ਉੱਪਰ ਅਮਰੀਕਾ ਨੇ ਇੱਥੋਂ ਤੱਕ ਧਮਕੀ ਦਿੱਤੀ ਸੀ ਕਿ ਅਸੀਂ ਲੜਾਈ ਦੇ ਵਿੱਚ ਆ ਜਾਾਂਗੇ, ਤੇ ਉਹਨਾਂ ਨੇ ਆਪਣਾ ਜੰਗੀ ਬੇੜਾ ਵੀ ਭੇਜਤਾ ਸੀ, 7th ਫਲੀਟ ਭੇਜਤੀ ਸੀ। ਸੋ ਉਹ ਸਾਰੀ ਪ੍ਰੋਵੋਕੇਸ਼ਨ ਦੇ ਬਾਵਜੂਦ ਵੀ ਜਿਹੜਾ ਹੈਗਾ ਹਿੰਦੁਸਤਾਨ ਇੱਕ ਵੱਡੀ ਜਿਹੜੀ ਹੈਗੀ ਇੱਕ ਮਿਲਟਰੀ ਸਫਲਤਾ ਹਾਸਲ ਕਰਨ, ਬਾਰਡਰ ਚੇਂਜ ਕਰਾਉਣ ਦੇ ਵਿੱਚ ਕਾਮਯਾਬ ਹੋ ਸਕਿਆ ਸੀਗਾ। ਸੋ ਇੱਕ ਤਰ੍ਹਾਂ ਦੀ ਉਹ ਸਪਸ਼ਟ ਤੌਰ ਤੇ ਆਪਾਂ ਇੰਡੀਆ ਦੀ ਆਪਾਂ ਜਿੱਤ ਜਿਹੜੀ ਹੈਗੀ ਕਹਿ ਸਕਦੇ ਹਰ ਮੁਹਾਇਨੇ ਦੇ ਉੱਪਰ। ਐਂਡ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਜਿਹੜਾ ਹੈਗਾ ਫੌਜ ਦਾ ਜਿਹੜਾ ਹੈਗਾ ਰੋਲ ਘਟ ਜਾਂਦਾ ਹੈਗਾ, ਫੌਜ ਬਹੁਤ ਜ਼ਿਆਦਾ ਬਦਨਾਮ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਹਿੰਦੁਸਤਾਨ ਦੀ ਇੱਕ ਤਰੀਕੇ ਨਾਲ ਸਬ ਕੰਟੀਨੈਂਟ ਦੇ ਵਿੱਚ ਇਹ ਜਿਹੜਾ ਆਪਣਾ ਹੈਗਾ ਇੰਡੀਅਨ ਸਬ ਕੰਟੀਨੈਂਟ ਦੇ ਵਿੱਚ ਸਰਦਾਰੀ ਕਾਇਮ ਹੋ ਜਾਂਦੀ ਹੈ। ਬਹੁਤ ਸਾਲਾਂ ਤੱਕ ਜਿਹੜਾ ਹੈਗਾ ਹਿੰਦੁਸਤਾਨ ਹੀ ਜਿਹੜਾ ਹੈਗਾ ਇੱਥੋਂ ਦਾ ਸਰਦਾਰ ਬਣ ਕੇ ਇੱਥੇ ਉੱਭਰਦਾ ਹੈਗਾ। ਹੁਣ ਜਿਹੜੀ ਸਿਚੁਏਸ਼ਨ ਜਿਹੜੀ ਹੈਗੀ ਹੈ ਉਸ ਤਰ੍ਹਾਂ ਦੀ ਨਹੀਂ ਹੈ। 2008 ਵਿੱਚ ਜਦੋਂ ਬੰਬੇ 'ਚ ਅਟੈਕ ਹੋਇਆ, ਮਨਮੋਹਨ ਸਿੰਘ ਪ੍ਰਧਾਨ ਮੰਤਰੀ ਨੇ ਕੋਈ ਵੱਡਾ ਐਕਸ਼ਨ ਨਹੀਂ ਲਿਆ। ਹਾਂ, ਆਰਮੀ ਜ਼ਰੂਰ ਲਾਈ ਸੀ ਪੰਜਾਬ ਵਿੱਚ, ਮੇਰੇ ਖਿਆਲ 5-5, 7-7 ਕਿਲੋਮੀਟਰ, 15 ਕਿਲੋਮੀਟਰ ਤੱਕ ਪਿੰਡ ਵੀ ਖਾਲੀ ਕਰਾਏ ਗਏ ਸੀ। 2009 ਵਿੱਚ ਇਲੈਕਸ਼ਨ ਹੁੰਦੀ ਹੈ ਤੇ ਮਨਮੋਹਨ ਸਿੰਘ ਉਸ ਨੂੰ ਜਿੱਤ ਜਾਂਦੇ ਨੇ। ਮਨਮੋਹਨ ਸਿੰਘ ਦੇ ਨਾਂ ਤੇ ਕਾਫੀ ਐਨਲਿਸਟ ਕਹਿੰਦੇ ਆ ਕਿ ਸੀਟਾਂ ਵੱਧ ਜਾਂਦੀਆਂ ਨੇ ਕਾਂਗਰਸ ਦੀਆਂ, ਕਿ ਲੱਗਦਾ ਹੈ ਕਿ ਜਨਤਾ ਬਸ ਓਕੇ ਕਿ ਠੀਕ ਹੈ ਯਾਰ, ਨਹੀਂ ਕੀਤਾ ਤਾਂ ਕੋਈ ਗੱਲ ਨਹੀਂ, ਜੋ ਇਹਨਾਂ ਨੇ ਕੀਤਾ ਉਹ ਠੀਕ ਹੈ। ਹੁਣ ਸਾਨੂੰ ਇਹ ਦੱਸਿਆ ਜਾ ਰਿਹਾ ਵੀ ਮਨਮੋਹਨ ਸਿੰਘ ਬਹੁਤ ਕਮਜ਼ੋਰ ਸੀ, ਉਹਨੇ ਉਦੋਂ ਤੋਪਾਂ ਨਹੀਂ ਚਲਾਈਆਂ, ਦੇਖੋ ਅਸੀਂ ਚਲਾਤੀਆਂ। ਅਰੇ ਆਪਾਂ ਹੁਣ ਜੇ ਇਹਨੂੰ ਆਪਾਂ ਹੁਣ ਕੰਪੈਰੀਜ਼ਨ ਕਰ ਲੈਂਦੇ ਹਾਂ, ਜੋ 65 ਦੀ ਆਪਾਂ ਗੱਲ ਕਰ ਰਹੇ ਸੀ ਕਿ 65 ਦੇ ਵਿੱਚ ਪਾਕਿਸਤਾਨ ਜਿਹੜਾ ਹੈਗਾ ਉਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਸੀਗਾ, ਇੱਕਦਮ ਉਹਦੀ ਇਕਨੋਮੀ ਡਰੇਲ ਹੁੰਦੀ ਹੈ ਲੜਾਈ ਦੇ ਕਰਕੇ। ਮਤਲਬ ਹਿੰਦੁਸਤਾਨ ਵੀ 2002-3 ਲਗਾਤਾਰ 2000 ਤੋਂ ਬਾਅਦ ਪਾਕਿਸਤਾਨ ਨਾਲ ਜਿਹੜੀ ਪੈਰਿਟੀ ਹੁੰਦੀ ਸੀਗੀ ਉਹ 2000 ਤੋਂ ਬਾਅਦ ਹੌਲੀ ਹੌਲੀ ਘਟਣ ਲੱਗ ਪਈ। ਹਿੰਦੁਸਤਾਨ ਦੀ ਇਕਨੋਮੀ ਜਿਹੜੀ ਹੈਗੀ ਉਹ ਤਾਂ ਜਾ ਰਹੀ ਸੀਗੀ। ਮਨਮੋਹਨ ਸਿੰਘ ਦਾ ਇੱਕ ਬੜਾ ਕਲੀਅਰ ਸੀਗਾ ਕਿ ਆਪਾਂ ਜਿਹੜਾ ਜੇ ਲੌਂਗ ਟਰਮ ਹਿੰਦੁਸਤਾਨ ਨੂੰ ਬਚਾ ਕੇ ਰੱਖਣਾ ਹੈਗਾ ਜਾਂ ਇਹਨੂੰ ਡਿਵੈਲਪ ਕਰਨਾ ਹੈਗਾ ਤਾਂ ਉਹਦੇ ਵਾਸਤੇ ਸ਼ਾਂਤੀ ਬਹੁਤ ਜ਼ਰੂਰੀ ਹੈਗੀ। ਮੈਨੂੰ ਲੱਗਦਾ ਕਿ ਉਸ ਟਾਈਮ ਦੇ ਵਿੱਚ ਉਸ ਸਰਕਾਰ ਦੇ ਵਿੱਚ ਇਹ ਵੀ ਇੱਕ ਧਾਰਨਾ ਬਣ ਚੁੱਕੀ ਸੀ, ਸਾਡਾ ਜਿਹੜਾ ਵੱਡਾ ਫਿਊਚਰ ਦਾ ਕੰਪੀਟੀਸ਼ਨ ਹੈਗਾ ਉਹ ਚਾਈਨਾ ਨਾਲ ਹੈਗਾ, ਪਾਕਿਸਤਾਨ ਨਾਲ। ਪਾਕਿਸਤਾਨ ਸਾਡੀ ਗੇਮ ਨਹੀਂ ਸੀ। ਸੋ ਪਾਕਿਸਤਾਨ ਨੂੰ ਉਹਨਾਂ ਨੇ ਇੰਨੀ ਪ੍ਰੋਵੋਕੇਸ਼ਨ ਦੇ ਬਾਵਜੂਦ ਵੀ ਪਾਕਿਸਤਾਨ ਨੂੰ ਉਸ ਟਾਈਮ ਤੇ ਜਿਹੜੀ ਡਿਪਲੋਮੇਸੀ ਨੂੰ ਯੂਜ਼ ਕੀਤਾ, ਜਿਸ ਤਰੀਕੇ ਦੇ ਨਾਲ ਇੰਡੀਆ ਨੇ ਇੰਨੀ ਪ੍ਰੋਵੋਕੇਸ਼ਨ ਤੋਂ ਬਾਅਦ ਵੀ ਮਿਲਟਰੀ ਆਪਸ਼ਨ ਨਹੀਂ ਯੂਜ਼ ਕੀਤਾ, ਉਹਦੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਤਾਰੀਫ ਹੋਈ। ਇੰਡੀਆ ਨੇ ਇੱਕ ਸਾਬਤ ਕਰ ਦਿੱਤਾ ਉਸ ਟਾਈਮ ਦੇ ਉੱਪਰ ਕਿ ਇਹ ਜਿਹੜਾ ਅਟੈਕ ਹੈਗਾ ਇਹ ਪਾਕਿਸਤਾਨ ਨੇ ਕਰਵਾਇਆ। ਪਾਕਿਸਤਾਨ ਵੱਲੋਂ ਜਿਵੇਂ ਕਸਾਬ ਵਗੈਰਾ ਉਹਨਾਂ ਬਾਰੇ ਕਲੀਅਰ ਹੋ ਚੁੱਕੇ ਸੀ ਤੇ ਉਹਨਾਂ ਨੇ ਉਸ ਟਾਈਮ ਦੇ ਉੱਪਰ ਜ਼ਿੰਮੇਵਾਰੀ ਵੀ ਲਈ। ਉਹ ਸਰਕਾਰ ਨੇ ਆਪਣੇ ਜਿਹੜੇ ਉਸ ਟਾਈਮ ਦੇ ਹੋਮ ਮਿਨਿਸਟਰ ਸੀਗੇ ਉਹਨਾਂ ਨੇ ਅਸਤੀਫਾ ਵੀ ਦਿੱਤਾ। ਫਿਰ ਉਹਨਾਂ ਨੇ ਜਿੰਨੇ ਵੀ ਉਸ ਟਾਈਮ ਦੇ ਜਿਹੜੇ ਸੀਗੇ ਜਿਨ੍ਹਾਂ ਨੇ ਅਟੈਕ ਕੀਤਾ ਸੀ ਉਹਨਾਂ ਨੂੰ ਸਾਰਿਆਂ ਨੂੰ ਖਤਮ ਕੀਤਾ ਜਾਂ ਉਹਨਾਂ ਨੂੰ ਮਤਲਬ ਬਾਈ ਲਾਅ ਅਸੀਂ ਵੱਡੇ ਆ, ਅਸੀਂ ਇੱਕ ਰਿਸਪੌਂਸੀਬਲ ਤਾਕਤ ਹੈਗੀ। ਉਸ ਦਾ ਮੈਨੂੰ ਲੱਗਦਾ ਕਿ ਫਾਇਦਾ ਜਿਹੜਾ ਹੋਇਆ ਕਿ ਹਿੰਦੁਸਤਾਨ ਜਿਵੇਂ ਅਮਰੀਕਾ ਖਾਸ ਕਰਕੇ ਓਬਾਮਾ ਦੇ ਟਾਈਮ ਤੇ ਆਪਾਂ ਦੇਖਦੇ ਕਿ ਉਹ ਬਹੁਤ ਨੇੜੇ ਹੋ ਜਾਂਦਾ ਤੇ ਉਸ ਤੋਂ ਬਾਅਦ ਅਮਰੀਕਾ ਜਿਹੜੀ ਉਹ ਇੰਡੀਆ ਦਾ ਨਾਲ ਜਿਹਨੂੰ ਆਪਾਂ ਕਹਿੰਦੇ ਆ ਕਿ ਉਹ ਹਾਈਫਨੇਸ਼ਨ ਸੀਗੀ ਉਹ ਟੁੱਟਣ ਲੱਗ ਪੈਂਦੀ ਹੈ। ਇੰਡੀਆ ਪਾਕਿਸਤਾਨ ਦੇ ਵਿੱਚ ਹਾਈਫਨ ਲਾ ਕੇ ਕਹਿੰਦੇ ਵੀ ਇੰਡੀਆ ਪਾਕਿਸਤਾਨ ਹੈ। ਉਸ ਤੋਂ ਬਾਅਦ ਐਫ ਪੈਕ ਤੁਸੀਂ ਵੇਖੋ ਵੀ ਅਫਗਾਨਿਸਤਾਨ ਪਾਕਿਸਤਾਨ ਦੇ ਨੇੜੇ ਜਿਹੜੇ ਇਕੱਠੇ ਕਰ ਰਹੇ। ਇੰਡੀਆ ਇਹਨਾਂ ਤੋਂ ਮੈਚੁਰ ਹੈ। ਸੋ ਜਿਵੇਂ ਜਿਵੇਂ ਕੰਟਰੀ ਤਾਕਤਵਰ ਹੋ ਜਾਂਦੇ, ਵੱਡੇ ਹੋ ਜਾਂਦੇ, ਉਹਨਾਂ ਕੋਲ ਬਹੁਤ ਸਾਰੇ, ਉਹਨਾਂ ਕੋਲ ਇਕਨੋਮਿਕ ਆਪਸ਼ਨ ਹੁੰਦੇ ਆ, ਉਹਨਾਂ ਦੇ ਕੋਲ ਡਿਪਲੋਮੈਟਿਕ ਆਪਸ਼ਨ ਹੁੰਦੇ ਆ, ਉਹਨਾਂ ਕੋਲ ਕੋਵਰਟ ਆਪਰੇਸ਼ਨ ਕਰਨ ਦੀ ਤਾਕਤ ਹੁੰਦੀ ਆ ਤੇ ਮਿਲਟਰੀ ਆਪਸ਼ਨ, ਬਹੁਤ ਸਾਰੇ ਆਪਸ਼ਨ ਹੁੰਦੇ ਆ। ਤੇ ਪਾਕਿਸਤਾਨ ਨੂੰ ਇਹ ਨਹੀਂ ਕਿ ਪਾਕਿਸਤਾਨ ਦਾ ਨੁਕਸਾਨ ਨਹੀਂ ਹੋਇਆ, ਪਾਕਿਸਤਾਨ ਦਾ ਨੁਕਸਾਨ ਹੋਇਆ। ਪਾਕਿਸਤਾਨ ਨੂੰ ਇੱਕ ਪੈਰੀਆ ਸਟੇਟ ਜਿਹੜੀ ਹੈਗੀ ਸਾਰੀ ਦੁਨੀਆ ਦੇ ਵਿੱਚ ਬਦਨਾਮ ਹੋ ਗਿਆ। ਪਾਕਿਸਤਾਨ ਦੀ ਉਸ ਤੋਂ ਬਾਅਦ ਇਕਨੋਮੀ ਲਗਾਤਾਰ ਥੱਲੇ ਜਿਹੜੀ ਹੈਗੀ ਜਾਣ ਲੱਗ ਪਈ ਹੈ ਤੇ ਅੱਜ ਜੇ ਹਿੰਦੁਸਤਾਨ ਪਾਕਿਸਤਾਨ ਨਾਲੋਂ 10 ਗੁਣਾ ਵੱਡਾ ਜਿਹੜਾ ਮੁਲਕ ਹੈਗਾ ਤੇ ਉਹ ਮੇਰੇ ਖਿਆਲ ਚ ਉਸ ਟਾਈਮ ਤੇ ਸੋ ਆਪਾਂ ਇਕਨੋਮਿਕਲੀ ਕੋਈ ਜੰਗ ਹੈ ਜਿਹੜੀ ਅਸੀਂ ਜਿੱਤ ਰਹੇ ਹਾਂ, ਉਹਦੇ ਜਿੱਤਣ ਵਿੱਚ ਬੰਬ ਨਾ ਚਲਾਏ ਹੋਣ ਮਨਮੋਹਨ ਸਿੰਘ ਦਾ ਜਾਂ ਹੋਰ ਸਰਕਾਰਾਂ ਦਾ ਜਾਂ ਈਵਨ ਵਾਜਪਾਈ ਦਾ, ਕੋਈ ਲੌਂਗ ਟਰਮ ਵੀ ਕੋਈ ਵਿਜ਼ਨ ਹੋਏਗਾ ਕਿ ਇਹੀ ਵੇਖਣਾ ਚਾਹੀਦਾ ਹੈ ਕਿ ਉਹ ਕਮਜ਼ੋਰ ਸੀ, ਅਸੀਂ ਤਾਕਤ ਨਹੀਂ। ਮੈਨੂੰ ਇਹ ਲੱਗਦਾ ਲੌਂਗ ਟਰਮ ਵਿਜ਼ਨ ਸੀ, ਬੜਾ ਕਲੀਅਰ ਸੀ। ਤੁਸੀਂ ਸ਼ਾਇਦ ਉਸ ਤੋਂ ਥੋੜਾ ਜਿਹਾ ਹੋਰ ਪਿੱਛੇ ਚਲੇ ਜਾਓ, ਜਦੋਂ ਹਿੰਦੁਸਤਾਨ ਨੇ ਨਿਊਕਲੀਅਰ ਧਮਾਕੇ ਕੀਤੇ ਸੀ 70s ਦੇ ਵਿੱਚ, ਨਹੀਂ ਜਦੋਂ ਆਪਾਂ 98 ਦੇ ਪੋਖਰਨ ਵਾਲੇ 98 ਦੇ ਵਿੱਚ, ਉਸ ਟਾਈਮ ਤੇ ਇੱਕ ਬੜੀ ਜਾਰਜ ਫਰਨਾਂਡez ਹੁੰਦੇ ਸੀ ਉਹਨਾਂ ਦੇ ਡਿਫੈਂਸ ਮਿਨਿਸਟਰ, ਉਹਨਾਂ ਦੀ ਇੱਕ ਸਟੇਟਮੈਂਟ ਆਈ ਸੀ, ਉਹਦਾ ਬਹੁਤ ਰੌਲਾ ਪਿਆ ਸੀ। ਉਹ ਕਹਿੰਦੇ ਸੀ ਵੀ ਜਿਹੜੇ ਅਸੀਂ ਪਰਮਾਣੂ ਧਮਾਕੇ ਕੀਤੇ ਇਹ ਪਾਕਿਸਤਾਨ ਵਾਸਤੇ ਨਹੀਂ ਕੀਤੇ, ਚਾਈਨਾ ਵਾਸਤੇ ਕੀਤੇ। ਐਂਡ ਚਾਈਨਾ ਦਾ ਮੁਕਾਬਲਾ ਹਿੰਦੁਸਤਾਨ ਨੂੰ ਉਦੋਂ ਵੀ ਪਤਾ ਸੀ
ਕਿ ਅਸੀਂ ਅਜੇ ਨਹੀਂ ਕਰ ਸਕਦੇ, ਸਾਨੂੰ ਬਹੁਤ ਜ਼ਿਆਦਾ ਇਕਨੋਮਿਕ ਸਟਰੈਂਥ ਚਾਹੀਦੀ ਹੈ, ਸਾਨੂੰ ਬਹੁਤ ਜ਼ਿਆਦਾ ਤਾਕਤ ਚਾਹੀਦੀ ਹੈ, ਐਂਡ ਤੁਹਾਡੀ ਇਕਨੋਮੀ ਉਦੋਂ ਹੀ ਚੱਲ ਸਕਦੀ ਜਦੋਂ ਤੁਹਾਡਾ ਲੌਂਗ ਟਰਮ ਪੀਸ ਹੋਊਗਾ। ਸੋ ਮੈਨੂੰ ਲੱਗਦਾ ਕਿ ਉਹ ਸਰਕਾਰਾਂ ਜਿਹੜੀਆਂ, ਚਾਹੇ ਉਹ ਕੰਟੀਨਿਊਏਸ਼ਨ ਦੇ ਵਿੱਚ, ਉਹ ਲੌਂਗ ਟਰਮ ਪਾਲਿਸੀ ਦੇ ਵਿੱਚ ਉਹ ਚੱਲ ਰਹੀਆਂ ਸੀਗੀਆਂ, ਤੇ ਉਹਨਾਂ ਹਿੰਦੁਸਤਾਨ ਕਦੇ ਵੀ ਨਹੀਂ ਚਾਹੁੰਦਾ ਕਿ ਟੂ ਫਰੰਟ ਵਾਰ ਹੋਵੇ, ਕਿ ਇੱਕ ਪਾਸੇ ਚਾਈਨਾ ਦਾ ਕਰੇ ਜਾਂ ਇੱਕ ਪਾਸੇ ਪਾਕਿਸਤਾਨ, ਦੋਨੇ ਇਕੱਠੇ ਅਟੈਕ ਕਰਨ। ਅੱਜ ਤੱਕ ਟੂ ਫਰੰਟ ਵਾਰ ਕੋਈ ਵੱਡੀ ਤੋਂ ਵੱਡੀ ਤਾਕਤ ਨਹੀਂ ਜਿੱਤ ਸਕੀ। ਵੱਡੀ ਮੈਨੂੰ ਪ੍ਰੋਬਲਮ ਇਹ ਲੱਗ ਰਹੀ ਹੈਗੀ ਕਿ ਇਸ ਲੜਾਈ ਦੇ ਦੌਰਾਨ ਜਿਵੇਂ ਚਾਈਨਾ ਪਾਕਿਸਤਾਨ ਦੀ ਪਿੱਠ ਤੇ ਆ ਕੇ ਖੜ ਗਿਆ, ਉਹਦੇ ਨਾਲ ਕਿਤੇ ਆਪਾਂ ਮਤਲਬ ਉਸ ਚੀਜ਼ 'ਚ ਫਸ ਨਾ ਜਾਈਏ ਕਿ ਚਾਈਨਾ ਤੇ ਪਾਕਿਸਤਾਨ ਜਿਹੜੇ ਹੈਗੇ ਆ ਉਹ ਇਕੱਠੇ ਹੋ ਗਏ। ਕਿਉਂਕਿ ਹੁਣ ਜਿਸ ਤਰੀਕੇ ਦੇ ਨਾਲ ਚੱਲ ਰਿਹਾ ਪਾਕਿਸਤਾਨ ਚੱਲ ਰਿਹਾ ਹੈਗਾ, ਸਾਰੇ ਹਥਿਆਰ ਜਿਹੜੇ ਹੈਗੇ ਆ, ਪਹਿਲਾਂ ਉਹ ਵੈਸਟਰਨ ਲੌਬੀ 'ਚ ਹੀ ਹੁੰਦਾ ਸੀਗਾ, ਹੁਣ ਉਹਦੇ ਸਾਰੇ ਹਥਿਆਰ ਪਾਕਿਸਤਾਨ ਤੋਂ ਆ ਰਹੇ, ਚਾਈਨਾ ਤੋਂ ਆ ਰਹੇ। ਸੋ ਕਿਸੇ ਨਾ ਕਿਸੇ ਤਰੀਕੇ ਨਾਲ ਮੇਰੇ ਖਿਆਲ 'ਚ ਜਿਹੜੀ ਪੁਰਾਣੀਆਂ ਸਰਕਾਰਾਂ ਸੀਗੀਆਂ ਉਹਨਾਂ ਦੀ ਪਾਲਿਸੀ ਇਹ ਸੀ ਕਿ ਪਾਕਿਸਤਾਨ ਨਾਲ ਸੰਬੰਧ ਸੁਧਾਰੇ ਜਾਣ ਕਿਸੇ ਢੰਗ ਨਾਲ, ਤੇ ਚਾਈਨਾ ਕਿਉਂਕਿ ਸਾਡਾ ਹੀ ਚਾਈਨਾ ਨੂੰ ਫੇਸ ਕਰਨਾ। ਪ੍ਰੋਬਲਮ ਵੱਡੀ ਹੈ ਕਿ ਇਹ ਸਰਕਾਰ ਜਿਹੜੀ ਹੈ ਕਿ ਆਈਡੀਓਲੋਜੀਕਲੀ ਜਿਹੜੀ ਹੈਗੀ ਆ ਉਹ ਇੰਨੀ ਜ਼ਿਆਦਾ ਇੱਕ ਧਰਮ ਦੇ ਖਿਲਾਫ ਹੈ, ਉਸ ਧਰਮ ਨੂੰ ਜਿਹੜਾ ਹੈਗਾ ਮੁਲਕ ਨਾਲ ਇਕੁਏਟ ਕਰਦੀ ਹੈ। ਮੈਂ ਇੱਕ ਥੋੜੀ ਜਿਹੀ ਪੋਲੀਟੀਕਲ ਗੱਲ ਵਾਲਾ ਆਪਾਂ ਚੱਲਦੇ ਹਾਂ। 1999 ਵਿੱਚ ਵੀ ਵਾਜਪੇਈ ਸੀ, ਉਸ ਤੋਂ ਬਾਅਦ 98 ਚ ਤੁਸੀਂ ਗਏ ਸੀ ਕਿ 98 ਵਿੱਚ ਅਸੀਂ ਜਿਹੜਾ ਪੋਖਰਨ ਕੀਤਾ, ਉਸ ਤੋਂ ਪਹਿਲਾਂ 17 ਵਿੱਚ ਅਸੀਂ ਇੰਦਰਾ ਗਾਂਧੀ ਦੇ ਟਾਈਮ ਵੀ ਪੋਖਰਨ ਵਿੱਚ ਪਰਮਾਣੂ ਟੈਸਟ ਕੀਤਾ। 99 ਵਿੱਚ ਜੋ ਹੋਇਆ ਕਿ ਕਾਰਗਿਲ ਵਿੱਚ ਆ ਕੇ ਪਾਕਿਸਤਾਨ ਆਰਮੀ ਬਹਿ ਗਈ, ਨਵਾਜ਼ ਸ਼ਰੀਫ ਨੂੰ ਵੀ ਨਹੀਂ ਪਤਾ ਸੀ, ਉਹ ਪ੍ਰਧਾਨ ਮੰਤਰੀ ਸੀ, ਜਨਰਲ ਮੁਸ਼ਰਫ ਉਸ ਵੇਲੇ ਆਰਮੀ ਚੀਫ ਸੀ, ਉਹਨਾਂ ਨੂੰ ਵੀ ਨਹੀਂ ਦੱਸਿਆ ਤੇ ਆ ਕੇ ਉੱਥੇ ਆਰਮੀ ਬਿਠਾ ਲਈ। 99 ਵਿੱਚ ਉਸ ਤੋਂ ਪਹਿਲਾਂ ਕੁਝ ਦੇਰ ਪਹਿਲਾਂ ਕੁਝ ਪੀਸ ਟਾਕਸ ਵੀ ਹੋਈਆਂ ਸੀ, ਬੱਸ ਵੀ ਗਈ ਸੀ ਇੱਧਰੋਂ, ਉਹਦੇ ਦੇਵਾਨੰਦ ਵਰਗੇ ਲੋਕ ਵੀ ਗਏ ਸੀ, ਬਹੁਤ ਉਹਦੇ ਚ ਪੰਜਾਬੀਪਣਾ ਵੀ ਬਹੁਤ ਸੀ ਉਸ ਵੇਲੇ, ਪੰਜਾਬ ਤੇ ਵੀ ਆਪਾਂ ਆਵਾਂਗੇ। ਵਾਜਪੇਈ ਨੇ ਫਿਰ ਇਹੋ ਜਿਹਾ ਕੀ ਕੀਤਾ ਵੀ ਵਾਜਪੇਈ ਵੀ ਕਮਜ਼ੋਰ ਸੀ ਮੋਦੀ ਨਾਲੋਂ ਕਿ ਤਕੜੇ ਸੀ ਇਸ ਮਾਮਲੇ 'ਚ? ਕਿਉਂਕਿ ਮੈਨੂੰ ਇਹ ਸੁਣਨ 'ਚ ਆ ਰਿਹਾ ਰੋਜ਼, ਮੈਂ ਰੋਜ਼ ਹੀ ਚੈਨਲ ਵੇਖਾਂ ਤਾਂ ਭਾਰਤ ਇਸ ਤੋਂ ਤਾਕਤਵਰ ਕਦੇ ਨਹੀਂ ਸੀ। ਇਹ ਵਾਜਪੇਈ ਲਈ ਵੀ ਲਾਗੂ ਹੁੰਦਾ ਕਿ ਸਿਰਫ ਇੰਦਰਾ ਗਾਂਧੀ ਤੇ ਨਹਿਰੂ ਹੀ ਕਮਜ਼ੋਰ ਸੀਗੇ? ਜਿਹੜੇ ਵਾਜਪਾਈ ਬਹੁਤ ਜਿਹੜੇ ਹੈਗੇ ਤਾਕਤਵਰ ਪ੍ਰਾਈਮ ਮਿਨਿਸਟਰ ਸੀਗੇ ਉਸ ਟਾਈਮ ਦੇ ਉੱਪਰ, ਜਿਹੜਾ ਨਿਊਕਲੀਅਰ ਰੂਬੀਕੌਨ ਨੂੰ ਪਾਰ ਕਰਨਾ ਇੱਕ ਵੱਡੀ ਗੱਲ ਸੀਗੀ, ਡਿਕਲੇਅਰਡ ਨਿਊਕਲੀਅਰ ਪਾਵਰ ਬਣਨਾ ਉਸ ਟਾਈਮ ਤੇ, ਜਦੋਂ ਕਿ ਹਿੰਦੁਸਤਾਨ ਅਜੇ NPT ਵਗੈਰਾ ਬਹੁਤ ਉਸ ਟਾਈਮ ਤੇ ਪ੍ਰੋਬਲਮਸ ਬਹੁਤ ਹੁੰਦੀਆਂ ਸੀਗੀਆਂ। ਜੇ ਤੁਸੀਂ ਐਟਮੀ ਧਮਾਕਾ ਕਰਦੇ ਹੁੰਦੇ ਤਾਂ ਇੱਕ ਤਰੀਕੇ ਨਾਲ ਇੰਟਰਨੈਸ਼ਨਲ ਪੈਰੀਆ ਬਣ ਜਾਂਦੇ, ਤੁਹਾਡੇ ਤੇ ਬਹੁਤ ਤਰ੍ਹਾਂ ਦੀਆਂ ਸੈਂਕਸ਼ਨਾਂ ਲੱਗ ਜਾਂਦੀਆਂ। ਉਸ ਪ੍ਰੈਸ਼ਰ ਨੂੰ ਜਿਹੜਾ ਹੈਗਾ ਨਾ ਮੰਨਦੇ ਹੋਏ ਜਿਹੜਾ ਪਰਮਾਣੂ ਧਮਾਕੇ ਕਰਨੇ, ਉਹ ਉਸ ਟਾਈਮ ਤੇ ਵੱਡੀ ਗੱਲ ਸੀਗੀ, ਜਿਹਦੇ ਨਾਲ ਮੇਰੇ ਖਿਆਲ ਨੈਸ਼ਨਲ ਸਿਕਿਉਰਿਟੀ, ਕਿਉਂਕਿ ਲੌਂਗ ਟਰਮ ਦੇ ਐਡਵਾਂਟੇਜ ਨਾਲ, ਜਿਵੇਂ ਉਹ ਚਾਈਨਾ ਦੀ ਗੱਲ ਕਰ ਰਹੇ ਉਹ ਇੱਕ ਵੱਡੀ ਗੱਲ ਸੀਗੀ ਹੈਗੀ। ਤੇ ਉਸ ਤੋਂ ਬਾਵਜੂਦ ਵੀ, ਇੰਨੀ ਪ੍ਰੋਵੋਕੇਸ਼ਨ ਦੇ ਬਾਵਜੂਦ, ਆਪਾਂ 99 ਦੇ ਵਿੱਚ ਵੇਖਦੇ ਹਾਂ ਜਿਸ ਸਬਰ ਦੇ ਨਾਲ ਉਹਨਾਂ ਨੇ ਕਾਰਗਿਲ ਦੀ ਲੜਾਈ ਦੇ ਵਿੱਚ ਜਿਹੜੀ ਹੈਗੀ ਆ ਪਾਕਿਸਤਾਨ ਨੂੰ ਇੱਕ ਤਰੀਕੇ ਨਾਲ ਰਿਸਪੌਂਸਿਬਲ ਜਵਾਬ ਦਿੱਤਾ। ਜਿਸ ਤਰੀਕੇ ਦੇ ਨਾਲ ਨਰੇਟਿਵ ਉਸ ਟਾਈਮ ਤੇ ਵੀ ਬੁਣਿਆ ਗਿਆ, ਜਿਸ ਤਰੀਕੇ ਦੇ ਨਾਲ ਸ਼ੋਅ ਕੀਤਾ ਗਿਆ ਕਿ ਪਾਕਿਸਤਾਨ ਦੀ ਫੌਜ ਇੱਕ ਨਿਊਕਲੀਅਰ ਪਾਵਰ ਕੰਟਰੀ ਕਿੰਨੀ ਰਿਸਪੌਂਸਿਬਲ ਬਿਹੇਵੀਅਰ ਜਿਹੜਾ ਹੈਗਾ ਉਹ ਬਿਨਾਂ ਗੱਲ ਤੋਂ ਹੈਗੀ ਲੜਾਈ ਛਿੜ ਰਹੀ ਹੈਗੀ ਹੈ, ਤੇ ਅਸੀਂ ਸਿਰਫ ਬਾਰਡਰ ਕ੍ਰੋਸ ਨਹੀਂ ਕਰਾਂਗੇ, ਸਿਰਫ ਉਹਨਾਂ ਨੂੰ ਉਹ ਜਿਹੜੀ ਲਾਈਨ ਆਫ ਕੰਟਰੋਲ ਤੋਂ ਪਰਾਂ ਹੀ ਜਿਹੜਾ ਹੈਗਾ ਉਹਨੂੰ ਦੱਸਾਂਗੇ ਐਜ਼ ਰਿਸਪੌਂਸਿਬਲ ਪਾਰਟੀ। ਹੁਣ ਤੱਕ ਆਪਾਂ ਪ੍ਰੋਫੈਸਰ ਸਾਹਿਬ ਇਹ ਗੱਲਾਂ ਕੀਤੀਆਂ ਵੀ ਕਿਹੜੀ ਵਾਰ ਹੋਈ, ਕਿਹਨੇ ਜਿੱਤਿਆ ਕਿਹਨੇ ਹਾਰਿਆ, ਜਾਂ ਜਿਵੇਂ ਮੇਰੇ ਇੱਕ ਨੇੜੇ ਦੇ ਰਿਸ਼ਤੇਦਾਰ ਨੇ ਫੌਜੀ ਨੇ, ਉਹਨਾਂ ਕੋਲ ਹੀ ਬੱਚੇ ਹੁੰਦੇ ਸੀ ਤਾਂ ਜਾਂਦੇ ਸੀ ਪੁੱਛਣ ਵੀ ਅੰਕਲ 65 ਵਿੱਚ ਆਪਾਂ ਕਿੰਨਾ ਕੁ ਜਿੱਤੇ, 71 ਚ ਆਪਾਂ ਕਿੰਨਾ ਕੁ ਜਿੱਤੇ? ਉਹ ਕਹਿੰਦੇ ਬੇਟਾ ਜੰਗ ਚ ਕੋਈ ਨਹੀਂ ਜਿੱਤਦਾ ਹੁੰਦਾ। ਸਾਨੂੰ ਲੱਗਦਾ ਹੁੰਦਾ ਸੀ ਬੜੇ ਬੋਰਿੰਗ ਅੰਕਲ ਨੇ, ਦੱਸਦੇ ਹੀ ਨਹੀਂ। ਉਹਨਾਂ ਤੇ ਮੋਦੀ ਚ ਸ਼ਾਇਦ ਕੁਝ ਸਿਮਿਲੈਰਿਟੀ ਆ, ਕਿਉਂਕਿ ਮੋਦੀ ਜੀ ਨੂੰ ਸਿਰਫ ਇਹ ਕਹਿ ਦੇਣਾ ਵੀ ਉਹ ਲਗਾਤਾਰ ਫੌਜੀ ਤਾਕਤ ਦੇ ਥਰੂ ਹੀ ਕੰਮ ਕਰਦੇ ਆ, ਇਹ ਝੂਠ ਹੈ। ਕਿਉਂਕਿ ਉਹਨਾਂ ਨੇ ਵੀ ਸ਼ੁਰੂ ਤੋਂ ਇੱਥੋਂ ਹੀ ਕੀਤਾ ਸੀ ਨਾ ਵੀ ਨਵਾਜ਼ ਸ਼ਰੀਫ ਨੂੰ ਜਾ ਕੇ ਮਿਲਦੇ ਆ, ਨਵਾਜ਼ ਸ਼ਰੀਫ ਨੂੰ ਆਪਦੀ ਸਹੁੰ ਚੁੱਕ ਤੇ ਬੁਲਾਵਾਂਗੇ, ਗੱਲ ਕਰਾਂਗੇ ਤਾਂ ਇੰਡੀਆ ਪਾਕਿਸਤਾਨ ਦਾ ਸੋਲੂਸ਼ਨ ਹੋਊਗਾ। ਮੋਦੀ ਜੀ ਇਸ ਗੱਲ ਨੂੰ ਮੰਨਦੇ ਨੇ। ਅਰਸ਼, ਮੈਨੂੰ ਲੱਗਦਾ ਇੱਕ ਤਾਂ ਜਿਹੜਾ ਮੋਦੀ ਸਾਹਿਬ ਨੇ ਇੱਕ ਜਿਹੜੀ ਆਪਦੀ ਇੱਕ ਇਮੇਜ ਬਣਾ ਲਈ ਹੈਗੀ ਆ, ਜਾਂ ਜਿਹੜੀ ਵੀ ਇਮੇਜ ਬਣਾ ਦਿੱਤੀ ਗਈ ਆ, 56 ਇੰਚੀ ਕਾ ਸੀਨਾ, घर में घुस के मारूंगा, ਮੋਦੀ ਦਾ ਵੀ ਪਿੱਛੇ ਨਹੀਂ ਹੁੰਦਾ, ਜਿਹੜੀ ਇਸ ਤਰ੍ਹਾਂ ਦੀ ਇਮੇਜ ਆ ਉਹ ਮੇਰੇ ਖਿਆਲ ਚ ਉਸ ਆਪਦੀ ਇਮੇਜ ਦੇ ਪ੍ਰਿਜ਼ਨਰ ਹੋ ਗਏ ਆ ਕਾਫੀ ਹੱਦ ਤੱਕ। ਹੁਣ ਉਹਨਾਂ ਨੂੰ ਮਤਲਬ ਜਦੋਂ ਵੀ ਕੋਈ ਵੀ ਗੱਲ ਕੰਪਰੋਮਾਈਜ਼ ਦੀ ਹੁੰਦੀ ਹੈ ਜਾਂ ਉਸ ਤਰ੍ਹਾਂ ਦੀ ਲੱਗਦੀ ਹੈਗੀ ਆ, ਤਾਂ ਉਹਨਾਂ ਨੂੰ ਐ ਲੱਗਦਾ ਕਿ ਮੇਰਾ ਜਿਹੜਾ ਸਾਰਾ ਜਿਹੜਾ ਇੱਕ ਬਣਿਆ ਹੋਇਆ ਆਈਕੋਨੋਗ੍ਰਾਫੀ ਬਣੀ ਹੋਈ ਹੈ ਮੇਰੀ, ਜਾਂ ਮੇਰਾ ਭਰਮ ਬਣਿਆ ਹੋਇਆ, ਜਾਂ ਮੇਰਾ ਜਿਹੜੀ ਮੇਰੀ ਇਲੂਜਨ ਬਣੀ ਹੋਈ ਹੈ, ਜਾਂ ਜੋ ਮੇਰਾ ਆਈਕਨ ਬਣਿਆ ਹੋਇਆ ਹੈਗਾ ਉਹ ਟੁੱਟ ਜੂਗਾ। ਸੋ ਇਹ ਇੱਕ ਵੱਡੀ ਪ੍ਰੋਬਲਮ ਹੋ ਜਾਂਦੀ ਹੈ ਕਿ ਜਦੋਂ ਇੱਕ ਲੀਡਰ ਸਿਰਫ ਇੱਕ ਹੀ ਤਰ੍ਹਾਂ ਦੀ ਉਹਦੀ ਇੱਕ ਲਗਾਤਾਰ ਉਹਦੀ ਡੁੱਗੀ ਵਜਾਈ ਜਾਵੇ। ਹਮੇਸ਼ਾ ਜਿਹੜੀ ਪੋਲਿਟਿਕਸ ਹੈਗੀ ਆ, ਪੋਲਿਟਿਕਸ ਦੇ ਵਿੱਚ ਇਹ ਬਹੁਤ ਸਾਰੇ ਤਰੀਕੇ ਹੁੰਦੇ ਆ, ਕਦੇ ਲੜਨਾ ਵੀ ਪੈਂਦਾ, ਕੰਪਰੋਮਾਈਜ਼ ਵੀ ਕਰਨਾ ਪੈਂਦਾ, ਅਲਾਇੰਸ ਵੀ ਕਰਨਾ, ਕਿਉਂਕਿ ਕਿਸੇ ਕੋਲੇ ਵੀ ਟੋਟਲ ਪਾਵਰ ਨਹੀਂ ਹੁੰਦੀ। ਈਵਨ ਆਪਾਂ ਇਹ ਵੀ ਮੰਨ ਕੇ ਵੇਲੀਏ ਚਲੋ ਮੂੰਹ ਤੋਂ ਆਪਾਂ ਘਰੇ ਚੱਲੀਏ, ਆਪਾਂ ਬਾਅਦ ਦੀ ਤਾਂ ਗੱਲ ਨਾ ਹੀ ਕਰੀਏ, ਈਵਨ ਇੰਡੀਆ ਦੇ ਵਿੱਚ ਵੀ ਮੋਦੀ ਜੀ ਕੋਲੇ ਟੋਟਲ ਪਾਵਰ ਨਹੀਂ ਹੈਗੀ। ਅੱਛਾ, ਬਹੁਤ ਵਾਰ ਉਹਨਾਂ ਨੂੰ ਬੈਕਫਾਇਰ ਕਰਨਾ ਪਿਆ। ਕਿਸਾਨ ਅੰਦੋਲਨ ਤੁਹਾਡੇ ਸਾਹਮਣੇ ਆਊਟਸਟੈਂਡਿੰਗ ਐਗਜ਼ਾਮਪਲ ਹੈਗਾ, ਕਾਸਟ ਸੈਂਸਸ ਦੀ ਗੱਲ ਹੈਗੀ ਆ, ਉਹ ਆਪਦੀਆਂ ਪੋਜੀਸ਼ਨਾਂ ਤੋਂ ਹਟਣਾ ਪਿਆ ਉਹਨਾਂ ਨੂੰ,
ਕੰਪਰੋਮਾਈਜ਼ ਕਰਨਾ ਪਿਆ ਤੇ ਆਪ ਨੂੰ ਚੇਂਜ ਕਰਨਾ ਪਿਆ ਐਂਡ ਲਗਾਤਾਰ ਉਹ ਕਰ ਰਹੇ ਹੈਗੇ, ਜਨਤਾ ਦੀ ਚਾਹਤ ਦੇ ਮੁਤਾਬਕ ਉਹ ਕਰਨਾ ਪੈਂਦਾ। ਤੇ ਜੰਗ ਵੀ ਉਹ ਜਨਤਾ ਦੀ ਚਾਹਤ ਦੇ ਮੁਤਾਬਕ ਹੀ ਕਰ ਰਹੇ। ਦੂਜੀ ਵੱਡੀ ਪ੍ਰੋਬਲਮ ਇਹ ਹੋ ਜਾਂਦੀ ਹੈ ਕਿ ਘਰੇ ਤਾਂ ਫਿਰ ਵੀ ਤੁਸੀਂ ਆਪਦਾ ਵਿਲ ਜਿਹੜੀ ਆਪਦੀ ਗੱਲਬਾਤ ਕਿਸੇ ਤਰੀਕੇ ਦੇ ਨਾਲ ਲੋਕਾਂ ਨੂੰ ਮਨਾ ਸਕਦੇ ਹੋ, ਧੱਕਾ ਵੀ ਕਰ ਸਕਦੇ ਹੈਗੇ ਆ, ਤੁਹਾਡੇ ਕੋਲੇ ਪਾਵਰ ਹੈਗੀ ਆ, ਤੁਸੀਂ ਮੀਡੀਆ ਨੂੰ ਮੈਨੀਪੂਲੇਟ ਕਰ ਸਕਦੇ ਹੋ। ਪਰ ਜਿਵੇਂ ਤੁਸੀਂ ਆਪਦੇ ਹੱਦਾਂ ਤੋਂ ਬਾਹਰ ਜਾਂਦੇ ਹੋ, ਉੱਥੇ ਤਾਂ ਇੰਟਰਨੈਸ਼ਨਲ ਜਿਹੜਾ ਸਿਸਟਮ ਆ, ਉਹਦੇ ਕੋਲੇ ਜਿਹੜੇ ਕੋਲੇ ਜਿੰਨੀ ਪਾਵਰ ਹੈਗੀ ਉਸ ਹਿਸਾਬ ਨਾਲ ਚੱਲਣਾ, ਉੱਥੇ ਜਿੰਨੀ ਤੁਹਾਡੀ ਪਾਵਰ ਹੈਗੀ ਆ ਉਨੀ ਹੀ ਦਿਖਣੀ ਹੈ। ਐਂਡ ਖਾਸ ਕਰਕੇ ਅਨਫੋਰਚੂਨੇਟਲੀ ਹੁੰਦਾ ਕਿ ਕ੍ਰਾਈਸਿਸ ਸਿਚੁਏਸ਼ਨ ਜਦੋਂ ਇਸ ਤਰ੍ਹਾਂ ਦਾ ਕ੍ਰਾਈਸਿਸ ਹੁੰਦਾ ਕਿ ਤੁਹਾਡੀ ਰੀਅਲ ਪਾਵਰ ਕਿੰਨੀ ਹੈ। ਹੁਣ ਜਦੋਂ ਆਪਾਂ ਦੇਖਦੇ ਹਾਂ ਤੇ IMF ਜਿਹੜਾ ਬਿਲਕੁਲ ਆਪਾਂ ਦੇਖਿਆ ਕਿ ਪਾਕਿਸਤਾਨ ਜਿਹੜਾ ਹੈਗਾ ਉਹਨੂੰ ਕਰਜ਼ਾ ਜਿਹੜਾ ਹੈਗਾ ਉਹ ਦੇਣ ਦੇ ਵਿੱਚ ਸਾਰੇ ਹੀ ਕੰਟਰੀ ਉਹਦੇ ਨਾਲ ਸੀ, ਇਕੱਲਾ ਇੰਡੀਆ ਹੀ ਅਬਸਟੇਨ ਕੀਤਾ। ਇੰਟਰਨੈਸ਼ਨਲ ਮੋਨਿਟਰੀ ਫੰਡ ਇਹਨੇ ਪਾਕਿਸਤਾਨ ਨੂੰ ਪੈਸੇ ਦਿੱਤੇ ਲੇਟੈਸਟ, ਹੈ ਨਾ? ਬਿਲਕੁਲ। ਬਟ ਇੰਡੀਆ ਫਿਰ IMF ਚ ਕਿਉਂ ਕੁਝ ਨਹੀਂ ਕਰ ਸਕਿਆ, ਰੋਕ ਕਿਉਂ ਨਹੀਂ ਸਕਿਆ? ਤੁਹਾਡਾ ਜਿਹੜਾ ਰਿਪਰੈਜ਼ੈਂਟੇਟਿਵ ਹੈਗਾ ਜਾਂ ਜਿਹੜੀ ਤੁਹਾਡਾ ਥੋੜਾ ਸਾਰਾ ਸਿਸਟਮ ਹੈਗਾ, ਉਹਦਾ ਕੰਮ ਹੈਗਾ ਕਿ ਉੱਥੇ ਜਾ ਕੇ ਲੌਬਿੰਗ ਕਰੋ ਐਂਡ ਛੋਟੇ ਜਿਹੇ ਦੋਸਤ IMF ਦੇ ਵਿੱਚ ਸਾਰਾ ਵੈਸਟ ਤੁਹਾਡੇ ਨਾਲ ਆ, ਅਮਰੀਕਾ ਤੁਹਾਡੇ ਨਾਲ ਆ, ਉੱਥੇ ਲੌਬਿੰਗ ਕਰਕੇ ਤੇ ਉਹਦਾ ਕਰਜ਼ਾ ਰੋਕਿਆ ਜਾਵੇ, ਜਦੋਂ ਕਿ ਉਹ ਕਰਜ਼ਾ ਸਾਰਿਆਂ ਨੂੰ ਪਤਾ ਕਿ ਉਹ ਕਰਜ਼ਾ ਜਿਹੜਾ ਹੈਗਾ ਉਹ ਲੜਾਈ ਵਾਸਤੇ ਯੂਜ਼ ਕੀਤਾ ਜਾਣਾ। ਪਰ ਜਿਹੜੀਆਂ ਪਿੱਛੇ ਜੇ ਖਬਰਾਂ ਆ ਰਹੀਆਂ ਹੈਗੀਆਂ ਕੁਝ ਕਿ ਜਿਹੜਾ ਰਿਪਰੈਜ਼ੈਂਟੇਟਿਵ IMF ਦੇ ਵਿੱਚ ਭਾਰਤ ਨੇ ਭੇਜਿਆ ਹੈਗਾ ਉਹ ਸਾ ਮਿਸਟਰ ਸੁਬਰਾਮਨੀਅਮ ਜਾ ਰਿਹਾ, ਉਹ ਤਾਂ ਆਪ ਸਕੈਂਡਲ ਦੇ ਵਿੱਚ ਫਸੇ ਹੋਏ ਆ। ਐਂਡ ਮੈਨੂੰ ਲੱਗਦਾ ਆਹ ਲੜਾਈ ਤੋਂ 5-6 ਦਿਨ ਪਹਿਲਾਂ ਉਹਨਾਂ ਦਾ ਅਸਤੀਫਾ ਲਿਆ ਗਿਆ ਉਸ ਸਕੈਂਡਲ ਕਰਕੇ। ਹਾਂ, ਜਿਨ੍ਹਾਂ ਨੇ IMF ਚ ਇੰਡੀਆ ਦਾ ਇੰਟਰਸਟ ਪ੍ਰੋਟੈਕਟ ਕਰਨਾ ਸੀ, ਉਹਨਾਂ ਨੇ ਖਬਰ ਦੇ ਮੁਤਾਬਕ ਯੂਨੀਅਨ ਬੈਂਕ ਆਫ ਇੰਡੀਆ ਨੂੰ ਕਿਹਾ ਕਿ ਮੇਰੀਆਂ ਕਿਤਾਬਾਂ ਖਰੀਦੋ। ਕਿੰਨੀਆਂ ਕਾਪੀਜ਼ ਸੀ? ਮੇਰੇ 2 ਲੱਖ ਹੋਣੀਆਂ। ਤੇ ਯੂਨੀਅਨ ਬੈਂਕ ਆਫ ਇੰਡੀਆ ਦੀ ਤਨਖਾਹ ਮੈਂ ਤੇ ਤੁਸੀਂ ਦਿੰਦੇ ਆ ਕਿਉਂਕਿ ਉਹ ਸਰਕਾਰੀ ਬੈਂਕ ਹੈ। ਬਿਲਕੁਲ, ਮਤਲਬ ਸਾਡੇ ਪੈਸੇ। ਹਾਂਜੀ। ਉਹ ਤੇ ਆਪਦੀ ਕਿਤਾਬ ਨੂੰ ਬੈਂਕ ਦੇ ਥਰੂ ਸਰਕਾਰੀ ਪੈਸੇ ਨਾਲ ਧੱਕੇ ਨਾਲ ਬੈਸਟ ਸੈਲਰ ਬਣਵਾਉਣ ਚ ਬਿਜ਼ੀ ਸੀ। ਇਹ ਸਵਾਲ ਪੁੱਛਣ ਵਾਲੇ ਸਵਾਲ ਹੈਗੇ ਆ। ਇਹੀ ਕੰਮ ਜਿਹੜਾ ਹੈਗਾ ਆਪੋਜੀਸ਼ਨ ਦਾ ਜਾਂ ਮੀਡੀਆ ਦਾ, ਇਹੀ ਤਾਂ ਕੰਮ ਹੈਗਾ। ਇਹ KV ਸੁਬਰਾਮਨੀਅਮ ਉਹੀ ਨਹੀਂ ਜਿਹੜੇ ਚੀਫ ਇਕਨੋਮਿਕ ਐਡਵਾਈਜ਼ਰ ਵੀ ਹੁੰਦੇ ਸੀ ਸ਼ਾਇਦ, ਹਾਂ ਮੇਰੇ ਖਿਆਲ ਚ ਉਹੀ ਹੈ ਸ਼ਾਇਦ ਉਹਨਾਂ ਦਾ ਇਹੀ ਨਾਮ ਹੈਗਾ। ਹਾਂ, ਮੋਦੀ ਜੀ ਦੇ ਬੜੇ ਖਾਸ ਸੀ। ਹਾਂਜੀ, ਹੁਣ ਪਤਾ ਨਹੀਂ ਹੈਗੇ ਨੇ ਕਿ ਨਹੀਂ ਸਕੈਂਡਲ ਤੋਂ ਬਾਅਦ। ਨਹੀਂ, ਜੋ ਮੈਨੂੰ ਪਤਾ ਲੱਗਿਆ ਕਿ ਇਹਨਾਂ ਦਾ ਹੁਣ ਅਸਤੀਫਾ ਲੈ ਲਿਆ ਗਿਆ, ਜਦੋਂ ਖਾਸ ਕਰਕੇ ਜਿਹੜੇ IMF ਦੇ ਵਿੱਚ ਇੰਡੀਆ ਦੇ ਰਿਪਰੈਜ਼ੈਂਟੇਟਿਵ ਸੀ ਨਾ, ਅਸਤੀਫਾ ਇਹਨਾਂ ਨੇ ਅਪ੍ਰੈਲ ਦੇ ਸ਼ਾਇਦ ਐਂਡ ਦੇ ਵਿੱਚ ਹੀ ਦਿੱਤਾ ਹੈ। ਮੇਰਾ ਖਿਆਲ ਹੈ ਉਹ ਮੋਦੀ ਜੀ ਦੇ ਖਾਸ ਨੇ, ਉਹਨਾਂ ਬਾਰੇ ਆਪਾਂ ਹੋਰ ਗੱਲ ਨਾ ਕਰੀਏ। ਆਪਾਂ ਗੱਲ ਥੋੜੀ ਜੀ ਨਾ ਹੋਰ ਸਿਰੇ ਨੂੰ ਲੈ ਕੇ ਚੱਲਦੇ ਹਾਂ। ਭਾਰਤ ਦੇ ਅੰਦਰ ਦੀ ਪੋਲਿਟਿਕਸ ਸਾਨੂੰ ਸਮਝ ਆ ਗਈ, ਪਾਕਿਸਤਾਨ ਦੇ ਅੰਦਰ ਦੀ ਵੀ ਤਾਂ ਪੋਲਿਟਿਕਸ ਹੈ ਨਾ। ਇੰਡੀਆ ਇੱਕ ਤਰ੍ਹਾਂ ਰਿਐਕਟ ਹੀ ਕਰ ਰਿਹਾ ਹੈ। ਪਾਕਿਸਤਾਨ ਦੇ ਅੰਦਰ ਦੀ ਕਿਹੜੀ ਉਹ ਪੋਲਿਟਿਕਸ ਹੈ ਜਿਹੜੀ ਚਾਹੁੰਦੀ ਹੈ ਵੀ ਪਹਿਲਗਾਮ ਹੁੰਦਾ ਰਹੇ, ਪੁਲਵਾਮਾ, ਉਸ ਤੋਂ ਪਹਿਲਾਂ ਹੋਰ ਅਟੈਕ ਹੁੰਦੇ ਰਹਿਣ? ਅਰਿਸ਼, ਮੈਨੂੰ ਲੱਗਦਾ ਕਿ ਇਸ ਦੇ ਵਿੱਚ ਆਪਾਂ ਜਦੋਂ 71 ਦੀ ਜਿਹੜੀ ਵਾਰ ਹੈਗੀ ਉਹ ਇੱਕ ਬਹੁਤ ਵੱਡਾ, ਇੱਕ ਪਾਕਿਸਤਾਨ ਦੇ ਵਾਸਤੇ ਇੱਕ ਬਹੁਤ ਵੱਡਾ ਟਰਾਮਾ ਹੈਗਾ ਕਿ ਅਸੀਂ ਇੰਡੀਆ ਦੇ ਨਾਲ ਸਿੱਧੀ ਲੜਾਈ ਦੇ ਵਿੱਚ ਨਹੀਂ ਜਿੱਤ ਸਕਦੇ। ਸੋ ਉਸ ਤੋਂ ਬਾਅਦ ਜਿਹੜੀ ਉਹ ਪਾਲਿਸੀ ਲੈ ਕੇ ਆਉਂਦੇ ਹੈਗੇ ਆ ਕਿ ਬਲੀਡਿੰਗ ਇੰਡੀਆ ਬਾਈ 100 ਕੱਟਸ, ਕਿ ਲਗਾਤਾਰ ਇੱਕ ਟੈਰਰਿਜ਼ਮ ਐਜ਼ ਨੈਸ਼ਨਲ ਪਾਲਿਸੀ ਉਹ ਪਾਕਿਸਤਾਨ ਦਾ ਇੱਕ ਤਰ੍ਹਾਂ ਦਾ ਇੱਕ ਫੀਚਰ ਬਣ ਜਾਂਦਾ ਹੈਗਾ। ਸੋ ਇਹ ਲਗਾਤਾਰ ਜਿਹੜਾ ਟੈਰਰਿਜ਼ਮ ਹੈਗਾ ਇਹ, ਐਂਡ ਖਾਸ ਕਰਕੇ ਜਿਵੇਂ ਪਾਕਿਸਤਾਨ ਦੇ ਵਿੱਚ ਗੁਰਬਤ ਆ, ਜਿਸ ਤਰੀਕੇ ਦੇ ਨਾਲ ਗਰੀਬੀ ਹੈਗੀ ਆ, ਜਿਸ ਤਰੀਕੇ ਦੇ ਨਾਲ ਅਨਪੜ੍ਹਤਾ ਹੈਗੀ ਆ, ਉੱਥੇ ਰੈਡੀਕਲਿਜ਼ਮ ਹੋਣਾ ਇੱਕ ਨੈਚੁਰਲ ਫੀਨੋਮੀਨਾ ਹੈਗਾ। ਉਹ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਹੋਣੀਆਂ। ਸੋ ਉਹ ਮੈਨੂੰ ਲੱਗਦਾ ਕਿ ਉਹ ਇੱਕ ਫੀਚਰ ਬਣ ਚੁੱਕਿਆ ਹੈਗਾ ਉਹ ਪਾਕਿਸਤਾਨ ਦੀ ਇੱਕ ਪੋਲਿਟਿਕਸ ਦਾ। ਤੇ ਇੱਕ ਆਰਮੀ ਨੂੰ ਵੀ ਮੈਨੂੰ ਲੱਗਦਾ ਰੈਲੇਵੈਂਟ ਰਹਿਣ ਵਾਸਤੇ ਸੌਖਾ ਕੰਮ ਹੈਗਾ ਸੀ ਹੁਣ ਤੱਕ ਕਿ ਆਪਾਂ ਇਸ ਤਰ੍ਹਾਂ ਦੇ ਜਿਹੜੇ ਹੈਗੇ ਹਮਲੇ ਜਿਹੜੇ ਹੈਗੇ ਉਹ ਹਿੰਦੁਸਤਾਨ ਦੇ ਵਿੱਚ ਕਰਵਾਓ ਤੇ ਸਾਨੂੰ ਕਾਸਟ ਜਿਹੜਾ ਹੈਗਾ ਪੇ ਨਹੀਂ ਕਰਨਾ ਪੈਣਾ। ਮੈਨੂੰ ਲੱਗਦਾ ਜਿਹੜੀ ਇੱਕ ਵਧੀਆ ਇਸ ਗੱਲ ਦੇ ਵਿੱਚ ਜਿਹੜੀ ਚੰਗੀ ਹੋਈ ਹੈ ਕਿ ਅਸੀਂ ਪਾਕਿਸਤਾਨ ਦੀ ਆਰਮੀ ਨੂੰ ਤੇ ਪਾਕਿਸਤਾਨ ਦੀ 에ਅਰਫੋਰਸ ਨੂੰ ਕਾਸਟ ਜਿਹੜਾ ਹੈਗਾ ਉਹ ਪੇ ਕਰਨਾ ਪਿਆ ਹੈ। ਪਾਕਿਸਤਾਨ ਵਿੱਚ ਆਰਮੀ ਦਾ ਲਗਾਤਾਰ ਰੈਲੇਵੈਂਟ ਰਹਿਣਾ, ਉਹਦੇ ਲਈ ਜੰਗ ਲਗਾਤਾਰ ਜ਼ਰੂਰੀ ਹੈ। ਜਿਵੇਂ ਉਹ ਕਹਾਣੀ ਵੀ ਪ੍ਰਸ਼ੀਆ ਬਾਰੇ ਵੈਸੇ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਨੇਸ਼ਨਸ ਹੈਵ ਆਰਮੀਜ਼ ਐਂਡ ਹੇਅਰ ਆਰਮੀ ਹੈਜ਼ ਅ ਨੇਸ਼ਨ। ਇੱਕ ਹੋਰ ਚੀਜ਼ ਹੈਗੀ ਕਿ ਖਾਸ ਕਰਕੇ ਜਿਹੜੀ ਪਾਕਿਸਤਾਨ ਦੀ ਮਿਡਲ ਕਲਾਸ ਹੈਗੀ ਹੈ, ਐਜੂਕੇਟਡ ਮਿਡਲ ਕਲਾਸ, ਉਹ ਆਰਮੀ ਨਾਲ ਜ਼ਿਆਦਾ ਆਇਡੈਂਟੀਫਾਈ ਕਰਦੀ ਹੈ ਕੰਪੈਰੀਜ਼ਨ ਟੂ ਜਿਹੜੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਜ਼ਿਆਦਾ ਫਿਊਡਲ ਮੰਨੀਆਂ ਜਾਂਦੀਆਂ ਹੈਗੀਆਂ, ਚਾਹੇ PPP ਆ, ਚਾਹੇ ਆਪਣੀ ਖਾਸ ਕਰਕੇ ਨਵਾਜ਼ ਸ਼ਰੀਫ ਦੀ ਪਾਰਟੀ ਹੈਗੀ ਹੈ। ਇਹਨਾਂ ਦੇ ਮੁਕਾਬਲੇ ਉਹ ਵਡੇਰਿਆਂ ਦੀਆਂ, ਲੈਂਡਲੋਰਡ ਦੀਆਂ ਪਾਰਟੀਆਂ ਦੇ ਮੁਕਾਬਲੇ ਜਿਹੜੀ ਪਾਕਿਸਤਾਨ ਦੀ ਮਿਡਲ ਕਲਾਸ ਆ ਉਹ ਆਰਮੀ ਦੇ ਨਾਲ ਜ਼ਿਆਦਾ ਆਇਡੈਂਟੀਫਾਈ ਸ਼ੁਰੂ ਤੋਂ ਜਿਹੜੀ ਹੈਗੀ ਉਹ ਕਰਦੀ ਰਹੀ ਹੈਗੀ। ਇਹਦਾ ਮਤਲਬ ਜਿਹੜਾ ਇੱਕ ਚਾਹ ਹੁੰਦਾ ਡਰਾਇੰਗ ਰੂਮ 'ਚ ਮਿਡਲ ਕਲਾਸ ਦਾ ਬਹਿ ਕੇ ਵੀ ਕੋਈ ਮਿਲਟਰੀ ਡਿਕਟੇਟਰ ਆ ਜਾਏ ਤੇ ਟ੍ਰੇਨਾਂ ਟਾਈਮ ਤੇ ਚੱਲਣ ਲੱਗ ਜਾਣ ਤੇ ਸਾਰਾ ਕੁਝ ਠੀਕ ਹੋ ਜਾਏ, ਇੰਡੀਆ 'ਚ ਨਹੀਂ ਪਾਕਿਸਤਾਨ 'ਚ ਵੀ ਹੈ। ਬਿਲਕੁਲ ਬਿਲਕੁਲ ਉਸ ਤਰ੍ਹਾਂ ਦਾ ਹੈ। ਤੇ ਫਿਰ ਨਵਾਜ਼ ਸ਼ਰੀਫ ਤੇ ਇਮਰਾਨ ਖਾਨ ਇਹਦੇ 'ਚ ਕਿੱਥੋਂ? ਤਕਰੀਬਨ ਪਾਕਿਸਤਾਨ ਦੀਆਂ ਜਿੰਨੀਆਂ ਵੀ ਮੇਨ ਪਾਰਟੀਆਂ ਹੈਗੀਆਂ ਉਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਆਰਮੀ ਦੀ ਪ੍ਰੋਡਕਟ ਰਹੀਆਂ ਹੈਗੀਆਂ। ਆਰਮੀ ਨੇ ਉਹਨਾਂ ਨੂੰ, ਜਿਵੇਂ ਭੁੱਟੋ ਸਾਹਿਬ ਸੀਗੇ ਉਹ ਅਯੂਬ ਖਾਨ ਦੇ ਪ੍ਰੋਡਿਜੀ ਸੀਗੇ। ਉਸ ਤੋਂ ਬਾਅਦ ਜਿਵੇਂ ਹੀ ਅਯੂਬ ਖਾਨ ਡਾਊਨ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਪਾਕਿਸਤਾਨ ਪੀਪਲ ਪਾਰਟੀ ਬਣਾਈ ਤੇ ਜਿਹੜੀ ਉਸ ਤੋਂ ਬਾਅਦ ਹੀ ਫਿਰ ਉਸੇ ਫੌਜ ਨਾਲ ਹੀ ਲੜਾਈ ਹੋਈ, ਫਿਰ ਉਸੇ ਫੌਜ ਨੇ ਹੀ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਖਤਮ ਕੀਤਾ। ਫਿਰ ਆਪਾਂ ਦੇਖਦੇ ਹਾਂ ਕਿ ਜ਼ਿਆਉਲ ਹਕ ਦੇ ਸਾਹਿਬ ਦੇ ਟਾਈਮ ਦੇ ਉੱਪਰ ਜਿਹੜੇ ਨਵਾਜ਼ ਸ਼ਰੀਫ ਹੈਗੇ ਇਹ ਇੱਕ ਇੰਡਸਟਰੀਲਿਸਟ ਫੈਮਿਲੀ ਸੀਗੇ, ਦੇ ਟੋਟਲ ਨਾਨ ਪੋਲੀਟੀਕਲ ਬੈਕਗ੍ਰਾਉਂਡ ਸੀਗੇ ਤੇ ਉਹ ਕਈ ਵਾਰ ਦੱਸਦੇ ਵੀ ਹੈਗੇ ਪਾਕਿਸਤਾਨ, ਜੋ ਤੁਸੀਂ ਪੜ੍ਹਦੇ ਹੈਗੇ, ਕਿ ਉਹ ਇੱਕ ਵਾਰ ਸੱਦਿਆ ਕਿਸੇ ਜਿਹੜੇ ਕੋਰ ਕਮਾਂਡਰ ਜਾਂ ਜਨਰਲ ਨੇ ਸੱਦਿਆ ਇਹਨਾਂ ਨੂੰ, तो नवाज शरीफ ने पूछा कि मियाँ क्या करते हो, तो पॉलिटिक्स में आओगे? तो कहते जी मैं मियाँ जी से पूछ के बताऊंगा, अपने बड़े फादर साहब ਨੂੰ ਕਹਿੰਦੇ ਹੁੰਦੇ ਸੀ। ਤੇ ਉਹ ਫਿਰ ਉਸ ਟਾਈਮ ਤੇ ਜਿਹੜੀ ਨਵਾਜ਼ ਪਾਰਟੀ ਜਿਹੜੀ ਹੈਗੀ
ਉਹ ਬਣਾਈ ਗਈ ਹੈਗੀ। ਪਾਕਿਸਤਾਨ ਮੁਸਲਿਮ ਲੀਗ ਨਵਾਜ਼ ਬਣਾਈ ਐਂਡ ਫਿਰ ਪੀਪੀਪੀ ਨੂੰ ਰੋਕਣ ਵਾਸਤੇ, ਕਿਉਂਕਿ ਪੀਪੀਪੀ 88 ਤੋਂ ਬਾਅਦ ਜਦੋਂ ਜ਼ਿਆ ਹਕ ਦੀ ਮੌਤ ਹੁੰਦੀ ਹੈ ਉਸ ਤੋਂ ਬਾਅਦ ਵੈਸਟਰਨ ਪ੍ਰੈਸ਼ਰ ਵੀ ਹੁੰਦਾ, ਇਲੈਕਸ਼ਨਾਂ ਦੁਬਾਰਾ ਹੁੰਦੀਆਂ, ਤੇ ਉਸ ਟਾਈਮ ਤੇ ISI ਨੇ, ਪਾਕਿਸਤਾਨ ਆਰਮੀ ਨੇ ਸ਼ਰੇਆਮ ਜਿਹੜੀ ਹੈਗੀ PML ਨਵਾਜ਼ ਦੀ ਜਿਹੜੀ ਹੈਗੀ ਸਪੋਰਟ ਕੀਤੀ। ਜਦੋਂ ਨਵਾਜ਼ ਸ਼ਰੀਫ ਤਾਕਤਵਰ ਹੋ ਜਾਂਦੇ ਆ ਤੇ ਉਹਨਾਂ ਦਾ ਜਦੋਂ ਆਰਮੀ ਨਾਲ ਆਡਾ ਹੁੰਦਾ ਫਿਰ ਆਪਾਂ ਜਨਰਲ ਮੁਸ਼ਰਫ ਜਿਹੜਾ ਹੈਗਾ ਉਹਨਾਂ ਨੂੰ ਜੇਲ੍ਹ 'ਚ ਛੱਡ ਦਿੰਦੇ ਆ ਤੇ ਫਿਰ ਉਹਨਾਂ ਨੂੰ ਬਾਹਰ ਭੇਜ ਦਿੰਦੇ ਹੈਗੇ। ਤੇ ਫਿਰ ਉਹ ਨਵੇਂ ਪਲੇਅਰ ਜਿਹੜੇ ਬਹੁਤ ਸਾਲ ਤੋਂ ਇਮਰਾਨ ਖਾਨ ਜਿਹੜੇ ਬਹੁਤ ਮਕਬੂਲ ਕ੍ਰਿਕਟ ਪਲੇਅਰ ਸੀਗੇ, ਫਿਰ ਆਰਮੀ ਉਹਨਾਂ ਨੂੰ ਸਪੋਰਟ ਕਰਨ ਲੱਗ ਪੈਂਦੀ ਹੈਗੀ। ਫਿਰ ਉਹ ਤਾਕਤਵਰ ਹੋ ਜਾਂਦੇ, ਉਹ ਆਪਣੇ ਕ੍ਰਿਸ਼ਮਾ ਕਰਕੇ ਲੋਕ ਉਹਨਾਂ ਨੂੰ ਸਪੋਰਟ ਕਰਦੇ ਆ, ਕਿਉਂਕਿ ਉਹ ਵੀ ਮਿਡਲ ਕਲਾਸ ਦੇ ਇੱਕ ਵੱਡੇ ਸਪੋਰਟਰ ਹੈਗੇ, ਪੜ੍ਹੇ ਲਿਖੇ ਉਸ ਤਰੀਕੇ ਦੇ ਨਾਲ, ਪਲੱਸ ਉਹਨਾਂ ਦਾ ਪਸ਼ਤੂਨ ਜਿਹੜਾ ਬੈਕਗ੍ਰਾਉਂਡ ਹੈਗਾ ਨਾ, ਉਹਨਾਂ ਨੂੰ ਐਥਨਿਕ ਤੇ ਉਹ ਵੱਡੇ ਆਈਕਨ ਬਣ ਜਾਂਦੇ ਆ। ਜਿਵੇਂ ਉਹ ਆਣਦੇ ਉਹ ਅਲੱਗ ਆਪਣੀ ਪੋਲਿਟਿਕਸ ਕਰਨ ਦੀ ਕੋਸ਼ਿਸ਼ ਕਰਦੇ ਆ, ਆਰਮੀ ਫਿਰ ਉਹ ਵੀ ਅੱਜਕੱਲ ਜੇਲ੍ਹ 'ਚ ਨੇ, ਉਹ ਵੀ ਜੇਲ੍ਹ 'ਚ, ਤੇ ਫਿਰ ਨਵਾਜ਼ ਸ਼ਰੀਫ ਦਾ ਕਮਬੈਕ ਹੋ ਜਾਂਦਾ, ਉਹ ਵਾਪਸ ਆ ਜਾਂਦੇ, ਫਿਰ ਪੁਰਾਣਾ ਮੋਹਰਾ ਜਿਹੜਾ ਨਵਾਂ ਉਹਨੂੰ ਫਿਰ ਨਵਾਜ਼ ਸ਼ਰੀਫ ਦਾ ਛੋਟਾ ਭਰਾ ਬਣ ਜਾਂਦਾ ਹੈ ਪ੍ਰਧਾਨ ਮੰਤਰੀ, ਤੇ ਉਹਨਾਂ ਦੀ ਬੇਟੀ ਬਣ ਜਾਂਦੀ ਹੈ ਨਵਾਜ਼ ਸ਼ਰੀਫ ਦੀ ਪੰਜਾਬ ਦੀ ਮੁੱਖ ਮੰਤਰੀ। ਇੱਧਰਲੇ ਪੰਜਾਬ ਵਿੱਚ ਵੀ ਸੈਂਟੀਮੈਂਟ ਥੋੜਾ ਡਿਫਰੈਂਟ ਸੀ ਇਸ ਵਾਰੀ, ਕਿ ਇੰਨੇ 5-7 ਸਾਲਾਂ ਤੋਂ ਤਾਂ ਦੋਵਾਂ ਪੰਜਾਬਾਂ ਦਾ ਪਿਆਰ ਤਾਂ ਵੀ ਵੱਧਦਾ ਜਾ ਰਿਹਾ ਸੀ ਕਿਉਂਕਿ ਸੌਖਾ ਹੋ ਗਿਆ ਸੀ, ਫਿਲਮਾਂ ਵੀ ਅਸੀਂ UK 'ਚ ਜਾ ਕੇ ਸ਼ੂਟ ਕਰ ਲੈਂਦੇ ਸੀ। ਪੰਜਾਬ ਦੇ ਪੱਖੋਂ 2-3 ਚੀਜ਼ਾਂ ਮੈਨੂੰ ਦੱਸੋ। ਇੱਕ ਤਾਂ ਇਹ ਵੀ ਪੰਜਾਬ ਦਾ ਇਹ ਰਿਐਕਸ਼ਨ ਕੀ ਯੂਨੀਕ ਹੈ ਇਸ ਵਾਰੀ, ਕਿ ਅਸੀਂ ਜੰਗ ਨਹੀਂ ਚਾਹੁੰਦੇ, ਕਿ ਇਹਦੇ ਉੱਤੇ ਇੰਡੀਆ ਦੀ ਡੋਮੈਸਟਿਕ ਪੋਲਿਟਿਕਸ ਦਾ ਵੀ ਅਸਰ ਹੈ, ਤੇ ਤੀਜਾ ਇਹ ਵੀ ਇਹ ਅਲਟੀਮੇਟਲੀ ਪੰਜਾਬੀਆਂ ਦੀ ਜਿਹੜੀ ਇਹ ਬੌਨਹੋਮੀ ਜਿਹੜਾ ਪਿਆਰ ਬਣਿਆ ਸੀ ਆਨਲਾਈਨ, ਉਹਦਾ ਕੋਈ ਫਿਊਚਰ ਹੈ, ਉਹ ਵਾਪਸ ਬਣੇਗਾ? ਜਾਂ ਦੇਖੋ, ਜਿੱਥੋਂ ਤੱਕ ਪੰਜਾਬ ਦੀ ਗੱਲ ਹੈਗੀ ਆ, ਮੇਰੇ ਖਿਆਲ ਆਪਾਂ ਜੇ ਹਿਸਟੋਰੀਕਲੀ ਆਪਾਂ ਨੂੰ ਦੇਖੀਏ ਕਿ 47 ਦੇ ਵਿੱਚ ਜਦੋਂ ਦੋਵਾਂ ਮੁਲਕਾਂ ਦੀ ਵੰਡ ਹੁੰਦੀ ਹੈ ਤਾਂ ਸਭ ਤੋਂ ਵੱਧ ਟੁੱਕ ਜਿਹੜੀ ਹੈਗੀ ਉਹ ਪੰਜਾਬ ਦੇ ਵਿੱਚ ਹੀ ਹੁੰਦੀ ਹੈਗੀ, ਤੇ ਇਧਰੋਂ ਵੀ ਲੋਕ ਮਰਦੇ, ਉਧਰ ਵੀ ਲੋਕ ਮਰਦੇ ਹੈਗੇ, ਤੇ ਇੱਕ ਦੂਜੇ ਦੇ ਖਿਲਾਫ ਗੁੱਸਾ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਹੈਗਾ। ਤੇ ਆਪਾਂ ਇਹਨੂੰ ਸ਼ਾਇਦ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਉਸ ਟਾਈਮ ਤੇ ਪੰਜਾਬ ਜਿਹੜਾ ਹੈਗਾ ਉਹ ਆਰਮੀ ਦੇ ਵਿੱਚ ਵੀ ਬਹੁਤ ਡੋਮੀਨੇਟਿੰਗ ਸੀਗਾ। ਸੋ ਪੰਜਾਬ ਦਾ ਇੱਕ ਤਾਂ ਉਹ ਕੜੱਤਣ, ਇੱਕ ਉਹ ਜਿਹੜੀ ਮਾਰਸ਼ਲ ਟ੍ਰੈਡੀਸ਼ਨ, ਉਹ ਦੋਵਾਂ ਕਰਕੇ ਮੈਨੂੰ ਲੱਗਦਾ ਕਿ ਜਿਹੜੀਆਂ 47 ਦੀ ਲੜਾਈ ਦੇ ਵਿੱਚ, ਈਵਨ 65 ਦੀ ਲੜਾਈ ਦੇ ਵਿੱਚ, 71 ਦੇ ਵਿੱਚ ਪੰਜਾਬ ਨੇ ਮਤਲਬ ਜਿਵੇਂ ਨੈਸ਼ਨਲ ਮੂਡ ਸੀਗਾ ਉਸ ਤਰੀਕੇ ਨਾਲ ਸ਼ਾਇਦ ਉਸ ਤੋਂ ਵੀ ਵੱਧ ਜਿਹੜਾ ਹੈਗਾ ਉਹਦੇ ਵਿੱਚ ਯੋਗਦਾਨ ਪਾਇਆ, ਜਾਂ ਉਹ ਲੜਾਈ ਜਿਹੜੀ ਹੈਗੀ ਉਹ ਲੜੀ। ਇੱਕ ਮੈਨੂੰ ਲੱਗਦਾ ਕਿ ਸਮੇਂ ਦੇ ਨਾਲ ਨਾਲ ਜਿਹੜੀਆਂ ਪੁਰਾਣੇ ਲੋਕਾਂ ਦੀਆਂ ਕੜੱਤਣਾਂ ਸੀਗੀਆਂ ਉਹ ਜਿਹੜੀਆਂ ਹੈਗੀਆਂ ਉਹ ਦੂਰ ਹੋਣ ਲੱਗ ਪਈਆਂ ਹੈਗੀਆਂ, ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਹੁਣ ਪਿਛਲੇ 20 ਸਾਲ ਦੇ ਵਿੱਚ ਇੱਕ ਐਂਟੀ ਜੰਗ ਜਿਹੜਾ ਮਾਹੌਲ ਹੈਗਾ ਉਹ ਹੈਗਾ, ਕਿ ਇੱਕ ਰਿਅਲਾਈਜੇਸ਼ਨ ਹੋ ਗਈ ਹੈ ਕਿ ਜੇ ਲੜਾਈ ਹੁੰਦੀ ਆ ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਉਹ ਪੰਜਾਬ ਦਾ ਹੋਣਾ ਹੈ। ਹੋਇਆ ਵੀ ਹੈ, ਜਦੋਂ ਲੜਾਈਆਂ ਹੁੰਦੀਆਂ ਚਾਹੇ 71 ਆ ਚਾਹੇ 65 ਆ, ਉਹਦੇ ਵਿੱਚ ਨੁਕਸਾਨ ਜਿਹੜਾ ਹੈਗਾ ਪੰਜਾਬ ਦਾ ਹੀ, ਖਾਸ ਕਰਕੇ ਬਾਰਡਰ ਏਰੀਆ, ਆਪਾਂ ਤਾਂ ਪਤਾ ਰਹੇ ਬਾਰਡਰ ਤੇ ਤੁਸੀਂ ਅਬੋਹਰ ਤੋਂ ਮੈਂ ਫਿਰੋਜ਼ਪੁਰ ਤੋਂ, ਤੇ ਤੁਸੀਂ ਕਹਾਣੀਆਂ ਤੁਸੀਂ ਆਮ ਸੁਣ ਸਕਦੇ ਕਿ ਲੋਕਾਂ ਨੂੰ ਕਿਵੇਂ ਉੱਥੇ ਜਿਹੜਾ ਹੈਗਾ ਆਪਣੇ ਘਰ ਛੱਡ ਕੇ ਜਾਣਾ ਪਿਆ ਹੈਗਾ, ਕਿਸ ਤਰੀਕੇ ਨਾਲ ਬੰਬਾਰੀ ਹੁੰਦੀ ਸੀ, ਪਿਛਲੇ ਸ਼ੈਲਿੰਗ ਹੁੰਦੀ ਸੀ। 4-5 ਦਿਨਾਂ ਵਿੱਚ ਸਾਰੀਆਂ ਕਹਾਣੀਆਂ ਮੇਰੀ ਮੰਮੀ ਦੁਬਾਰਾ ਸੁਣਾ ਰਹੀ, ਬਿਲਕੁਲ ਸਾਰੇ ਉਹਨਾਂ ਦੀਆਂ ਲੋਕਾਂ ਦੀਆਂ ਜਿਹੜੀਆਂ ਉਹ ਐਕਟੀਵਿਟੀਜ਼ ਦੀਆਂ ਰਿਐਕਟ ਹੁੰਦੀਆਂ, ਤਾਂ ਉਹਨਾਂ 'ਚ ਇੰਟਰਸਟਿੰਗ ਵੀ ਹੈ। ਕਈ ਲੋਕ ਕਹਿੰਦੇ ਜਦੋਂ ਪੁਰਾਣੇ ਬਜ਼ੁਰਗ ਉਹ ਕਹਿੰਦੇ ਕਿਹੜੀ ਲੜਾਈ ਯਾਰ, ਐਵੇਂ ਤੁਸੀਂ ਡਰੀ ਜਾਂਦੇ, ਉਹੀ ਕਹਿੰਦੇ ਸੀ ਲੜਾਈ। ਹਾਂ, ਇਹ 'ਚ ਮੈਂ ਇੱਕ ਹੋਰ ਵੀ ਚੀਜ਼ ਐਡ ਕਰਦਾ ਹੈਗਾ ਕਿ ਇੱਕ ਜਿਵੇਂ ਪੰਜਾਬ ਹੁਣ ਇਕਨੋਮਿਕਲੀ ਵੀ ਜਿਵੇਂ ਡਾਊਨ ਹੋਇਆ, ਪੰਜਾਬ ਦੀ ਹੁਣ ਉਹ ਸਰਦਾਰੀ ਜਿਹੜੀ ਹੈਗੀ ਆ, ਜਿਹੜੀ 50s 60s 'ਚ ਝਲਕਦੀ ਸੀ, ਤੁਹਾਨੂੰ ਹਰ ਚੀਜ਼ 'ਚ ਦੱਸਦੀ ਸੀਗੀ, ਕੱਲੀ ਉਹ ਤੁਹਾਨੂੰ ਮਤਲਬ ਤੁਹਾਨੂੰ ਮਿਲਟਰੀ 'ਚ ਨਹੀਂ, ਤੁਹਾਨੂੰ ਸਪੋਰਟਸ 'ਚ ਦੱਸਦੀ ਸੀ, ਤੁਹਾਨੂੰ ਬਾਲੀਵੁੱਡ 'ਚ ਦੱਸਦੀ ਸੀਗੀ, ਤੁਹਾਨੂੰ ਹਰ ਪਾਸੇ ਤੁਹਾਨੂੰ ਦੱਸਦੇ, ਉਹ ਹੌਲੀ ਹੌਲੀ ਥੱਲੇ ਚਲੇ ਗਈ, ਇਕਨੋਮੀ ਵੀ ਪੰਜਾਬ ਦੀ ਸਾਡੀ ਬੜਕਾ ਮਾਰਨ ਦੀ ਜਿਹੜੀ ਕੈਪੈਸਿਟੀ ਉਹ ਵੀ ਘਟ ਗਈ। ਹਾਂ, ਤੇ ਪੰਜਾਬ ਨੂੰ ਸ਼ਾਇਦ ਇਹ ਵੀ ਰਿਅਲਾਈਜ਼ ਹੋਇਆ ਕਿ ਅਸੀਂ ਜੇ ਟ੍ਰੇਡ ਆ ਉਹ ਵੀ, ਜੇ ਉਹਦਾ ਰਾਹ ਇੱਕ ਜੋ ਪੰਜਾਬ ਫਸਿਆ ਹੋਇਆ ਸੰਕਟ 'ਚ, ਉਹਦਾ ਹੱਲ ਇਹ ਹੈ ਵੀ ਜੇ ਸਾਡੇ ਦੋਵਾਂ ਦੇ ਸੰਬੰਧ ਚੰਗੇ ਹੋਣਗੇ ਤੇ ਆਪਸ 'ਚ ਟ੍ਰੇਡ ਹੋਵੇਗਾ, ਤੇ ਉਹ ਵੀ ਇੱਕ ਸਾਡੇ ਵਾਸਤੇ ਚੰਗੀ ਗੱਲ ਹੈ। ਬਾਕੀ ਜਿਹੜੀ ਤੁਹਾਡੀ ਗੱਲ ਹੈਗੀ ਕਿ ਪੀਪਲ ਟੂ ਪੀਪਲ ਕੰਟੈਕਟ ਜਿਸ ਤਰੀਕੇ ਦੇ ਨਾਲ ਪੰਜਾਬ ਦੇ, ਕਿਉਂਕਿ ਪੰਜਾਬੀ ਇੱਕ ਜਿਹੜਾ ਡਾਇਸਪੋਰਾ ਜਿੰਨਾ ਪਿਛਲੇ 40-50 ਸਾਲ ਦੇ ਵਿੱਚ ਪਾਕਿਸਤਾਨ ਵਾਲੀ ਸਾਈਡ ਤੋਂ ਵੀ ਗਿਆ, ਇੱਧਰ ਵੀ ਗਿਆ, ਉੱਥੇ ਉਹ ਮਿਲਦੇ ਵੀ ਇੱਕ ਦੂਜੇ ਨੂੰ। ਹੁਣ ਬਹੁਤ ਸਾਰੇ ਲੋਕ ਸਿੱਧੇ ਹੀ ਪਾਕਿਸਤਾਨ ਚਲੇ ਜਾਂਦੇ, ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਆ, ਜਿਵੇਂ ਉਸ ਤਰੀਕੇ ਦੇ ਨਾਲ ਹੈਗਾ। ਤੇ ਇੱਕ ਤਰ੍ਹਾਂ ਦਾ ਐਂਡ ਬਹੁਤ ਸਾਰੀ ਜਿਹੜੀ ਪਾਪੂਲੇਸ਼ਨ ਪੰਜਾਬ ਦੀ ਹੈਗੀ ਆ ਜਿਹੜੀ ਪਾਕਿਸਤਾਨ ਵਾਲੀ ਸਾਈਡ ਤੋਂ ਆਈ ਵੀ ਹੈਗੀ ਹੈ, ਉਹਨਾਂ ਨੂੰ ਮੈਨੂੰ ਲੱਗਦਾ ਉਹਨਾਂ ਦੀ ਸ਼ਾਇਦ ਅਲੱਗ-ਅਲੱਗ ਤਰ੍ਹਾਂ ਦੀਆਂ ਮੈਨੂੰ ਲੱਗਦਾ ਵਿਊਜ਼ ਹੈਗੇ ਆ। ਕੁਛ ਸ਼ਾਇਦ ਸਭ ਤੋਂ ਵੱਡੇ ਜਿਹੜੇ ਵਿਰੋਧੀ ਵੀ ਪਾਕਿਸਤਾਨ ਦੇ ਸ਼ਾਇਦ ਤੁਹਾਨੂੰ ਉਹਨਾਂ ਚੋਂ ਮਿਲਣਗੇ, ਤਾਂ ਸਭ ਤੋਂ ਜ਼ਿਆਦਾ ਸੈਂਟੀਮੈਂਟਲ ਪਿਆਰ ਕਰਨ ਵਾਲੇ ਵੀ ਮੇਰੇ ਖਿਆਲ ਸ਼ਾਇਦ ਉਹਨਾਂ 'ਚ ਮਿਲਣਗੇ। ਇੱਕ ਪਾਸੇ ਤੁਹਾਨੂੰ ਕੁਲਦੀਪ ਨਈਅਰ ਹੋਣੀ ਤੁਹਾਨੂੰ ਦੇਖੋਗੇ ਜਿਹੜੇ ਉਹ ਕੈਂਡਲ ਲਾਈਟ ਜਗਾਉਂਦੇ ਹੁੰਦੇ ਸੀਗੇ, ਜਿਹੜਾ ਉਸ ਤਰੀਕੇ ਦੇ ਨਾਲ ਹੈਗੇ ਆ। ਤੇ ਇੱਕ ਤਰ੍ਹਾਂ ਆਪਾਂ ਇਹ ਵੀ ਦੇਖਦੇ ਹਾਂ ਕਿ ਜਿਹੜੀ ਈਵਨ RSS BJP ਦਾ ਜਿਹੜਾ ਕੋਰ ਸੀ ਸਭ ਤੋਂ ਪਹਿਲਾਂ, ਉਹ ਪੰਜਾਬੀ ਹਿੰਦੂ ਜਿਹੜਾ ਸੀਗਾ ਉੱਥੋਂ ਦਾ, ਜਿਹੜਾ ਦਿੱਲੀ 'ਚ ਬੈਠਾ ਸੀ ਜਾਂ ਜਿਹੜਾ ਪੰਜਾਬ ਦੇ ਵਿੱਚ ਸੀਗਾ, ਤੇ ਇਹਦੀ ਪੁਰਾਣੀ ਜਿਹੜੀ ਲੀਡਰਸ਼ਿਪ ਹੈਗੀ ਆ ਉਹ ਸਭ ਤੋਂ ਜ਼ਿਆਦਾ ਤੁਹਾਨੂੰ ਪੰਜਾਬੀ ਹੀ ਮਿਲਦੀ ਹੈਗੀ। ਸੋ ਇਹ ਇੱਕ ਐਂਡ ਸ਼ਾਇਦ ਪਾਕਿਸਤਾਨ ਦੇ ਵਿੱਚ ਵੀ ਸ਼ਾਇਦ ਇਹ ਚੀਜ਼ ਹੈਗੀ ਹੈ। ਹੇਜ਼ ਵੀ ਹੈਗਾ ਹਿੰਦੁਸਤਾਨ ਦੇ ਨਾਲ, ਉਹਨਾਂ ਬਹੁਤ ਸਾਰੇ ਲੋਕਾਂ ਨੂੰ, ਤੇ ਬਹੁਤ ਸਾਰਿਆਂ ਨੂੰ ਨਫ਼ਰਤ ਵੀ ਹੈਗੀ ਹੈ। ਇਹ ਪੰਜਾਬੀਆਂ 'ਚ ਮੇਰੇ ਖਿਆਲ ਚੀਜ਼ ਜ਼ਿਆਦਾ ਹੈਗੀ। ਕਿਤੇ ਅਸੀਂ ਰਿਗਰੈਟ ਕਰਨ ਤੋਂ ਤਾਂ ਨਹੀਂ ਗੁਰੇਜ਼ ਕਰਦੇ ਵੀ ਅਸੀਂ ਮਰੇ ਥੋੜਾ, ਅਸੀਂ ਤੇ 10 ਲੱਖ ਬੰਦਾ ਮਰਿਆ ਤੇ ਇੱਧਰਲਿਆਂ ਨੇ ਉੱਧਰ ਮਾਰਿਆ ਵੀ। ਕਿਸੇ ਨੂੰ ਮੈਂ ਇਹ ਗੱਲ ਸੁਣਾਉਂਦੇ ਨਹੀਂ ਵੇਖਿਆ, ਜ਼ਿਆਦਾਤਰ ਸਾਡੇ ਘਰ ਦੇ ਵੀ ਇਹੀ ਸੁਣਾਉਂਦੇ ਆ, ਅਸੀਂ ਘੜੇ ਭਰ ਕੇ ਸੋਨਾ ਛੱਡ ਆਏ, ਸਾਡੇ ਫੁੱਫੜ ਜੀ ਨੂੰ ਮਾਰਤਾ।
ਪਰ ਇਹ ਨਹੀਂ ਦੱਸਦੇ ਵੀ ਅਸੀਂ ਵੀ ਉਹਨਾਂ ਦਾ ਫੁੱਫੜ ਮਾਰਿਆ, ਅਸੀਂ ਵੀ ਉਹਨਾਂ ਦਾ ਸੋਨਾ ਉਹ ਵੀ ਛੱਡ ਗਏ ਹੋਣਗੇ। ਇਹ ਚੀਜ਼ਾਂ ਨਾ ਇਹ ਹਿਸਟਰੀ ਦੇ ਵਿੱਚ, ਜਿਵੇਂ ਹਿਸਟਰੀ 'ਚ ਇਹ ਹੁੰਦਾ ਕਿ ਇਮੀਡੀਏਟਲੀ ਤੁਹਾਨੂੰ ਚੀਜ਼ ਨਹੀਂ ਪਤਾ ਲੱਗਦੀ, ਦਰਦ ਇੰਨੀ ਜ਼ਿਆਦਾ ਹੁੰਦੀ ਹੈ। ਪਹਿਲਾਂ ਤਾਂ ਨੈਰੇਟਿਵ ਆਪਣੇ ਦੋਵਾਂ ਦੇ ਨੈਰੇਟਿਵ ਇਹ ਸੀ ਵੀ ਸਾਡੇ ਨਾਲ ਧੱਕਾ ਹੋਇਆ, ਅਸੀਂ ਤੇ ਉਹ ਆਪਣੇ ਵਾਲੇ ਕਹਿੰਦੇ ਸਾਡੇ ਨਾਲ ਧੱਕਾ ਹੋਇਆ। ਤੇ ਪਰ ਹੌਲੀ ਹੌਲੀ ਹੁਣ ਜਿਵੇਂ ਹੀ ਪਿਛਲੇ 20-25 ਸਾਲ 'ਚ ਜਿਵੇਂ ਅੰਡਰਸਟੈਂਡਿੰਗ ਬਣੀ ਹੈ ਪਾਰਟੀਸ਼ਨ ਬਾਰੇ ਹੈਗੀ ਹੈ, ਇਸ਼ਤਿਆਕ ਦੀ ਮੇਰੇ ਖਿਆਲ 'ਚ ਕਿਤਾਬ ਜਿਹੜੀ ਹੈਗੀ ਹੈ ਪੰਜਾਬ ਦਾ ਇਸ਼ਤਿਆਕ ਅਹਿਮਦ ਜੀ ਦੀ, ਉਹ ਬੜੀ ਇੱਕ ਇਸ ਵੱਲੋਂ ਸੀ। ਉਹ ਤੋਂ ਹੌਲੀ ਹੌਲੀ ਮਤਲਬ ਕਲੀਅਰ ਹੋ ਗਿਆ ਕਿ ਜਿਸ ਤਰੀਕੇ ਨਾਲ ਵੱਡੇ ਲੈਵਲ ਤੇ ਕਤਲੋਗਾਰਤ ਸ਼ਾਇਦ ਇਸ ਏਰੀਏ 'ਚ ਹੋਈ ਹੈ, ਮੇਰੇ ਖਿਆਲ ਪਾਕਿਸਤਾਨ ਦੇ ਏਰੀਏ 'ਚ ਨਹੀਂ ਹੋਈ। ਸੋ ਇਹ ਰੀਅਲਾਈਜੇਸ਼ਨ ਵੀ ਹੋਈ ਹੈ, ਬਹੁਤ ਸਾਰੇ ਲੋਕਾਂ ਨੂੰ ਉਸ ਚੀਜ਼ ਦੀ ਰਿਗਰੈਟ ਵੀ ਹੈਗਾ। ਤੇ ਖਾਸ ਕਰਕੇ ਜਦੋਂ ਆਪਾਂ ਇੰਟਰਵਿਊ ਸੁਣਦੇ ਹਾਂ ਉਹਨਾਂ ਦੀਆਂ ਬਹੁਤ ਸਾਰਿਆਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ, ਜਿਹੜੀਆਂ ਅੰਦਰੋਂ ਜਿਹੜਾ ਟਰੋਮਾ ਜਿਹੜਾ ਨਿਕਲਦਾ ਜਾਂ ਐਂਜ਼ਾਈਟੀ ਜਾਂ ਜਿਹੜੀ ਉਹ ਪੁਰਾਣੀ ਸੋਚ ਆ ਜਿਹੜੀ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀਆਂ ਦਬੀਆਂ ਪਈਆਂ ਯਾਦਾਂ ਨਿਕਲਦੀਆਂ, ਐਂਡ ਉਹ ਵੱਡੇ ਪੱਧਰ ਤੇ ਸਰਕੂਲੇਟ ਹੋਈਆਂ ਹੈਗੀਆਂ, ਲੋਕੀ ਉਹਨਾਂ ਨੂੰ ਦੇਖਿਆ ਹੈਗਾ। ਤੇ ਮੈਨੂੰ ਲੱਗਦਾ ਉਸਨੇ ਵੀ ਸ਼ਾਇਦ ਇੱਕ ਤਰੀਕੇ ਦੇ ਨਾਲ ਦੋਵਾਂ ਦੇਸ਼ਾਂ ਦੇ ਵਿੱਚ ਇੱਕੋ, ਖਾਸ ਕਰਕੇ ਦੋਵਾਂ ਪੰਜਾਬਾਂ ਦੇ ਵਿੱਚ ਸਾਂਝੀਵਾਲਤਾ ਬਣਾਉਣ ਦਾ ਜਿਹੜਾ ਬ੍ਰਿਜ ਬਣਦਾ ਜਿਹੜਾ ਹੈ ਉਹ ਕੰਮ ਕੀਤਾ ਹੈਗਾ। ਉਹ ਮੈਨੂੰ ਲੱਗਦਾ ਕਿ ਪੰਜਾਬ ਦੀ ਪੋਲਿਟਿਕਸ ਵੀ ਜਿਹੜੀ ਹੈਗੀ ਆ ਉਹ ਬਾਕੀ ਭਾਰਤ ਨਾਲੋਂ ਚੇਂਜ ਹੋਈ ਹੈ। ਸ਼ਾਇਦ ਹੋ ਸਕਦਾ ਕਿ ਬਾਕੀ ਭਾਰਤ ਦੇ ਵਿੱਚ ਹੋ ਸਕਦਾ ਨਫ਼ਰਤ ਜਿਹੜੀ ਹੈਗੀ ਮੈਨੂੰ ਲੱਗਦਾ ਸ਼ਾਇਦ ਅੱਗੇ ਨਾਲੋਂ ਜ਼ਿਆਦਾ ਹੋ ਗਈ ਹੈ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੰਪੈਰੀਟਿਵਲੀ ਘਟੀ। ਫਿਰ ਇਹਦੀ ਦੋ ਗੱਲਾਂ ਬਚਦੀਆਂ ਨੇ। ਇੱਕ ਤੇ ਉਹ ਲੋਕ ਜਿਹੜੇ ਕਹਿੰਦੇ ਸੀ ਵੀ ਵਿਸ਼ਵ ਗੁਰੂ ਬਣ ਗਏ, ਬਹੁਤ ਜ਼ਿਆਦਾ ਜਿਹੜੇ ਇਸ ਨੈਰੇਟਿਵ ਨੂੰ ਖਰੀਦਦੇ ਸੀ ਰੋਜ਼ ਜਾ ਕੇ ਚੈਨਲਾਂ ਤੋਂ। ਮੈਂ ਵੇਖਦਾ ਵੀ ਖਾਸ ਤੌਰ ਤੇ ਪੜ੍ਹੇ ਲਿਖੇ ਤਬਕੇ, ਸੁਸਾਇਟੀਆਂ ਦੇ ਅੰਕਲ WhatsApp ਤੇ ਸਾਰਾ ਦਿਨ ਲੱਗੇ ਹੋਏ। ਪਰ ਅਲਟੀਮੇਟਲੀ ਤਾਂ ਮੇਰੇ ਜਿਹੜੇ ਉਹ ਫੌਜੀ ਰਿਸ਼ਤੇਦਾਰ ਨੇ ਉਹ ਇਹ ਕਹਿੰਦੇ ਹੁੰਦੇ ਵੀ ਜਿੱਤਦਾ ਤਾਂ ਕੋਈ ਨਹੀਂ ਹੁੰਦਾ ਜੰਗ ਵਿੱਚ। ਫਿਰ ਇਹ ਟੇਬਲ ਤੇ ਕਦੋਂ ਬੈਠਣਗੇ, ਬੈਠ ਸਕਦੇ ਆ ਦੁਬਾਰਾ? ਤੇ ਕਸ਼ਮੀਰ ਦਾ ਜਿਹੜਾ ਮੁੱਦਾ ਹੈ ਉਹਦੇ ਬਾਰੇ ਇਹਨਾਂ ਦੋਹਾਂ ਦੀ ਕੋਈ ਗੱਲ ਤੁਹਾਨੂੰ ਲੱਗਦਾ ਵੀ ਇਸ ਤੋਂ ਬਾਅਦ ਹੋ ਸਕਦੀ ਹੈ? ਕਿਉਂਕਿ ਇਹਦੇ ਸਾਰੇ ਪ੍ਰੋਗਰਾਮ ਦੇ ਸਾਡੀ ਗੱਲਬਾਤ ਦੇ ਵਿੱਚ ਸ਼ੁਰੂਆਤ ਤੇ ਕਸ਼ਮੀਰ ਤੋਂ ਹੁੰਦੀ ਹੈ ਨਾ। ਕਿਉਂਕਿ ਕਸ਼ਮੀਰ ਦਾ ਮੁੱਦਾ ਕਾਫੀ ਹੱਦ ਤੱਕ ਇੰਡੀਆ ਨੇ ਮੈਨੂੰ ਲੱਗਦਾ ਕਿ ਪਿਛਲੇ 15-20 ਸਾਲ ਦੇ ਵਿੱਚ ਬੈਕ ਟਰੈਕ ਤੇ ਪਾਤਾ, ਮਤਲਬ ਇੱਕ ਤਰ੍ਹਾਂ ਦਾ ਕਹਿ ਸਕਦੇ ਵੀ ਫਾਈਲ ਬੰਦ ਕਰਾਤੀ ਸੀ ਕਸ਼ਮੀਰ ਵਾਲੀ। ਖਾਸ ਕਰਕੇ ਜਦੋਂ ਤੋਂ ਇੰਡੀਆ ਨੇ ਪ੍ਰੂਵ ਕਰਤਾ 2001 ਤੋਂ ਬਾਅਦ ਵੀ ਪਾਕਿਸਤਾਨ ਇੱਕ ਬੇਸਿਕਲੀ ਇੱਕ ਇਰਰਿਸਪੌਂਸਿਬਲ ਪੈਰੀਆ ਸਟੇਟ ਆ, ਜਿਹੜਾ ਟੈਰਰਿਸਟ ਐਕਟੀਵਿਟੀਜ਼ ਕਰਦਾ, ਜਿਹੜਾ ਕੋਈ ਜ਼ਿੰਮੇਵਾਰੀ ਚੱਕਦਾ ਹੀ ਹੈ ਨਹੀਂਗਾ। ਤੇ ਹਿੰਦੁਸਤਾਨ ਉਹਦੇ ਮੁਕਾਬਲੇ ਬਹੁਤ ਜ਼ਿਆਦਾ ਰਿਸਪੌਂਸਿਬਲ ਜਿਹੜੀ ਹੈਗੀ ਪਾਵਰ ਹੈਗੀ। ਐਂਡ ਹਿੰਦੁਸਤਾਨ ਹੌਲੀ ਹੌਲੀ ਜਿਸ ਤਰੀਕੇ ਦੇ ਨਾਲ ਵੈਸਟ ਨਾਲ ਜੁੜ ਵੀ ਹੈ, ਤੁਸੀਂ ਵੇਖੋ ਵੀ ਕਸ਼ਮੀਰ ਬਹੁਤ ਸਾਲਾਂ ਤੋਂ ਗਾਇਬ ਆ ਇੰਟਰਨੈਸ਼ਨਲ ਖਬਰਾਂ 'ਚ, ਇੱਕਦਮ ਖਬਰਾਂ 'ਚੋਂ ਗਾਇਬ ਹੋ ਗਿਆ। ਉਹ ਮੈਨੂੰ ਇਸ ਤਰੀਕੇ ਨਾਲ ਲੱਗ ਰਿਹਾ ਸੀਗਾ ਕਿ ਐਂਡ ਉਸ ਤਰ੍ਹਾਂ ਹਿੰਦੁਸਤਾਨ ਦੀ ਜਿਹੜੀ ਇੱਕ ਡਿਪਲੋਮੈਟਿਕ ਪਹੁੰਚ ਵੀ ਜਿੰਨਾ ਚਿਰ ਟੈਰਰ ਅਸੀਂ ਗੱਲ ਹੀ ਨਹੀਂ ਕਰਨੀ। ਅੱਗੇ ਪਹਿਲਾਂ ਹੁੰਦੇ ਸੀ ਵੀ ਕਸ਼ਮੀਰ, ਅੱਗੇ ਜਦੋਂ 2000 ਤੋਂ ਪਹਿਲਾਂ ਇਹ ਹੁੰਦਾ ਸੀਗਾ ਪਾਕਿਸਤਾਨ ਕਹਿੰਦਾ ਸੀ ਸਿਰਫ ਕਸ਼ਮੀਰ ਤੇ ਗੱਲ ਕਰਾਂਗੇ, ਤੇ ਹਿੰਦੁਸਤਾਨ ਕਹਿੰਦਾ ਸੀ ਕਸ਼ਮੀਰ ਤੋਂ ਇਲਾਵਾ ਹੋਰ ਵੀ ਗੱਲਾਂ ਤੇ ਗੱਲ ਕਰਾਂਗੇ। ਕਸ਼ਮੀਰ ਸਿਰਫ ਇੱਕ ਟੌਪਿਕ ਹੈ। ਹਾਂ, ਪਹਿਲਾਂ ਇਹ ਪੁਆਇੰਟ ਆਫ ਮੁਸ਼ਰਫ ਵਾਲੇ ਵੀ ਸੀ ਕਸ਼ਮੀਰ ਸੈਂਟਰਲ ਇਸ਼ੂ ਹੈ ਕਿ ਨਹੀਂ ਸਾਡੀ ਗੱਲਬਾਤ ਦਾ। ਬਿਲਕੁਲ। ਫਿਰ ਹੌਲੀ ਹੌਲੀ ਮਤਲਬ ਇਹ ਹੋ ਗਿਆ ਕਿ ਅਸੀਂ ਸਿਰਫ ਗੱਲ ਜਿਹੜੀ ਹੈਗੀ ਆ ਉਹ ਟੈਰਰਿਜ਼ਮ ਤੇ ਕਰਾਂਗੇ, ਕਿਉਂਕਿ ਉਸ ਟਾਈਮ ਤੇ ਹਿੰਦੁਸਤਾਨ ਡਿਪਲੋਮੈਟਿਕਲੀ ਤਾਕਤਵਰ ਹੋਇਆ ਸੀ, ਕਿਉਂਕਿ ਹਿੰਦੁਸਤਾਨ ਨੇ ਐਜ਼ ਰਿਸਪੌਂਸਿਬਲ ਪਾਵਰ ਜਿਹੜੀ ਹੈਗੀ ਆ ਮਿਲਟਰੀ ਆਪਸ਼ਨ ਵਰਤਣ ਤੋਂ ਨਾ ਕਰਤੀ ਸੀ। ਕਿਉਂਕਿ ਦੁਨੀਆ ਜੋ ਵੇਖੋ, ਜੋ ਆਪਾਂ ਇੰਡੀਆ ਪਾਕਿਸਤਾਨ ਜਿਸ ਮਰਜ਼ੀ ਐਂਗਲ ਤੋਂ ਵੇਖੀਏ, ਦੁਨੀਆ ਹਮੇਸ਼ਾ ਇੰਡੀਆ ਤੇ ਪਾਕਿਸਤਾਨ ਨੂੰ ਦੋ ਨਿਊਕਲੀਅਰ ਪਾਵਰ ਤੋਂ ਵੇਖਦੇ ਆ। ਐਂਡ ਕੋਈ ਵੀ ਬੰਦਾ ਨਿਊਕਲੀਅਰ ਜਿਹੜੀ ਲੜਾਈ ਹੈਗੀ ਆ ਉਹ ਬਰਦਾਸ਼ਤ ਨਹੀਂ ਕਰ ਸਕਦਾ, ਕਿਉਂਕਿ ਉਹਦਾ ਇੰਨੇ ਭਿਆਨਕ ਨਤੀਜੇ ਨਿਕਲਣੇ ਜਿਹੜੇ ਸਾਰੀ ਦੁਨੀਆ ਨੂੰ ਫਾਇਦਾ ਕਰਨੇ। ਸੋ ਜਦੋਂ ਹੀ ਤੁਸੀਂ ਮਿਲਟੈਰੀਲੀ ਲੜਦੇ ਆ, ਐਂਡ ਖਾਸ ਕਰਕੇ ਤੁਹਾਡੇ ਕੋਲ ਜਦੋਂ ਐਟਮ ਬੰਬ ਹੋਣਗੇ, ਫਿਰ ਉਹ ਇਸ਼ੂ ਜਿਹੜੇ ਰੂਟ ਕਾਜ਼ ਤੇ ਫਿਰ ਉਹ ਨਿਊਕਲੀਅਰ ਆਪਸ਼ਨ ਦੇ ਕਰਕੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੀ ਮੋਰਲ ਸੁਪੀਰੀਅਰਿਟੀ ਪਰ ਟੈਰਰਿਜ਼ਮ ਬਹੁਤ ਛੋਟਾ ਹੋ ਜਾਂਦਾ। ਫਿਰ ਤਾਂ ਜਾਂਦਾ ਵੀ ਕਸ਼ਮੀਰ। ਤੇ ਮੈਨੂੰ ਲੱਗਦਾ ਕਿ ਉਹ ਦੁਬਾਰਾ ਕਸ਼ਮੀਰ ਦਾ ਰੌਲਾ ਜਿਹੜਾ ਜਦੋਂ ਜੇ ਲੜਨਗੇ ਆਟੋਮੈਟਿਕ ਕਸ਼ਮੀਰ ਜਿਹੜਾ ਹੈਗਾ ਉਹ ਬਾਹਰ ਆਵੇਗਾ। ਐਂਡ ਮੈਨੂੰ ਲੱਗਦਾ ਕਿ ਹੁਣ ਜਿਵੇਂ ਚਾਈਨਾ ਵੀ ਜਿਸ ਤਰੀਕੇ ਦੇ ਨਾਲ ਵੱਧਦਾ ਆ ਰਿਹਾ ਹੈਗਾ, ਤੇ ਇਹ ਸ਼ਾਇਦ ਕਸ਼ਮੀਰ ਦਾ ਇਸ਼ੂ ਜਿਹੜਾ ਹੈਗਾ, ਚਾਹੇ ਹੁਣ ਇੰਡੀਆ ਹੁਣ ਜਿਹੜੀ ਆ ਰਹੀ ਹੈਗੀ ਆਪਣੇ ਕਹਿੰਦੇ ਕਸ਼ਮੀਰ ਦੀ ਗੱਲ ਤੇ ਅਸੀਂ ਨਹੀਂ ਕਰਾਂਗੇ, ਤੇ ਉਹ ਸ਼ਾਇਦ ਅਮਰੀਕਾ ਨੂੰ ਵੀ ਕਿਸ ਤਰੀਕੇ ਨਾਲ ਮਨਾ ਲਿਆ, ਲੋਕ ਕਹਿੰਦੇ ਵੀ ਠੀਕ ਆ ਦੋਨੇ ਤੁਸੀਂ ਆਪਸ 'ਚ ਬੈਠ ਕੇ ਗੱਲ ਕਰੋ। ਪਰ ਜੇ ਆਪਸ 'ਚ ਕਸ਼ੀਦਗੀ ਵੱਧਦੀ ਆ, ਇਹ ਜੇ ਨਿਊ ਨਾਰਮਲ, ਜਿਵੇਂ ਪ੍ਰਧਾਨ ਮੰਤਰੀ ਕਹਿੰਦੇ ਕਿ ਨਿਊ ਨਾਰਮਲ ਹੈਗਾ ਵੀ ਇਸ ਤਰ੍ਹਾਂ ਦੀ ਜੇ ਕੰਮ ਜੇ ਆਪਰੇਸ਼ਨ ਇਸ ਤਰ੍ਹਾਂ ਦੇ ਆਪਰੇਸ਼ਨ ਚੱਲਦੇ ਰਹਿਣਗੇ, ਫਿਰ ਮੈਨੂੰ ਲੱਗਦਾ ਕਸ਼ਮੀਰ ਦਾ ਮਸਲਾ ਵੀ ਜਿਹੜਾ ਹੈਗਾ ਉਹ ਲਗਾਤਾਰ ਟੇਬਲ ਤੇ ਆਵੇਗਾ। ਮੇਰਾ ਖਿਆਲ ਹੈ ਕਿ ਇਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਹੜੀਆਂ ਸਾਡੇ ਕੋਲੋਂ ਰਹਿ ਗਈਆਂ ਹੋਣਗੀਆਂ, ਬਟ ਇੱਥੇ ਆਪਾਂ ਗੱਲ ਨੂੰ ਰੋਕਦੇ ਹਾਂ। ਕਿਹੜੀ ਗੱਲ ਅਸੀਂ ਸਹੀ ਕਹੀ, ਕਿਹੜੀ ਗੱਲ ਤੇ ਅਸੀਂ ਤੁਹਾਨੂੰ ਗਲਤ ਲੱਗੇ, ਉਹ ਜ਼ਰੂਰ ਦੱਸਣਾ, ਕਿਉਂਕਿ ਇਸ ਜੰਗ, ਇਹਨੂੰ ਜੰਗ ਕਹਿ ਸਕਦੇ ਹਾਂ, ਇਸ ਜੰਗ ਤੋਂ ਬਾਅਦ ਵੀ ਗੱਲ ਇਹੀ ਸਾਬਤ ਹੁੰਦੀ ਹੈ ਕਿ ਗੱਲਬਾਤ ਤੋਂ ਇਲਾਵਾ ਕੋਈ ਰਾਹ ਹੈ ਨਹੀਂ। ਧੰਨਵਾਦ।